रेडियो चन प्रदेशी माण मत्थे स्रोते स्वागत कर रेडियो चन प्रदेशी की पंजाबी सत्र दे विच मैं तुहाडा दोस्त ते होस्ट सरवण सिंह टवाणा अमेरिका दी विंडी सिटी शिकागो तो गल साहब सत श्री अकाल जी गुड मॉर्निंग की हाल चाल ने तुहाडे सत श्री अकाल तुहाडा जी सत श्री अकाल गुड मॉर्निंग तुहाडे तो गुड इवनिंग आ साडे गुड मॉर्निंग आ बाहर कणियां पै रहियां ने हां मैनूं लगदा सी कणियां पैंदियां होणगियां गल साहब कई बार ना पता नहीं हुंदा बंदे नूं भी गल तुहाडे कोल ही हुंदी भी कार दीआं चाबीआं तुहाडीआं हथ च फड़ीआं हुंदीआं ने तुसीं सोचदे हो चाबीआं लभदे फिरी जांदे सारे घर दे विच यार मैं जाणा है किधरे चाबीआं नहीं लभदीआं की हो गया किधर चलीआं गईआं किवें नहीं चलीआं गईआं उह तुहानूं मिलदीआं नहीं इसे तरह होर बड़ियां गल्लां हुंदीआं ने मैनूं भी इंज लग रिहा पता नहीं सी लगदा मेरे नाल कई बारी होई है इदां दी गल भी तुहाडी गल सही है हुण तां इनका दी गल नहीं हैगी कई बारी ना जिहड़ा इह अजकल जिहनूं मास्क कहिंदे आ भी लाउणा जरूरी हो गया करोना दे करके कई वारी आपां लाया हुंदा मुंह दे उत्ते जे नहीं लोड़ हुंदी ना थोड़ा थल्ले नूं खिसका लैंदे गल जे ते आ जांदा फिर कई वारी जाणा पै जांदा किते फिर दिखदा मास्क जरूरी है मास्क लभदे फिरी जांदे आ मेरी गड्डी च पिया मेरे हत्थ च है मेरी जेब च है इधर उधर मास्क दा गल दे विच लटक रहा है बंदे नूं पता ही नहीं लगता हुंदा भी किधर चली गई गल उह लभदा नहीं हुंदा कई वारी बंदा भुलेख च कई वारी इदां पै जांदा है मेरे नाल हुण होके हटी है गल साहब मैनूं आवाज नहीं आ रही सी मैं तुहाडे नाल पहलां भी गल कीती सी भी आवाज दा कारण क्या क्यों नहीं आ रहा इधरले पासों दूजे पासों तीजे पासों मैं तार ही नहीं सी लाई हुई होर तां होर आउणी आवाज कित्थों है जां तार ही नहीं लाई भरावा तां गल साहब इक गल है एक गल दस्यो तुसी वैसे तो तुसी बड़े अगां वधू बंदे हो भैन जी होनी भी तुहाडे मिसेज वह भी बड़े अगां वधू ने ब्याह शादी दे विच जदो तुसी कराया होना मैं कह नहीं सकदा भी तुसी अपने किस रंग ढंग दे विच ब्याह शादी कराई होनी इन्ना मैनू पता है बड़े वधिया तरीके नाल होई होनी है अपने आप दे विच उन्हां दिनां दे विच जदो परौणा घरे आउंदा हुंदा सी कोई भी होवे चाहे रिश्तेदारी चो जरूरी नहीं भी प्रौणा जवाई होवे होर भी कोई प्रौणे एक गल बड़ा रवाज हुंदा सी जदों प्रौणे ने आउणा घर दे विच हुण दी तरह यह नहीं हैगा भी मुर्गा बढ़ लो बकरा बढ़ लो फलानी ती लियाओ शराब लियाओ उदों ऐ हुंदा सी भी शक्कर घिओ खिलाओ प्रौणे नूं घिओ बूरा खिलाओ खीर धर लो हां जी खीर धर लो घिओ बूरा हुंदा सी कड़ाह बना लो बूरा हां जी कड़ाह भी एक बूरा हुंदा सी ए बूरा जिहड़ा शब्द है ए मेरा ख्याल हुण अलोप हो गया सारे पंजाब दे विच किते लभदा नहीं बूरा एक चीज है भी ए बूरा जिहड़ा हैगा भी इहनू देसी घिओ पा के खाण दा नजारा अपना ही हुंदा सी तुहाडे कि नहीं बूरा कहिंदे आ जां साडे हल कहिंदे आ जिहड़ी बूरा खंड हुंदी सी जिहड़ी इक जिहनूं देसी खंड भी कह दिंदे ने ते जिहड़ी दाणेदार नहीं सी हुंदी लेकिन उंज जिहड़ा बूरा शब्द है साडे इत्थे ते ओह जिहड़ा आपां आटा छानदे सी ना उहदे च जिहड़ा ओह छिलका जिहनूं अजकल पता नहीं की ना छान भी कहिंदे सी ओनू भी कई वारी बूरा कह दिंदे सी क्योंकि ओहदी शकल बूरे वर्गी ओ जे ओनू पीस लो ओ बूरा बन जांदा सी जानी पाउडर बन जांदा सी बूरे दा नाम है पाउडर बिलकुल गल ए सी हुण अज तुसी मैनू पाउण लगे हुंदे सी घिओ पा के नहीं नहीं मैं तां थोनू पुछणा चलो तुसी भी कदे घिओ बूरा खादा कि नहीं ओदो तरी मौका मिलिया हुण मिलना तां तुसी जरूर पा दोगे मैनू हुण कलकत्ते जाना पऊगा कलकत्ते कहिंदे जिहड़े पंजाबी ने जिहड़े कलकत्ते वाले पंजाबी ने ओह हाले भी जिवें साडे मतलब जिवें असी आपदे आप नूं पंजाब दे लोक बड़े गांह वधू पाउण लग गए ने खास तौर ते लुधियाणे जिले वाले तां आपदे आप नूं बाहले उपर समझदे ने क्योंकि इत्थे NRI जां होर सनअतकार ओहदे करके इत्थे नवीआं नवीआं गुड्डियां ते नवें नवें पटोले ने ਉਹਦੇ ਕਰਕੇ ਮਤਲਬ ਇਹਨਾਂ ਦਾ ਜੀਵਨ ਜਿਉਣ ਦਾ ਤਰੀਕਾ ਜਿਹੜਾ ਉਹ ਕਾਫੀ ਬਦਲ ਗਿਆ
ਵੈਸਟਰਨਾਈਜ਼ ਜਿਹਨੂੰ ਆਪਾਂ ਕਹੀਏ ਹੋ ਗਿਆ, ਪਰ ਕਲਕੱਤੇ ਵਾਲੇ ਜਿਹੜੇ ਪੰਜਾਬੀ ਨੇ ਸਾਡੇ ਉਹਨਾਂ ਚ ਹਾਲੇ ਵੀ ਪੰਜਾਬ ਦੀਆਂ ਪੁਰਾਣੀਆਂ ਰਵਾਇਤਾਂ ਜਿਹੜੀਆਂ ਨੇ ਕਾਇਮ ਹੈ। ਤੇ ਕੱਲ ਜਿਹੜੇ ਪੰਜਾਬ ਦੇ ਕਿਸਾਨ ਆਗੂ ਨੇ ਵੱਡੀ ਗਿਣਤੀ ਚ ਕੱਲ ਉਹ ਦਿੱਲੀ ਨੂੰ ਰਵਾਨਾ ਹੋਏ ਨੇ ਚੰਡੀਗੜ੍ਹ ਤੋਂ ਇੱਕ ਜਹਾਜ਼ ਚੜ ਕੇ ਤੇ ਪਹੁੰਚ ਵੀ ਗਏ ਨੇ ਕਲਕੱਤੇ। ਤੇ ਹੋ ਸਕਦਾ ਵਾ ਉਹਨਾਂ ਨੂੰ ਗਿਆਨ ਜ਼ਰੂਰ ਖੰਡ ਬੂਰਾ ਜਿਹੜੀ ਬੂਰਾ ਦੇਸੀ ਘਿਓ ਜ਼ਰੂਰ ਪਾਇਆ ਹੋਊਗਾ, ਕਿਉਂਕਿ ਕਲਕੱਤੇ ਦੇ ਜਿਹੜੇ ਪੰਜਾਬੀ ਨੇ ਉਹ ਮਤਲਬ ਮੱਥੇ ਤੇ ਹੱਥ ਧਰ ਕੇ ਆਪਣੇ ਪੰਜਾਬੀ ਕਿਸਾਨ ਭਰਾਵਾਂ ਨੂੰ ਉਡੀਕ ਰਹੇ ਨੇ ਤੇ ਇਹਨਾਂ ਦੀ ਆਓ ਭਗਤ ਲਈ ਉਹ ਬੜੇ ਪੱਬਾਂ ਭਾਰ ਹੋਏ ਹੋਏ ਨੇ ਜੀ। ਚਲੋ ਤੁਹਾਡੇ ਇਲਾਕੇ ਤੋਂ ਸੁਨੇਹਾ ਵੀ ਆ ਗਿਆ ਜੀ ਮੈਨੂੰ ਆਸਟ੍ਰੇਲੀਆ ਤੋਂ, ਕਹਿੰਦੇ ਵਾਕਈ ਤੁਸੀਂ ਸਹੀ ਕਿਹਾ ਜੀ ਸਾਡੇ ਵੀ ਬੁਰਾ ਹੀ ਕਹਿੰਦੇ ਨੇ। ਗਿੱਲ ਸਾਹਿਬ ਕੁਛ ਗੱਲਾਂ ਹੀ ਏਦਾਂ ਦੀਆਂ ਹੁੰਦੀਆਂ ਨੇ, ਹੁਣ ਵਿਦੇਸ਼ਾਂ ਦੀ ਤੁਸੀਂ ਗੱਲ ਕੀਤੀ ਹੈ, ਕਲਕੱਤੇ ਦੀ ਗੱਲ ਕੀਤੀ ਹੈ, ਕਲਕੱਤਾ ਵੀ ਪੰਜਾਬੀਆਂ ਦੇ ਲਈ ਪ੍ਰਵਾਸ ਹੈ। ਅਸੀਂ ਅਮਰੀਕਾ ਦੇ ਵਿੱਚ ਜਦੋਂ ਵੀ ਅਸੀਂ ਅਮਰੀਕਾ ਤੋਂ ਇੰਡੀਆ ਜਾਂਦੇ ਹਾਂ ਤਾਂ ਕੋਸ਼ਿਸ਼ ਕਰਦੇ ਹਾਂ ਅਸੀਂ ਸ਼ੱਕਰ ਲੈ ਕੇ ਆਈਏ ਇੰਡੀਆ ਤੋਂ, ਇੱਥੇ ਲਿਆ ਕੇ ਫਿਰ ਸ਼ੱਕਰ ਦੇ ਨਾਲ ਰੋਟੀ ਖਾਣ ਦਾ ਨਜ਼ਾਰਾ ਹੀ ਵੱਖਰਾ ਹੈ। ਤੇ ਹੁਣ ਕਈ ਵਾਰੀ ਲੱਸੀ ਵੀ ਅਸੀਂ ਆਪਣੇ ਇੱਥੋਂ ਬਾਹਰੋਂ ਲਿਆ ਕੇ, ਜਿਹੜੀ ਹੋਮਮੇਡ ਲੱਸੀ ਹੈ ਸਟੋਰਾਂ 'ਚ ਮਿਲਦੀ ਹੈ ਬਹੁਤ ਵਧੀਆ, ਉਹ ਪੀਣ ਦੀ ਕੋਸ਼ਿਸ਼ ਕਰਦੇ ਹਾਂ, ਉਹਦਾ ਆਪਣੇ ਨਜ਼ਾਰਾ ਸਾਨੂੰ ਆਉਂਦਾ ਆਪਣੇ ਦੇਸ਼ ਨਾਲ ਜੁੜ ਕੇ। ਇੱਕ ਆਲਵ ਲਹਾਰ ਦਾ ਗਾਣਾ ਸੀ ਗਿੱਲ ਸਾਹਿਬ, ਉਹ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਕੇ ਹਸਪਤਾਲ ਚਲੇ ਗਏ, ਉਹਨਾਂ ਨੇ ਉੱਥੇ ਬੈਠੇ ਨੇ ਇੱਕ ਗਾਣਾ ਲਿਖਤਾ, ਲੱਤ ਉਹਨਾਂ ਦੀ ਟੁੱਟ ਗਈ ਪਰ ਕੋਈ ਮਿਲਣ ਨਹੀਂ ਗਿਆ, ਟੁੱਟੀ ਲੱਤ ਨੂੰ ਹਿਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਮਮਤਾ ਬੈਨਰਜੀ ਦੀ ਲੱਤ ਟੁੱਟ ਗਈ, ਬਾਹਰ ਕੱਢੀ ਬੈਠੀ ਹੈ, ਫੋਟੋਆਂ ਲੱਗੀਆਂ ਨੇ, ਸੁਣੀ ਕਿਸੇ ਨੇ ਸਾਲ ਲਈ ਕਿਸੇ ਨੇ ਕਿ ਨਹੀਂ? ਉਹ ਵੀ ਇਹੀ ਕਹਿ ਰਹੀ ਆ ਬਈ ਟੁੱਟੀ ਲੱਤ ਨੂੰ ਹਿਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਤੇ ਪਰ ਕਈ ਲੋਕਾਂ ਨੇ ਇਹਦੇ ਤੇ ਸਵਾਲ ਵੀ ਉਠਾਏ ਨੇ, ਕਈ ਲੋਕ ਇਹਨੂੰ ਡਰਾਮੇਬਾਜ਼ੀ ਦੱਸ ਰਹੇ ਨੇ, ਤੇ ਪਰ ਉਹਦੇ ਚਿਹਰੇ ਤੋਂ ਨੀ ਲੱਗਦਾ ਵੀ ਉਹ ਡਰਾਮੇਬਾਜ਼ੀ ਕਰਦੀ ਆ। ਤੇ ਇਸ ਸਵਾਲ ਦੇ ਉੱਤੇ ਟਵਾਣਾ ਜੀ ਕੱਲ ਦੀ ਬਲਕਿ ਪਿਛਲੇ ਦੋ ਦਿਨ ਤੋਂ ਬੰਗਾਲ ਦੀ ਧਰਤੀ ਉਬਲੀ ਪਈ ਆ, ਕੱਲ ਦਿਨ ਭਰ ਜਿਹੜਾ ਚਲੋ ਜਿਨ੍ਹਾਂ ਦੀ ਪਾਰਟੀ ਦੀ ਆਗੂ ਦੇ ਸੱਟ ਵੱਜੀ ਆ ਉਹਨਾਂ ਦਾ ਰਿਐਕਸ਼ਨ ਜਾਂ ਉਹਨਾਂ ਵੱਲੋਂ ਕੋਈ ਮੁਜ਼ਾਹਰਾ ਧਰਨਾ, ਕੋਈ ਨਾਅਰੇਬਾਜ਼ੀ ਕਰਨੀ, ਕੋਈ ਪ੍ਰਦਰਸ਼ਨ ਕਰਨਾ, ਉਹ ਤਾਂ ਸਮਝ ਆਉਂਦਾ, ਉਹ ਤਾਂ ਜ਼ਰੂਰ ਸਮਝ ਆਉਂਦਾ, ਕਿਉਂਕਿ ਦੇਖੋ ਉਹਨਾਂ ਨੇ ਉਹਦੇ ਨਾਲ ਹਮਦਰਦੀ ਪ੍ਰਗਟ ਕਰਨ ਲਈ ਜਾਂ ਆਪਣੀ ਇੱਕ ਕਿਸਮ ਦੀ ਕੁਛ ਆਗੂਆਂ ਨੇ ਆਪਦੀ ਹਾਜ਼ਰੀ ਲਵਾਉਣ ਲਈ ਵੀ, ਤਾਂ ਕਿ ਮਮਤਾ ਬੈਨਰਜੀ ਨੂੰ ਇਹ ਸੁਨੇਹਾ ਮਿਲੇ ਵੀ ਅਸੀਂ ਉਹਦੀ ਖਾਤਰ ਬੋਲੇ ਸੀ, ਰੌਲਾ ਪਾਇਆ ਸੀ ਤੇ ਸੁਨੇਹਾ ਦੇਣਾ ਚਾਹੁੰਦੇ ਨੇ। ਪਰ ਦੂਜੀ ਗੱਲ ਮੈਨੂੰ ਸਮਝ ਨਹੀਂ ਆਈ ਵੀ ਸੜਕਾਂ ਦੇ ਉੱਤੇ ਟਾਇਰ ਫੂਕ ਕੇ ਬੀਜੇਪੀ ਵਾਲੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ ਇਸ ਮਾਮਲੇ ਚ? ਉਹਨਾਂ ਨੇ ਕੱਲ ਸੜਕਾਂ ਦੇ ਉੱਤੇ ਟਾਇਰ ਫੂਕ ਫੂਕ ਕੇ ਬੜੇ ਪ੍ਰਦਰਸ਼ਨ ਕੀਤੇ, ਇਹ ਸਮਝੋ ਬਾਹਰ ਗੱਲ ਹੋ ਗਈ ਵੀ ਉਹਨਾਂ ਨੂੰ ਇਸ ਗੱਲ ਦੀ ਕੀ ਤਕਲੀਫ ਹੋ ਗਈ? ਉਹ ਕਹਿੰਦੇ ਬੰਗਾਲ ਦਾ ਜਾਦੂ ਹੈ, ਮੈਨੂੰ ਕਹਿੰਦੇ ਬੰਗਾਲ ਦਾ ਜਾਦੂ ਕੁਛ ਕਰ ਗਿਆ ਦੀਦੀ ਦੇ ਉੱਤੇ, ਅਹੂੰ ਟਾਇਰ ਫੂਕ ਕੇ ਧੂੰਆਂ ਖਤਮ ਕਰਨਾ ਚਾਹੁੰਦੇ ਹਾਂ। ਤੁਹਾਡਾ ਜੀ ਹੈਰਾਨੀ ਦੀ ਗੱਲ ਮੈਨੂੰ ਇਹ ਵੀ ਆ ਵੀ ਜਿਹੜਾ ਚੋਣ ਕਮਿਸ਼ਨ ਆ, ਚੋਣ ਕਮਿਸ਼ਨ ਨੂੰ ਮਤਲਬ ਹੈ ਮੰਗ ਪੱਤਰ ਸਮਝ ਲਓ ਜਾਂ ਰੋਸ ਪੱਤਰ ਕਹਿ ਲਓ ਉਹਨੂੰ, ਉਹ ਤ੍ਰਿਣਮੂਲ ਕਾਂਗਰਸ ਦੇ ਆਗੂ ਦੇ ਕੇ ਆਏ ਨੇ, ਹੱਕ ਵੀ ਬਣਦਾ ਸੀ ਉਹਨਾਂ ਦਾ ਦੇਣਾ ਬਿਲਕੁਲ, ਪਰ ਉਹਦੀ ਜਿਹੜੀ ਭਾਸ਼ਾ ਹੈ ਉਸ ਪੱਤਰ ਦੀ, ਉਹਦੇ ਉੱਤੇ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਰਿਐਕਸ਼ਨ ਕੀਤਾ, ਉਹ ਮਤਲਬ ਇੱਕ ਜਿਵੇਂ ਰਾਜਨੀਤਿਕ ਵਿਰੋਧੀ ਧਿਰ ਕਰਦੀ ਹੁੰਦੀ ਹੈ ਐਂ ਕੀਤਾ, ਜਿਵੇਂ ਰਾਜਪਾਲ ਕਰਦਾ ਨਹੀਂ ਦਿੰਦਾ ਹੈ, ਜਿਵੇਂ ਰਾਜਪਾਲ ਕਰਦਾ ਹੁੰਦਾ ਨਹੀਂ ਰਾਜਨੀਤਿਕ, ਜਿਵੇਂ ਮਤਲਬ ਜਿਵੇਂ ਰਾਜਨੀਤਿਕ ਪਾਰਟੀਆਂ ਵੀ ਕਾਂਗਰਸ ਕੋਈ ਬਿਆਨ ਦਿੰਦੀ ਆ ਤੇ ਬੀਜੇਪੀ ਵਾਲੇ ਅਲੀ ਅਲੀ ਕਰਕੇ ਉਹਦੇ ਮਗਰ ਪੈ ਜਾਂਦੇ ਨੇ, ਅੱਛਾ ਬੀਜੇਪੀ ਵਾਲੇ ਕੋਈ ਬਿਆਨ ਦਿੰਦੇ ਨੇ ਤਾਂ ਕਾਂਗਰਸ ਵੀ ਅਲੀ ਅਲੀ ਕਰਕੇ ਉਹਦੇ ਮਗਰ ਪੈ ਜਾਂਦੇ ਨੇ। ਤੇ ਇਵੇਂ ਦੇਖੋ ਟਵਾਣਾ ਜੀ ਗੱਲ ਇਹ ਆ, ਕੱਲ ਨੂੰ ਇਸ ਜਾਂਚ ਪੜਤਾਲ ਦੇ ਵਿੱਚੋਂ ਕੀ ਨਿਕਲ ਕੇ ਆਊਗਾ ਵੀ ਕੀ ਵਾਕਈ ਜਿਵੇਂ ਤ੍ਰਿਣਮੂਲ ਕਾਂਗਰਸ ਦੇ ਲੋਕਾਂ ਨੇ ਜਾਂ ਖੁਦ ਮਮਤਾ ਬੈਨਰਜੀ ਨੇ, ਮਮਤਾ ਬੈਨਰਜੀ ਦਾ ਬੜਾ ਸੰਖੇਪ ਬਿਆਨ ਸੀ ਜਦੋਂ ਉਹਦੇ ਸੱਟ ਵੱਜੀ ਆ, ਉਸ ਤੋਂ ਬਾਅਦ ਉਹਦਾ ਸੰਖੇਪ ਬਿਆਨ ਸੀ ਜੀ, ਹਾਂ ਇੱਕ ਤਾਂ ਉਹਨੇ ਸ਼ਾਂਤ ਰਹਿਣ ਨੂੰ ਕਿਹਾ, ਦੂਜਾ ਉਹਨੇ ਇਹ ਕਿਹਾ ਵੀ ਚਾਰ ਪੰਜ ਲੋਕਾਂ ਨੇ ਆ ਕੇ ਮੈਨੂੰ ਧੱਕਾ ਦਿੱਤਾ ਤੇ ਮੇਰੀ ਤਾਕੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਸੱਟ ਵੱਜੀ ਆ, ਤੇ ਉਹਨੇ ਸ਼ੱਕ ਜ਼ਾਹਰ ਕੀਤੀ ਆ ਵੀ ਮੈਨੂੰ ਮਾਰਨ ਦੀ ਸਾਜਿਸ਼ ਹੋ ਸਕਦੀ ਆ ਇਹਦੇ ਪਿੱਛੇ, ਲੇਕਿਨ ਉਹਨੇ ਇਹ ਬਿਲਕੁਲ ਨਹੀਂ ਕਿਹਾ ਵੀ ਇਹ ਸਾਜਿਸ਼ ਕਿਹਦੀ ਹੋ ਸਕਦੀ ਆ, ਇਹ ਸਾਜਿਸ਼ ਬੀਜੇਪੀ ਦੀ ਹੋ ਸਕਦੀ ਆ ਜੀ,
ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਵੀ ਉਹਨਾਂ ਦੀ ਜਿਹੜੀ ਕਾਰ ਜਦੋਂ ਜਾ ਰਹੀ ਸੀ ਉਹਦਾ ਜਿਹੜਾ ਡੋਰ ਹੈ ਉਹ ਖੁੱਲਾ ਸੀਗਾ, ਉਹ ਖੰਭੇ ਦੇ ਨਾਲ ਲੱਗਿਆ, ਕਿ ਇਹ ਸੱਚਾਈ ਹੈ ਕਿ ਗਲਤ ਹੈ? ਹਾਂ, ਇਹ ਵੀ ਗੱਲ ਆ ਰਹੀ ਆ, ਇਹ ਵੀ ਗੱਲ ਆ ਰਹੀ ਆ। ਕਹਿੰਦਾ ਜੀ ਗੱਲ ਅਸਲ ਚ ਇਸ਼ੂ ਇਹ ਨੀ ਹੈ, ਹੁਣ ਉਹ ਜਿਹੜੀਆਂ ਵੀਡੀਓਜ਼ ਨੇ, ਇੱਕ ਵੀਡੀਓ ਮੈਂ ਤਾਂ ਦੇਖੀ ਆ ਜਿਹੜੀ, ਅੱਛਾ ਜੀ, ਜਿਹਦੇ ਵਿੱਚ ਜਦੋਂ ਉਹਨਾਂ ਦੀ ਗੱਡੀ ਜਾ ਰਹੀ ਆ ਇੱਕ ਮਤਲਬ ਸੜਕ ਦੇ ਉੱਤੋਂ ਦੀ, ਉਸ ਸੜਕ ਦੇ ਉੱਤੇ ਬਹੁਤ ਭੀੜ ਆ, ਬਹੁਤ ਭੀੜ ਆ, ਤੇ ਉਹਦੇ ਚ ਬਹੁਤ ਸਾਰੇ ਲੋਕ ਤ੍ਰਿਣਾਮੂਲ ਕਾਂਗਰਸ ਦੇ ਝੰਡੇ ਲੈ ਕੇ ਵੀ ਖੜੇ ਨੇ, ਤੇ ਤ੍ਰਿਣਾਮੂਲ ਕਾਂਗਰਸ ਦੇ ਝੰਡੇ ਲਈ ਖੜੇ ਨੇ। ਤਾਂ ਉੱਥੇ ਜਿਹੜੇ ਪੁਲਿਸ ਅਧਿਕਾਰੀ ਨੇ, ਕਿਉਂਕਿ ਬੀਬੀ ਮਮਤਾ ਬੈਨਰਜੀ ਨੂੰ ਜੈਡ ਪਲੱਸ ਸੁਰੱਖਿਆ ਵਾ, ਤੇ ਜਦੋਂ ਜੈਡ ਪਲੱਸ ਸੁਰੱਖਿਆ ਕਿਸੇ ਨੂੰ ਹੁੰਦੀ ਆ ਤਾਂ ਉਹਦੇ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਜਾਂਦਾ, ਇਹ ਸਭ ਨੂੰ ਪਤਾ। ਪਰ ਜਦੋਂ ਉਹਦੀ ਗੱਡੀ ਜਾ ਰਹੀ ਆ ਉਹਦੇ ਅੱਗੇ ਪਿੱਛੇ ਕੋਈ ਕਮਾਂਡੋ, ਕੋਈ ਪੁਲਿਸ ਦੀ ਗੱਡੀ, ਕੋਈ ਹੋਰ ਦਿਖਾਈ ਦੇ ਨਹੀਂ ਰਹੀ ਤੁਹਾਡਾ ਜੀ, ਇਸ ਕਰਕੇ ਉਹ ਜਿਹੜੀ ਤ੍ਰਿਣਾਮੂਲ ਕਾਂਗਰਸ ਦੀ ਮੁਖੀ ਬੀਬੀ ਮਮਤਾ ਬੈਨਰਜੀ ਦਾ ਇਹ ਸ਼ੱਕ ਜ਼ਾਹਰ ਕਰਨਾ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਦਿਨ ਪਹਿਲਾਂ ਹੀ ਡੀਜੀਪੀ ਦੀ ਟ੍ਰਾਂਸਫਰ ਕਰ ਦੇਣੀ, ਤੇ ਮਤਲਬ ਹੈ ਉੱਥੋਂ ਪੁਲਿਸ ਅਧਿਕਾਰੀਆਂ ਦਾ ਗਾਇਬ ਹੋ ਜਾਣਾ ਉਹਦੀ ਸੁਰੱਖਿਆ ਦੇ ਵਿੱਚੋਂ, ਇਹ ਮਤਲਬ ਹੈ ਉਹਨੇ ਸ਼ੱਕ ਜ਼ਾਹਰ ਕੀਤੀ ਆ ਵੀ ਮੈਨੂੰ ਇਹਦੇ ਤੇ ਸ਼ੱਕ ਹੈ। ਤੇ ਇਲੈਕਸ਼ਨ ਕਮਿਸ਼ਨ ਨੇ ਇਸੇ ਕਰਕੇ ਬੜਾ ਹੀ ਮਤਲਬ ਹੈ ਜਿਹਨੂੰ ਕਹਿੰਦੇ ਆ ਰਾਜਨੀਤਿਕ ਰੰਗ ਦਾ ਰਿਐਕਸ਼ਨ ਦਿੱਤਾ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੇ ਮੂੰਹੋਂ ਬਿਲਕੁਲ ਹੀ ਸਜਦਾ ਨਹੀਂ ਹੈ। ਬੜਾ ਜੀ ਆਪਾਂ ਹੁਣ ਦੇਖਦੇ ਹਾਂ ਵੀ ਮੰਨ ਲਓ ਕਿਸੇ ਰਾਜਨੀਤਿਕ ਪਾਰਟੀ ਦੇ ਆਗੂ ਦੇ ਉੱਤੇ ਕੋਈ ਹਮਲਾ ਹੋ ਜਾਵੇ, ਕੋਈ ਹੋਰ ਹੋ ਜਾਵੇ, ਕੋਈ ਮੰਦਭਾਗੀ ਘਟਨਾ ਸੂਬੇ ਚ ਵੈਸੇ ਹੀ ਵਾਪਰ ਜਾਵੇ, ਤਾਂ ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਨੇ ਉਹ ਆਮ ਤੌਰ ਤੇ ਸੱਤਾਧਾਰੀ ਧਿਰ ਨੂੰ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਦਾ ਚੰਗਾ ਬੋਲਦੀਆਂ ਨੇ ਕਿ ਭਾਈ ਆ ਕਿਉਂ ਹੋਈ ਏਡੀ ਵੱਡੀ ਘਟਨਾ, ਤੇ ਉਹਦੇ ਉੱਤੇ ਜੇ ਉਹ ਵੀ ਮੂਹਰਿਓ ਉਹ ਜਿਹਾ ਰਿਐਕਸ਼ਨ ਦੇਣ ਲੱਗ ਜਾਣ ਤਾਂ ਫਿਰ ਤਾਂ ਸਿਆਪਾ ਖੜਾ ਹੋ ਗਿਆ। ਸੋ ਇਸ ਕਰਕੇ ਇਹ ਜਿਹੜੀ ਗੱਲ ਆ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਰਿਐਕਸ਼ਨ ਹੈ ਉਹ ਸੱਚੀ ਮੁੱਚੀ ਮੰਦਭਾਗਾ ਵਾ, ਮੈਨੂੰ ਤਾਂ ਉਹ ਬਿਲਕੁਲ ਹੀ ਮਤਲਬ ਇੱਕ ਡੈਮੋਕ੍ਰੇਟਿਕ ਕੰਟਰੀ ਦੇ ਵਿੱਚ ਇਹ ਜਿਹਾ ਰਿਐਕਸ਼ਨ ਬਿਲਕੁਲ ਚੰਗਾ ਨਹੀਂ ਲੱਗਦਾ ਹੈ, ਇਹ ਠੀਕ ਨਹੀਂ ਕੀਤਾ ਉਹਨਾਂ ਨੇ। ਪਰ ਮੈਂ ਨਾਲ ਇਹ ਵੀ ਦੇਖ ਰਿਹਾ ਤੁਹਾਡਾ ਜੀ, ਹਾਂ ਮੈਂ ਇਹ ਵੀ ਦੇਖ ਰਿਹਾ ਵੀ ਜਿਹੜੀ ਸਾਡੇ ਦੇਸ਼ ਦੀ ਚੋਣ ਪ੍ਰਕਿਰਿਆ, ਚੋਣ ਕਮਿਸ਼ਨ ਆ ਸਾਡਾ, ਸਾਡੀਆਂ ਸੰਸਥਾਵਾਂ ਨੇ, ਉਹਨਾਂ ਦੇ ਬਾਰੇ ਇੱਕ US ਬੇਸਡ ਜਿਹੜੀ ਸਵੀਡਿਸ਼ ਇੰਸਟੀਚਿਊਟ ਆ ਡੈਮੋਕ੍ਰੇਸੀ ਵਾਚ ਡੌਗ, ਉਹਨਾਂ ਨੇ ਜਿਹੜੀ 6 ਦਿਨ ਪਹਿਲਾਂ ਪਿਛਲੇ ਹਫ਼ਤੇ ਜਿਹੜੀ ਗੱਲ ਜਾਰੀ ਕੀਤੀ ਆ, ਜਿਹਦੀ ਗੱਲ ਰਾਹੁਲ ਗਾਂਧੀ ਨੇ ਜਿਹੜਾ ਚੁੱਕਿਆ ਕਦਮ ਉਸ ਬੇਸ ਦੇ ਉੱਤੇ, ਹਾਂ ਬਿਲਕੁਲ, ਤੇ ਮਤਲਬ ਹੈ ਉਹ ਜਿਹੜਾ ਰਿਐਕਸ਼ਨ ਆ ਉਹਦੇ ਉੱਤੇ ਕੱਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਜਿਹੜਾ ਸਾਡਾ ਵਿਦੇਸ਼ ਮੰਤਰਾਲਾ ਹੈ ਉਹਨਾਂ ਵੱਲੋਂ ਬੜਾ ਤਿੱਖਾ ਪ੍ਰਤੀਕਰਮ ਦਿਖਾਇਆ ਗਿਆ, ਜਦਕਿ ਜਿਹੜੀ ਉਹ ਸੰਸਥਾ ਜਿਹਨੇ ਇਹ ਮੁੱਦਾ ਉਠਾਇਆ ਉਹ ਸੰਸਥਾ ਮੁੱਦਾ ਉਠਾਉਣ ਤੋਂ ਪਹਿਲਾਂ ਐ ਨੀ ਹੈ ਵੀ ਉਹ ਚੱਕ ਕੇ ਉਹਨੇ ਬਿਆਨ ਦੇ ਦਿੰਦੇ ਨੇ, ਉਹਨਾਂ ਨੇ ਬਹੁਤ ਸਾਰੇ ਪੈਰਾਮੀਟਰ ਇਹੋ ਜਿਹੇ ਰੱਖੇ ਹੋਏ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਉਹ ਇਸ ਤਰ੍ਹਾਂ ਦਾ ਮਨ ਬਣਾਉਂਦੇ ਨੇ, ਤੇ ਉਹਦੇ ਚ ਇਹ ਕਿਹਾ ਜਿਹੜੀ ਉਹਨਾਂ ਨੇ ਰਿਪੋਰਟ ਜਾਰੀ ਕੀਤੀ ਹੈ ਨਾ ਪਿਛਲੇ ਹਫ਼ਤੇ ਤੁਹਾਡਾ ਜੀ, ਉਹਨਾਂ ਨੇ ਇਹ ਕਿਹਾ ਵੀ ਪਾਰਸ਼ਲ ਡੈਮੋਕ੍ਰੇਸੀ ਹੈ ਭਾਰਤ ਦੇ ਵਿੱਚ, ਜਾਣੀ ਅੱਧੀ ਪਿਛੱਧੀ ਜਿਹਨੂੰ ਆਪਾਂ ਕਹੀਏ, ਇਹੀ ਗੱਲ ਰਾਹੁਲ ਗਾਂਧੀ ਅੱਧੀ ਪਿਛੱਧੀ ਡੈਮੋ, ਹਾਂ ਵੀ ਅੱਧੀ ਪਿਛੱਧੀ ਡੈਮੋਕ੍ਰੇਸੀ ਆ, ਤੋ ਇਹ ਜਿਹੜੇ ਡੈਮੋਕ੍ਰੇਸੀ ਦੇ ਉੱਤੇ ਜਾਂ ਸਾਡੇ ਦੇਸ਼ ਦੀ ਚੋਣ ਪ੍ਰਕਿਰਿਆ ਦੇ ਉੱਤੇ ਸਵਾਲ ਉੱਠੇ ਨੇ, ਇਹਦੇ ਤੇ ਲਾਜ਼ਮੀ ਤੌਰ ਤੇ ਗੱਲ ਕਰਨੀ ਬਣਦੀ ਹੈ। ਕਿਉਂ? ਬਿਲਕੁਲ, ਕਿਉਂਕਿ ਜੀ ਆਪਾਂ ਪਹਿਲਾਂ ਹੀ ਜਿਹੜਾ ਆਪਾਂ ਸਭ ਤੋਂ ਪਹਿਲਾਂ ਪੱਖ ਦੇਖੀਏ ਤੁਹਾਡਾ ਜੀ, 2014 ਦੇ ਵਿੱਚ ਜਦੋਂ ਬੀਜੇਪੀ ਪੂਰੇ ਬਹੁਮਤ ਨਾਲ ਸਰਕਾਰ ਦੇ ਵਿੱਚ ਆਈ ਆ, ਭਾਵ NDA ਪੂਰੇ ਬਹੁਮਤ ਨਾਲ ਆਈ ਆ, ਤਾਂ ਬੀਜੇਪੀ ਕੋਲੇ ਸਾਰੇ ਦੇਸ਼ ਚ ਕੁੱਲ 31% ਵੋਟ ਸੀ। ਇਹਦਾ ਮਤਲਬ ਹੈ ਵੀ 73% ਲੋਕਾਂ ਨੇ ਤਾਂ ਉਹਦੇ ਉਲਟ ਵੋਟ ਪਾਈ ਆ, ਤੇ ਜੇ ਏਡੀ ਵੱਡੀ ਪੱਧਰ ਦੇ ਉੱਤੇ ਲੋਕਾਂ ਨੇ ਉਲਟ ਵੋਟ ਪਾਈ ਆ ਉਹਦੇ, ਤੇ ਫਿਰ ਉਹ ਲੋਕ ਵੀ ਨੇ ਜਿਹਨਾਂ ਨੇ ਵੋਟਾਂ ਚ ਹਿੱਸਾ ਹੀ ਨਹੀਂ ਲਿਆ, ਵੋਟ ਪਾਉਣ ਹੀ ਨਹੀਂ ਗਏ, ਇਹ ਤਾਂ ਜਿਹੜੀਆਂ ਪੋਲ ਹੋਈਆਂ ਵੋਟਾਂ ਨੇ ਉਹਦਾ 31% ਆ ਨਾ, ਜਿਹੜੇ ਲੋਕ ਵੋਟ ਪਾਉਣ ਹੀ ਨਹੀਂ ਗਏ, ਤੇ ਜੇ ਆਪਾਂ ਉਹਨਾਂ ਦੀ ਗਿਣਤੀ ਕਰ ਲਈਏ ਤਾਂ ਇਹਦਾ ਮਤਲਬ ਇਹ ਹੋਇਆ ਵੀ ਦੇਸ਼ ਦੇ ਵੱਡੇ ਹਿੱਸੇ ਦੀ
ਇੱਛਾ ਦੇ ਉਲਟ ਦੇਸ਼ ਦੀ ਗੱਦੀ ਉੱਤੇ ਬੀਜੇਪੀ ਬਿਰਾਜਮਾਨ ਹੋ ਗਈ ਤੇ ਜੇ ਉਹਦੇ ਭਾਈਵਾਲਾਂ ਦੀ ਗਿਣਤੀ ਵੀ ਵਿੱਚ ਕਰ ਲਈਏ ਤਾਂ 38% ਬਣਦੀ ਹੈ ਇਹ ਗਿਣਤੀ 2014 ਵਾਲੀ ਤੇ ਜੇ 38% ਵੋਟਾਂ ਨਾਲ ਐਨਡੀਏ ਸੱਤਾ ਦੇ ਵਿੱਚ ਆਉਂਦੀ ਆ ਤਾਂ ਇਹਦਾ ਮਤਲਬ ਹੈ 61.5 ਜਾਂਦੀ 61.5% ਲੋਕ ਤਾਂ ਉਸ ਵੇਲੇ ਹੀ ਉਹਦੇ ਖਿਲਾਫ਼ ਸੀ ਤਾਂ ਫਿਰ ਡੈਮੋਕਰੇਸੀ ਕਿਵੇਂ ਹੋਈ ਤਾਂ ਉਹਨਾਂ ਨੇ ਇੰਨੀ ਬਹੁਮਤ ਦੇ ਆਸਰੇ ਜਿਹੜੇ ਦੇਸ਼ ਦੇ ਵਿੱਚ ਫੈਸਲੇ ਲਏ ਤਾਂ ਇਹਦਾ ਮਤਲਬ ਉਹ ਲੋਕਾਂ ਦੀ ਮੱਤ ਅਨੁਸਾਰ ਫੈਸਲੇ ਨਹੀਂ ਲਏ ਗਏ ਬਿਲਕੁਲ ਤੇ ਹੁਣ ਜਿਹੜੀ 2019 ਦੇ ਵਿੱਚ ਚੋਣ ਹੋਈ ਹੈ ਟਵਾੜਾ ਜੀ ਉਹਦੇ ਚ 303 ਸੀਟਾਂ ਜਿੱਤਣ ਵਾਲੀ ਭਾਰਤੀ ਜਨਤਾ ਪਾਰਟੀ ਨੂੰ ਕੇਵਲ 37.4% ਵੋਟ ਪਏ ਆ ਤੇ ਜੇ ਐਨਡੀਏ ਦਾ ਸ਼ੇਅਰ ਦੇਖਣਾ ਹੋਵੇ ਤਾਂ ਉਹ ਵੀ 45% ਬਣਦਾ ਇਹਦਾ ਮਤਲਬ ਹੈ 55% ਤਾਂ ਐਨਡੀਏ ਦੇ ਵੀ ਖਿਲਾਫ਼ ਨੇ ਇੱਥੇ ਗੜਬੜ ਐਨਡੀਏ ਦੇ ਵੀ ਖਿਲਾਫ਼ ਹੈ ਹਾਂ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀ ਹੁਣ ਚਾਹੇ ਸਾਡੇ ਦੇਸ਼ ਦੀ ਜਿਹੜੀ ਵਿਦੇਸ਼ ਮੰਤਰਾਲਾ ਹੈ ਉਹਨੇ ਬੜਾ ਤਿੱਖਾ ਪ੍ਰਤੀਕਰਮ ਕੀਤਾ ਵੀ ਉਹ ਹੁੰਦੇ ਕੌਣ ਨੇ ਸਾਡੇ ਦੇਸ਼ ਚ ਦਖਲ ਦੇਣ ਵਾਲੇ ਉਹਨਾਂ ਨੂੰ ਕਿਹਨੇ ਹੱਕ ਦਿੱਤਾ ਉਹ ਕੌਣ ਨੇ ਉਹ ਕੀ ਚੀਜ਼ ਆ ਜਿਹੜੇ ਸਾਡੇ ਦੇਸ਼ ਦੀ ਡੈਮੋਕ੍ਰੇਸੀ ਦੇ ਉੱਤੇ ਸਵਾਲ ਉਠਾਉਂਦੇ ਨੇ ਤਾਂ ਕੀ ਇਹ ਸਵਾਲ ਉਠਾਉਣਾ ਬਣਦਾ ਨੀ ਹੈ ਥੋੜਾ ਸਵਾਲ ਨੀ ਉਠਾ ਹਾਂ ਬਿਲਕੁਲ ਪਰ ਟਵਾੜਾ ਜੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਆਜ਼ਾਦ ਭਾਰਤ ਵਿੱਚ 1947 ਤੋਂ ਬਾਅਦ ਜਦੋਂ 1950 ਦੇ ਵਿੱਚ ਸੰਵਿਧਾਨ ਲਾਗੂ ਹੁੰਦਾ ਤੇ ਉਦੋਂ ਬਾਅਦ ਚੋਣਾਂ ਹੁੰਦੀਆਂ ਨੇ ਤੇ ਉਹ ਚੋਣਾਂ ਦੇ ਆਧਾਰ ਤੇ ਦੇਸ਼ ਦੇ ਵਿੱਚ ਸਰਕਾਰਾਂ ਬਣਦੀਆਂ ਆ ਰਹੀਆਂ ਨੇ ਤਾਂ ਆਜ਼ਾਦ ਭਾਰਤ ਵਿੱਚ ਇਹ ਪਹਿਲਾ ਮੌਕਾ ਹੈ 2014 ਵਾਲਾ ਵੀ ਜਦੋਂ ਸੱਤਾਧਾਰੀ ਧਿਰ ਜਿਹੜੀ ਆ ਉਹ ਕੇਵਲ 31% ਵੋਟਾਂ ਲੈ ਕੇ ਸੱਤਾ ਦੇ ਉੱਤੇ ਕਾਬਜ਼ ਹੋ ਤੇ ਜੇ 19 ਵਾਲਾ ਵੀ ਦੇਖੀਏ ਬਿਲਕੁਲ ਸੇਮ ਸਿਚੁਏਸ਼ਨ ਨਹੀਂ ਉਹ ਇਦੋਂ ਪੁਰਾਣਾ ਜਿਹੜਾ ਇਤਿਹਾਸ ਰਿਹਾ ਉਹ ਤਕਰੀਬਨ 45-48% ਵੋਟ ਲੈ ਕੇ ਜਿਹੜੀ ਕਾਂਗਰਸ ਆ ਉਹ ਸੱਤਾ ਤੇ ਬੈਠਦੀ ਰਹੀ ਹੈ ਪਰ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਸਾਡੇ ਦੇਸ਼ ਦੀ ਰਾਜਨੀਤੀ ਬਿਲਕੁਲ ਨਵੀਂ ਨਵੀਂ ਸੀ ਜਾਂ ਇਹ ਕਹਿ ਲਓ ਵੀ ਡੈਮੋਕਰੇਸੀ ਅਜੇ ਮਤਲਬ ਜਿਹਨੂੰ ਕਹਿੰਦੇ ਨੇ ਉੱਭਰ ਰਹੀ ਸੀ ਦੇਸ਼ ਦੇ ਵਿੱਚ ਤਾਂ ਉਸ ਵੇਲੇ ਜ਼ਰੂਰ 55% ਤੱਕ ਵੀ ਲੋਕ ਵੋਟ ਜਿਹੜੇ ਸੀ ਉਹ ਕਾਂਗਰਸ ਨੂੰ ਪਾ ਕੇ ਸੱਤਾ ਤੇ ਲਾਉਂਦੇ ਸੀ ਤੇ ਉਹਨੂੰ ਕਿਹਾ ਜਾ ਸਕਦਾ ਵੀ ਉਦੋਂ ਲੋਕਾਂ ਦੀ ਇੱਛਾ ਅਨੁਸਾਰ ਉਹ ਚੋਣ ਹੁੰਦੀ ਸੀ ਪਰ ਹੁਣ ਜੋ ਹਾਲਾਤ ਨੇ ਕਿਉਂਕਿ ਵਿਰੋਧੀ ਵੋਟਾਂ ਬਣੀਆਂ ਹੋਣ ਕਰਕੇ ਇੰਨੇ ਛੋਟੇ ਹਿੱਸੇ ਨਾਲ ਦੇਸ਼ ਦੀ ਸੱਤਾ ਦੇ ਉੱਤੇ ਕਬਜ਼ਾ ਜਿਹੜਾ ਉਹ ਕੀਤਾ ਹੋਇਆ ਹੁਣ ਫਿਰ ਇਹ ਵੀ ਇੱਕ ਸਟ੍ਰੈਟੇਜੀ ਆ ਹੁਣ ਟਵਾੜਾ ਜੀ ਤੁਸੀਂ ਹੈਰਾਨ ਹੋਵੋਗੇ ਵੀ ਬੰਗਾਲ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਬਿਲਕੁਲ ਮੀਡੀਆ ਦੇ ਰੋਲ ਬਾਰੇ ਗੱਲ ਕਰਨ ਲਈ ਆਪਾਂ ਇੱਕ ਵੱਖਰਾ ਪ੍ਰੋਗਰਾਮ ਵੀ ਕਿਸੇ ਦਿਨ ਕਰ ਸਕਦੇ ਹਾਂ ਪਰ ਮੈਂ ਅੱਜ ਛੋਟੀ ਜਿਹੀ ਗੱਲ ਇਹ ਜ਼ਰੂਰ ਕਹਿਣੀ ਚਾਹੁੰਦਾ ਬਈ ਹਾਂ ਮੈਂ ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ ਬਈ ਨੰਦੀਗ੍ਰਾਮ ਦੇ ਵਿੱਚ ਬੀਬੀ ਮਾਇਆਵਤੀ ਨੇ ਜਦੋਂ ਐਲਾਨ ਕੀਤਾ ਬਈ ਮੈਂ ਇੱਥੋਂ ਚੋਣ ਲੜਾਂਗੀ ਸ਼ੁਭੇਂਦੂ ਅਧਿਕਾਰੀ ਦੇ ਖਿਲਾਫ ਸ਼ੁਭੇਂਦੂ ਅਧਿਕਾਰੀ ਉਹਦਾ ਬਹੁਤ ਚੇਤਾ ਸੀ ਤੇ ਪਿਛਲੀ ਵਾਰੀ ਜਦੋਂ ਕਾਂਗਰਸ ਨੂੰ ਸੱਤਾ ਚੋਂ ਪੱਟਿਆ ਜਦੋਂ ਕਾਂਗਰਸ ਦੇ ਪੈਰ ਉਖਾੜੇ ਨੇ ਤਾਂ ਉਹਦੇ ਚ ਬਹੁਤ ਵੱਡਾ ਰੋਲ ਸ਼ੁਭੇਂਦੂ ਅਧਿਕਾਰੀ ਦਾ ਰਿਹਾ ਕਿਉਂਕਿ ਉਹਨੇ ਨੰਦੀਗ੍ਰਾਮ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ ਜਾਂ ਸੰਗੂਰ ਤੇ ਨੰਦੀਗ੍ਰਾਮ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ ਤਾਂ ਉਹਨਾਂ ਨੂੰ ਆਧਾਰ ਬਣਾ ਕੇ ਜਿਸ ਢੰਗ ਦੇ ਨਾਲ ਉਹਨੇ ਉੱਥੇ ਪ੍ਰਚਾਰ ਪ੍ਰਸਾਰ ਕੀਤਾ ਤਾਂ ਉਹ ਇੱਕ ਵੱਡਾ ਰੋਲ ਸੀ ਕਾਂਗਰਸ ਦੀ ਸੱਤਾ ਪੱਟਣ ਲਈ ਤੇ ਤ੍ਰਿਣਾਮੂਲ ਕਾਂਗਰਸ ਨੂੰ ਸੱਤਾ ਦੇ ਉੱਤੇ ਬਿਠਾਉਣ ਲਈ ਤਾਂ ਅੱਜ ਉਹੀ ਸ਼ੁਭੇਂਦੂ ਅਧਿਕਾਰੀ ਜਿਹੜਾ ਉਹ ਤ੍ਰਿਣਾਮੂਲ ਕਾਂਗਰਸ ਦੇ ਜੋੜਾਂ ਚ ਬੈਠ ਗਿਆ ਤੇ ਉਹ ਉਲਟਾ ਬੀਜੇਪੀ ਦੇ ਨਾਲ ਜਾ ਖੜਿਆ ਤੇ ਉਹਨੂੰ ਸਬਕ ਸਿਖਾਉਣ ਦੀ ਖਾਤਰ ਮਮਤਾ ਬੈਨਰਜੀ ਨੂੰ ਖੁਦ ਉਸੇ ਹਲਕੇ ਤੋਂ ਆਪਣਾ ਜੱਦੀ ਹਲਕਾ ਛੱਡ ਕੇ ਉੱਥੋਂ ਚੋਣ ਲੜਨ ਦਾ ਐਲਾਨ ਕਰਨਾ ਪਿਆ ਸਾਡੇ ਦੇਸ਼ ਦਾ ਮੀਡੀਆ ਕੀ ਕਹਿ ਰਿਹਾ ਉੱਥੇ ਕਿੰਨੇ ਮੰਦਰ ਨੇ ਜੀ ਉੱਥੇ ਕੋਈ ਇਹ ਨਹੀਂ ਪੁੱਛ ਰਿਹਾ ਵੀ ਸ਼ੁਭੇਂਦੂ ਅਧਿਕਾਰੀ ਨੇ 1,00,000 ਵੋਟਾਂ ਨਾਲ ਉਹ ਸੀਟ ਜਿੱਤ ਕੇ ਜਿਵੇਂ ਉੱਥੇ 2,00,000 ਵੋਟ ਪੋਲ ਹੋਈ ਉਹਦੇ ਚੋਂ ਤਕਰੀਬਨ 1,50,000 ਵੋਟ ਜਿਹੜੀ ਆ ਉਹ ਸ਼ੁਭੇਂਦੂ ਅਧਿਕਾਰੀ ਲੈ ਗਿਆ ਤੇ 50,000 ਕਾਂਗਰਸ ਨੂੰ ਪੈ ਗਈ ਤੇ ਜਣਦੀ ਤਕਰੀਬਨ 1,00,000 ਦੇ ਫਰਕ ਨਾਲ ਮੋਟਾ ਜਿਹਾ ਅੰਦਾਜ਼ਾ ਮੈਂ ਐਗਜੈਕਟ ਗਿਣਤੀ ਨਹੀਂ ਦੱਸ ਰਿਹਾ ਮੋਟਾ ਜਿਹਾ ਅੰਦਾਜ਼ਾ ਵੀ 1,00,000 ਦੇ ਫਰਕ ਨਾਲ ਉਹ ਜਿੱਤ ਗਿਆ ਤੇ 1,00,000 ਦੇ ਫਰਕ ਨਾਲ ਜਿੱਤ ਕੇ ਉਹਨੇ ਉੱਥੋਂ ਦੇ ਲੋਕਾਂ ਦੀ ਕਿਹੜੀ ਸੋਨੇ ਦੀ ਚੁੰਝ ਮੜਾਤੀ ਕਿਉਂਕਿ ਸੱਤਾ ਦੇ ਵਿੱਚ ਵੀ ਸੀ ਉਹ ਵਿਰੋਧੀ ਦਲ ਤਾਂ ਹੈ ਨਹੀਂ ਸੀ ਉੱਥੇ ਕਿੰਨੇ ਸਕੂਲ ਖੁੱਲ੍ਹ ਗਏ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ ਕਿੰਨੀ ਉੱਥੇ ਸਨਅਤਕਾਰੀ ਹੋਈ ਆ ਕਿੰਨਾ ਉੱਥੇ ਖੇਤੀ ਦਾ ਕੰਮ ਸੁਧਰ ਗਿਆ ਕਿਹੜੇ ਕਿਹੜੇ ਲੋਕਾਂ ਨੂੰ ਕੀ ਕੀ ਸਹੂਲਤਾਂ ਮਿਲ ਗਈਆਂ ਇਸ ਗੱਲ ਦੀ ਕੋਈ ਚਰਚਾ ਨਹੀਂ ਹੋ ਰਹੀ ਚਰਚਾ ਹੋ ਰਹੀ ਆ ਨੰਦੀਗ੍ਰਾਮ ਤੇ ਮੰਦਰ ਕਿੰਨੇ ਆ
ਤੇ ਕਿਹੜੇ ਕਿਹੜੇ ਮੰਦਰ ਦੇ ਵਿੱਚ ਮਮਤਾ ਬੈਨਰਜੀ ਨੇ ਮੱਥਾ ਟੇਕਿਆ, ਕਿਹੜੇ ਕਿਹੜੇ ਮੰਦਰ ਦੇ ਵਿੱਚ ਬੀਜੇਪੀ ਵਾਲਿਆਂ ਨੇ ਪੂਜਾ ਕੀਤੀ ਆ, ਤੇ ਕਿਹੜੇ ਕਿਹੜੇ ਮੰਦਰਾਂ ਦੇ ਵਿੱਚ ਕਿਹੜੇ ਕਿਹੜੇ ਭਗਵਾਨ ਦੀ ਪੂਜਾ ਹੁੰਦੀ ਆ, ਤੇ ਕਿਹੜੇ ਮੰਦਰ ਚ ਕਿਹੜੀ ਦੇਵੀ ਦੀ ਪੂਜਾ ਹੁੰਦੀ ਆ, ਇਹ ਚਰਚਾ ਹੋ ਰਹੀ ਆ। ਸਿਰਫ ਇਹੀ ਨੀ ਹੋ ਰਹੀ, ਕੋਈ ਨੀ ਪੁੱਛ ਰਿਹਾ ਵੀ ਅੱਜ ਤੁਹਾਡਾ ਜੀ ਕਿੱਡਾ ਵੱਡਾ ਮੁੱਦਾ, ਕੋਰੋਨਾ ਦੇ ਹਾਲਾਤ ਨਾਲ ਨਿਬੜਨ ਲਈ ਕਲਕੱਤੇ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਕੀ ਸਾਧਨ ਅਪਣਾਏ ਗਏ, ਭਾਈ ਸਰਕਾਰ ਦੀ ਕਿੰਨੀ ਮਲੇਕੀ ਸੀ, ਕਿੰਨੀ ਕਾਮਯਾਬੀ ਸੀ, ਕੇਂਦਰ ਦਾ ਕਿੰਨਾ ਰੋਲ ਸੀ, ਕਿੰਨਾ ਨਹੀਂ ਸੀ, ਇਹਦੇ ਉੱਤੇ ਕੋਈ ਚਰਚਾ ਨਹੀਂ। ਬੰਗਾਲ ਦੇ ਲੋਕਾਂ ਨੂੰ ਰੁਜ਼ਗਾਰ ਕਿੰਨਾ ਮਿਲਿਆ ਤੇ ਕਿੰਨਾ ਇਸ ਸਮੇਂ ਦੇ ਦੌਰਾਨ ਖੁੱਸ ਗਿਆ ਰੁਜ਼ਗਾਰ, ਕੋਈ ਚਿੰਤਾ ਨਹੀਂ, ਕੋਈ ਚਰਚਾ ਨਹੀਂ। ਬੰਗਾਲ ਦੇ ਵਿੱਚੋਂ ਸਨਅਤ ਜਿਹੜੀ ਆ ਉਹ ਕਿਵੇਂ ਪਲਾਇਨ ਕਰ ਗਈ ਆ, ਸਨਅਤਾਂ ਬੰਦ ਹੋ ਗਈਆਂ ਨੇ, ਜਿਹੜਾ ਕਿਹਾ ਗਿਆ ਸੀਗਾ ਪਹਿਲਾਂ ਵੀ ਕਾਮਰੇਡਾਂ ਦੇ ਹੁੰਦਿਆਂ ਸਨਅਤ ਬਰਬਾਦ ਹੋ ਗਈ ਤੇ ਹੁਣ ਉੱਥੇ ਕਾਮਰੇਡਾਂ ਦਾ ਕੰਮ ਤਾਂ ਨਿਬੜ ਗਿਆ, ਤੇ ਹੁਣ ਉੱਥੇ ਕਿੰਨੀ ਸਨਅਤ ਵਾਪਸ ਆ ਗਈ, ਕਿੰਨੇ ਲੋਕ ਆ ਗਏ, ਉਹਦੀ ਕੋਈ ਚਰਚਾ ਨਹੀਂ ਹੋ ਰਹੀ। ਕਿਰਤ ਕਾਨੂੰਨਾਂ ਦੇ ਹਾਲਾਤ ਕੀ ਨੇ, ਉੱਥੇ ਦੇ ਕਿਸਾਨਾਂ ਨੇ ਕਿੰਨਿਆਂ ਨੇ ਖੁਦਕੁਸ਼ੀ ਕਰ ਲਈ, ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ, ਕੋਈ ਚਰਚਾ ਨਹੀਂ ਹੋ ਰਹੀ। ਤੇ ਜੇ ਖੁਦਕੁਸ਼ੀਆਂ ਹੋ ਰਹੀਆਂ ਨੇ ਉਹਨੂੰ ਰੋਕਣ ਲਈ ਕਿਹੜੀ ਪਾਰਟੀ ਕੋਲੇ ਕੀ ਪ੍ਰੋਗਰਾਮ ਹੈ, ਉਹਨੂੰ ਕਿਵੇਂ ਰੋਕਿਆ ਜਾਊਗਾ, ਕਿਹੜੇ ਸਾਧਨਾਂ ਨਾਲ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਊਗਾ, ਇਹਦੀ ਕੋਈ ਚਿੰਤਾ ਚਰਚਾ ਨਹੀਂ ਹੈ। ਇਸ ਕਰਕੇ ਫਿਰ ਕਿਉਂ ਕਿਉਂ ਨਾ ਉਸ ਡੈਮੋਕਰੇਸੀ ਦੀ ਗੱਲ ਕੀਤੀ ਜਾਵੇ ਵੀ ਉਹ ਡੈਮੋਕਰੇਸੀ ਕਾਹਦੀ ਡੈਮੋਕਰੇਸੀ ਹੈ। ਜੀ ਕਲਾ, ਤੁਹਾਡੇ ਕੋਲ ਇੱਕ ਗੱਲ ਦੱਸਿਓ ਤੁਸੀਂ, ਇਹ ਨੰਦੀ ਗ੍ਰਾਮ ਉਹੀ ਹੈ ਜਿੱਥੇ ਟਾਟਾ ਸਮੂਹ ਜਿਹੜਾ ਹੈ ਉੱਥੇ ਕਾਰਾਂ ਦੀ ਇੱਕ ਫੈਕਟਰੀ, ਜਿਹੜੀ ਸਭ ਤੋਂ ਛੋਟੀ ਕਾਰ, ਮੇਰਾ ਖਿਆਲ ਉਹਦਾ ਨਾਮ ਵੀ ਸੀਲੋ ਹੁੰਦਾ ਸੀ, ਇਹੋ ਜਿਹਾ ਨਾਮ ਸੀ ਕੋਈ, ਲਾਉਣੀ ਸੀਲੋ ਤਾਂ, ਹਾਂਜੀ ਹਾਂਜੀ ਸੀਲੋ ਨਹੀਂ, ਨੈਨੋ, ਨੈਨੋ ਕਾਰ, ਮੈਮੋ, ਹਾਂ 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 ਬਿਲਕੁਲ, ਉਹ ਲਾਉਣੀ ਚਾਹੁੰਦੇ ਸੀ ਪਰ ਇਹੀ ਮਮਤਾ ਬੈਨਰਜੀ ਜਿਹਨੇ ਲਾਉਣੀ ਸੀ ਦਿੱਤੀ, ਫਿਰ ਗੁਜਰਾਤ ਜਾ ਕੇ ਲਾਈ। ਹਾਂ ਜੀ ਹਾਂ ਬਿਲਕੁਲ, ਜਿਹੜੀ ਮਤਲਬ ਨੰਦੀਗ੍ਰਾਮ ਦੇ ਵਿੱਚ ਟਾਟਾ ਸਮੂਹ ਵੱਲੋਂ ਇੱਕ ਸਭ ਤੋਂ ਛੋਟੀ ਤੇ ਸਸਤੀ ਕਾਰ ਬਣਾਉਣ ਵਾਸਤੇ ਕਾਰਖਾਨਾ ਲਾਉਣ ਦੀ ਗੱਲ ਹੋਈ ਸੀ, ਤੇ ਉਹ ਕਾਰਖਾਨਾ ਲਾਉਣ ਲਈ ਜਿਹੜੀਆਂ ਜ਼ਮੀਨਾਂ ਗ੍ਰਹਿਣ ਕੀਤੀਆਂ ਸੀ, ਜਿਹਨੂੰ ਆਪਾਂ ਕਹਿੰਦੇ ਅਕਵਾਇਰ ਕੀਤੀਆਂ ਸੀ, ਉਸ ਗੱਲ ਨੂੰ ਮੁੱਦਾ ਬਣਾ ਕੇ ਮਤਲਬ ਉੱਥੇ ਇੱਕ ਐਜੀਟੇਸ਼ਨ ਚੱਲੀ। ਉਸ ਐਜੀਟੇਸ਼ਨ ਦੇ ਵਿੱਚ ਤ੍ਰਿਣਮੂਲ ਕਾਂਗਰਸ ਦਾ ਬੜਾ ਵੱਡਾ ਰੋਲ ਸੀ, ਤੇ ਉੱਥੇ ਭਾਵੇਂ ਬੀਜੇਪੀ ਦਾ ਉਦੋਂ ਉਨਾ ਖੱਤ ਨਹੀਂ ਸੀ ਪੈਂਦਾ, ਪਰ ਉਦੋਂ ਕਾਂਗਰਸ ਨੂੰ ਛੱਡ ਕੇ ਸਾਰੀਆਂ ਹੀ ਧਿਰਾਂ, ਚਾਹੇ ਉਹ ਕਾਂਗਰਸ ਸੀ, ਤ੍ਰਿਣਮੂਲ ਕਾਂਗਰਸ ਸੀ, ਬਲਕਿ ਉਦੋਂ ਤਾਂ ਆਪਾਂ ਇਹ ਵੀ ਸੋਰੀ ਉਦੋਂ ਅੱਡ ਅੱਡ ਹੋ ਚੁੱਕੇ ਸੀ, ਇਹ ਤ੍ਰਿਣਮੂਲ ਕਾਂਗਰਸ ਸੀ ਜਾਂ ਕਾਂਗਰਸ ਸੀ ਜਾਂ ਹੋਰ ਜੋ ਵੀ ਧਿਰਾਂ ਸੀ, ਖੱਬੀਆਂ ਸੱਜੀਆਂ ਜੋ ਵੀ ਉੱਥੇ ਧਿਰਾਂ ਸੀ, ਉਹਨਾਂ ਸਾਰਿਆਂ ਨੇ ਰਲ ਕੇ ਕਾਂਗਰਸ ਦੀ ਜੜ ਪੱਟਣ ਲਈ ਸ਼ੁਰੂਆਤ ਕੀਤੀ ਸੀ, ਇਹ ਕੋਈ ਸ਼ੱਕ ਨਹੀਂ ਹੈ। ਤੇ ਉਸ ਤੋਂ ਬਾਅਦ ਹੀ ਜਿਹੜਾ ਦੇਸ਼ ਦੇ ਵਿੱਚ ਕਾਨੂੰਨ ਬਣਿਆ, ਜ਼ਮੀਨ ਗ੍ਰਹਿਣ ਕਰਨ ਵਾਲਾ ਕਾਨੂੰਨ 2013, ਜਿਹਦੇ ਚ ਮੁੜ ਵਸੇਬਾ ਜਿਹੜਾ ਸੀ ਉਹਦੇ ਵਾਸਤੇ ਵਿਸ਼ੇਸ਼ ਧਾਰਾਵਾਂ ਜੋੜੀਆਂ ਗਈਆਂ, ਜਿਹਦੇ ਚ ਇਹ ਗੱਲ ਕਹੀ ਗਈ ਵੀ ਜ਼ਮੀਨ ਗ੍ਰਹਿਣ ਕਰਨ ਤੋਂ ਪਹਿਲਾਂ ਉਸ ਪਿੰਡ ਦੀ ਜਿਹੜੀ ਗ੍ਰਾਮ ਸਭਾ ਉਹਦੇ ਜੇ 70% ਲੋਕ ਉਹਦੇ ਨਾਲ ਸਹਿਮਤੀ ਪ੍ਰਗਟ ਨਹੀਂ ਕਰਦੇ ਤਾਂ ਉੱਥੇ ਜ਼ਮੀਨ ਗ੍ਰਹਿਣ ਨਹੀਂ ਕੀਤੀ ਜਾ ਸਕਦੀ। ਇਵੇਂ ਜ਼ਮੀਨ ਦਾ ਭਾਅ ਤੈਅ ਕਰਨ ਬਾਰੇ ਵੀ ਉਹਦੇ ਚ ਗੱਲ ਕੀਤੀ ਗਈ ਸੀ। ਉਸ ਕਾਨੂੰਨ ਦੇ ਵਿੱਚ ਇਹ ਵੀ ਗੱਲ ਕੀਤੀ ਗਈ ਸੀ ਵੀ ਸਿਰਫ ਜ਼ਮੀਨ ਵਾਲੇ ਨਹੀਂ, ਉਸ ਜ਼ਮੀਨ ਨਾਲ ਜੁੜੇ ਹੋਰ ਲੋਕ, ਭਾਵੇਂ ਜ਼ਮੀਨ ਦੇ ਮਾਲਕ ਨਹੀਂ ਹੈ, ਕੋਈ ਖੇਤ ਮਜ਼ਦੂਰ ਉੱਥੇ ਕੰਮ ਕਰਦਾ ਉਹਦੀ ਜ਼ਿੰਦਗੀ ਦੇ ਉੱਤੇ ਕੀ ਅਸਰ ਪਊਗਾ, ਜੇ ਉੱਥੇ ਕੋਈ ਪਿੰਡ ਚ ਹੋਰ ਰਹਿੰਦਾ ਵਾ ਉਹਦੀ ਜ਼ਿੰਦਗੀ ਤੇ ਕੀ ਅਸਰ ਪਊਗਾ, ਉੱਥੇ ਸਕੂਲ ਹੈਗਾ ਸੀ ਪਿੰਡ ਚ ਨਹੀਂ ਹੈਗਾ ਸੀ, ਲੋਕ ਪੜ੍ਹਾਈ ਕਰਨ ਕਿੱਥੇ ਜਾਂਦੇ ਸੀ, ਉਹਨਾਂ ਦਾ ਜੀਵਨ ਪੱਧਰ ਕਿਹੋ ਜਿਹਾ ਸੀ, ਉਸ ਸਾਰੇ ਦੇ ਉੱਤੇ ਉਹਨੂੰ ਕਹਿੰਦੇ ਸੀ ਸੋਸ਼ਲ ਇੰਪੈਕਟ। ਉਹ ਸੋਸ਼ਲ ਇੰਪੈਕਟ ਵਾਚਣ ਵਾਸਤੇ ਇੱਕ ਕਮੇਟੀ ਬਣਦੀ ਸੀ, ਉਹ ਪੂਰੇ ਪਿੰਡ ਦੇ ਲੋਕਾਂ ਨਾਲ ਇਕੱਲੇ ਇਕੱਲੇ ਬੰਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਸਰਕਾਰ ਸਾਹਮਣੇ ਇੱਕ ਰਿਪੋਰਟ ਦਿੰਦੀ ਸੀ, ਉਸ ਰਿਪੋਰਟ ਤੋਂ ਬਾਅਦ ਫਿਰ ਸਰਕਾਰ ਜਿਹੜੀ ਆ ਉਹ ਵੱਖ ਵੱਖ ਧਾਰਾਵਾਂ ਤਹਿਤ ਉਸ ਜ਼ਮੀਨ ਨੂੰ ਗ੍ਰਹਿਣ ਕਰਦੀ ਸੀ, ਉਹਦਾ ਮੁਆਵਜ਼ਾ ਦਿੰਦੀ ਸੀ, ਤੇ ਉਹਦੇ ਚ ਸਿਰਫ ਉਹਨਾਂ ਨੂੰ ਹੀ ਮੁਆਵਜ਼ਾ ਨਹੀਂ ਸੀ ਮਿਲਣਾ ਹੁੰਦਾ ਜਿਹਨਾਂ ਦੀ ਜ਼ਮੀਨ ਜਾਂਦੀ ਸੀ, ਜਿਹੜੇ ਜ਼ਮੀਨ ਨਾਲ ਜੁੜੇ ਬਾਕੀ ਲੋਕ ਸੀ ਉਹਨਾਂ ਨੂੰ ਮੁਆਵਜ਼ਾ ਦੇਣ ਦੇ ਪ੍ਰੋਵੀਜ਼ਨ ਵੀ ਹੈਗੀ ਆ, ਉਹ ਵੱਖਰੀ ਗੱਲ ਆ। ਵੀ ਅੱਜ ਆ ਜਿਹੜੀ ਨਵੀਂ ਸਰਕਾਰ ਆਈ ਆ ਇਹਨੇ ਉਹਦੀਆਂ ਜਿਹੜੀਆਂ ਬਹੁਤ ਸਾਰੀਆਂ ਲੋਕ ਪੱਖੀ ਧਾਰਾਵਾਂ ਸੀ ਉਹਨਾਂ ਨੂੰ ਪੈਂਚਰ ਗੱਲ ਕਿਸਮ ਦਾ ਹੋਰ ਆ ਗਈ। ਮੈਂ ਉੱਥੇ ਫਿਰ ਉੱਥੇ ਆਉਣਾ, ਮੈਂ ਉੱਥੇ ਜੀ ਹਾਂ ਮੈਂ ਕਹਿਣਾ ਚਾਹੁੰਦਾ ਸਨਅਤ ਦੀ ਕੀਤੀ ਹੈ, ਬੰਗਾਲ ਦੇ ਵਿੱਚ ਸਨਅਤ ਖਤਮ ਹੋ ਗਈ, ਮਜ਼ਦੂਰ ਨੂੰ ਨਹੀਂ ਮਿਲਦੀ, ਕਿਉਂਕਿ ਇਹ ਤਾਂ ਸਾਰਿਆਂ ਨੇ ਜਿਹੜੀ ਮਰਜ਼ੀ ਪਾਰਟੀ ਹੈ, ਚਾਹੇ ਇਹ ਤ੍ਰਿਣਮੂਲ ਪਾਰਟੀ ਹੈਗੀ ਹੈ
ਆਪਣੇ ਕਾਂਗਰਸ ਤ੍ਰਿਮੂਲ ਕਾਂਗਰਸ ਹੈ, ਆਪਣੀ ਮਮਤਾ ਬੈਨਰਜੀ ਦੀ, ਚਾਹੇ ਕਾਮਰੇਡਾਂ ਦੀ ਰਹੀ ਹੈ, ਕਾਂਗਰਸ ਦੀ ਵੀ, ਟੀ ਐਮ ਸੀ ਜਿਹੜੀ ਆਪਾਂ ਕਰਨ ਤ੍ਰਿਮੂਲ ਨੀ ਆਉਂਦਾ ਨਾ, ਤ੍ਰਿਣਾਮੂਲ ਆ, ਤ੍ਰਿਣਾਮੂਲ ਫਰਕ ਪੈ ਜਾਂਦਾ ਬੋਲਣ ਦੇ ਵਿਚ, ਕੋਈ ਗੱਲ ਨੀ। ਪਰ ਗੱਲ ਤਾਂ ਇਹ ਹੈ, ਇਨ੍ਹਾਂ ਨੇ ਕਿਹੜਾ ਵੀ ਲੋਕਾਂ ਵਾਸਤੇ ਚੰਗੇ ਕੰਮ ਕੀਤੇ ਨੇ, ਇਹਨੇ ਸਨਅਤ ਆਉਣ ਨੀ ਦਿੱਤੀ, ਸਨਅਤ ਆਈ ਹੈ ਤਾਂ ਉਹਨੂੰ ਖਦੇੜਿਆ ਉੱਥੇ, ਸਾਰੇ ਕੰਮ ਤਾਂ ਇਨ੍ਹਾਂ ਨੇ ਵੀ ਗਲਤ ਕੀਤੇ ਨੇ ਨਾ, ਤਾਂ ਵੀ ਓਨਾ ਕੁ ਵੱਡਾ ਹੱਥ ਹੈਗਾ ਨਾ ਸਾਰੇ ਕੰਮ ਦੇ ਵਿਚ। ਬਿਲਕੁਲ ਇਹੀ ਮੈਂ ਕਹਿ ਰਿਹਾ ਤੁਹਾਡਾ ਜੀ, ਮੈਂ ਇਹੀ ਕਹਿ ਰਿਹਾ ਵਾ ਵੀ ਡੈਮੋਕ੍ਰੇਸੀ ਦੀ ਮਤਲਬ ਵਾਚ ਕਰਨ ਵਾਸਤੇ ਜਾਂ ਉਹਦੀ ਪ੍ਰੀਖਣ ਕਰਨ ਵਾਸਤੇ, ਉਹਨੂੰ ਪਰਖਣ ਵਾਸਤੇ ਕੱਲੀਆਂ ਵੋਟਾਂ ਹੀ ਗਿਣਤੀ ਜਾਂ ਵੋਟਾਂ ਦੀ ਗਿਣਤੀ ਜਾਂ ਰਾਜਨੀਤਿਕ ਪਾਰਟੀਆਂ ਦੀ ਜਾਂ ਚੋਣ ਕਮਿਸ਼ਨ ਦਾ ਰੋਲ ਸਿਰਫ ਇੰਨਾ ਹੀ ਨਹੀਂ ਹੁੰਦਾ, ਉਹਦੇ ਚ ਉੱਥੇ ਸੱਤਾ ਕਿਵੇਂ ਚੱਲਦੀ ਆ, ਲੋਕਾਂ ਦੇ ਪੱਖ ਦੇ ਫੈਸਲੇ ਕਿਵੇਂ ਹੁੰਦੇ ਨੇ, ਕੀ ਲੋਕਾਂ ਦਾ ਜੀਵਨ ਪੱਧਰ ਸੁਧਰ ਰਿਹਾ ਜਾਂ ਨਹੀਂ ਸੁਧਰ ਰਿਹਾ, ਇਹ ਸਾਰਾ ਕੁਝ ਵੀ ਡੈਮੋਕ੍ਰੇਸੀ ਨੂੰ ਮਾਪਣ ਦੇ ਮਾਪਦੰਡ ਹੁੰਦੇ ਨੇ। ਇਸ ਕਰਕੇ ਇਹ ਜਿਹੜੀ ਉਹ ਰਿਪੋਰਟ ਆਈ ਹੈ ਟਵਾੜਾ ਜੀ, ਉਹਦੇ ਉੱਤੇ ਭਾਵੇਂ ਸਾਡੀ ਕੇਂਦਰ ਦੀ ਸਰਕਾਰ ਨੇ ਅਨੇਕਾਂ ਸਵਾਲ ਖੜੇ ਕੀਤੇ ਨੇ, ਤਾਂ ਕੱਲ ਇੱਕ ਬੰਦੇ ਨੇ ਇਹ ਵੀ ਸਵਾਲ ਪੁੱਛਿਆ ਬਈ ਤੁਸੀਂ ਕਹਿੰਦੇ ਹੋ ਬੀਜੇਪੀ ਦੇ ਰਾਜ ਦੇ ਵਿੱਚ ਜਿਹੜਾ ਇਹ ਡੈਮੋਕ੍ਰੇਟਿਕ ਢਾਂਚਾ ਇਹ ਖਿਰੂ ਖਿਰੂ ਹੋਇਆ, ਟੁੱਟਿਆ ਬਹੁਤ ਜ਼ਿਆਦਾ, ਇਹਦਾ ਨੁਕਸਾਨ ਹੋਇਆ, ਤਾਂ ਉਹ ਕਹਿੰਦੇ ਫਿਰ 1975 ਦੇ ਵਿੱਚ ਐਮਰਜੈਂਸੀ ਲੱਗੀ ਸੀ ਉਹਦੇ ਬਾਰੇ ਕੀ ਰਾਇਆ ਤੁਹਾਡੀ, ਤਾਂ ਉਹਦੇ ਉੱਤੇ ਬੜਾ ਸੋਹਣਾ ਜਵਾਬ ਆਇਆ ਬਈ ਉਦੋਂ ਤਾਂ ਅਲਾਨੀਆ ਐਮਰਜੈਂਸੀ ਸੀ ਤੁਹਾਡਾ ਜੀ, ਉਦੋਂ ਤਾਂ ਕਿਹਾ ਗਿਆ ਸੀ ਵੀ ਭਾਈ ਹੁਣ ਡੈਮੋਕ੍ਰੇਸੀ ਸਸਪੈਂਡ ਕੀਤੀ ਜਾਂਦੀ ਹੈ, ਉਦੋਂ ਤਾਂ ਉਹਨਾਂ ਨੇ ਸਰਕਾਰ ਨੇ ਖੁਦ ਡੈਮੋਕ੍ਰੇਸੀ ਸਸਪੈਂਡ ਕਰਕੇ ਐਮਰਜੈਂਸੀ ਹਾਲਾਤ ਲਾਏ ਸੀ ਤੇ ਉਹ ਡਿਕਲੇਅਰਡ ਐਮਰਜੈਂਸੀ ਸੀ, ਹੁਣ ਐਮਰਜੈਂਸੀ ਡਿਕਲੇਅਰਡ ਤਾਂ ਹੈ ਨੀ ਗੀ ਪਰ ਹਾਲਾਤ ਉਦੋਂ ਵੀ ਮਾੜੇ ਨੇ, ਐਮਰਜੈਂਸੀ ਨਾਲੋਂ ਵੀ ਮਾੜੇ ਨੇ, ਸੋ ਇਹ ਆ ਅਸਲ ਕਾਰਨ। ਤੇ ਹੁਣ ਇਹਨੂੰ ਵਾਚਣ ਵਾਸਤੇ ਜਿਹੜੀ ਉਹ ਏਜੰਸੀ ਆ ਉਹਨੇ ਕਿੰਨਾ ਕਿੰਨਾ ਗੱਲਾਂ ਨੂੰ ਕ੍ਰਾਈਟੀਰੀਆ ਬਣਾਇਆ, ਕਿੰਨਾ ਕਿੰਨਾ ਗੱਲਾਂ ਦੇ ਆਧਾਰ ਦੇ ਉੱਤੇ ਇਹ ਰਿਪੋਰਟ ਆਈ ਆ ਤੁਹਾਡਾ ਜੀ, ਉਹ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ। ਸ਼ਾਹੀਨ ਬਾਗ ਦੇ ਵਿੱਚ ਚੱਲਦਾ ਸ਼ਾਂਤਮਈ ਅੰਦੋਲਨ ਖਦੇੜਨ ਵਾਸਤੇ ਸਰਕਾਰ ਨੇ ਜਿਹੜੇ ਹੱਥਕੰਡੇ ਬਣਾਏ ਉਹ ਡੈਮੋਕ੍ਰੇਸੀ ਦਾ ਵੱਡਾ ਨੁਕਸਾਨ ਸੀ। ਜਾਮੀਆ ਮਿਲੀਆ ਯੂਨੀਵਰਸਿਟੀ ਦੇ ਵਿੱਚ ਜੋ ਕੁਝ ਹੋਇਆ ਉਹਨੇ ਸਾਡੀ ਡੈਮੋਕ੍ਰੇਸੀ ਨੂੰ ਜ਼ਰਬ ਦਿੱਤੀ। ਸਾਹਿਬ ਯੂਪੀ ਤੋਂ ਕੁਝ ਬੰਦੇ ਫੜੇ ਗਏ ਨੇ ਜਿਨ੍ਹਾਂ ਦਾ ਲਿੰਕ ਜਿਹੜਾ ਸ਼ਹੀਨ ਬਾਗ ਦੇ ਨਾਲ ਹੈ, ਇਹ ਅੱਜ ਦੀਆਂ ਖਬਰਾਂ ਨੇ। ਮੈਂ ਕਹਿਣਾ ਜੀ ਉਹਦੀ ਗੱਲ ਅਜੇ ਕਰ ਨਹੀਂ ਰਿਹਾ, ਮੈਂ ਜਿਹੜੀ ਗੱਲ ਕਹਿ ਰਿਹਾ ਵਾ ਵੀ ਜਾਮੀਆ ਮਿਲੀਆ ਯੂਨੀਵਰਸਿਟੀ, ਦਿੱਲੀ ਦੇ ਦੰਗੇ ਤੇ ਹੁਣ ਮੌਜੂਦਾ ਕਿਸਾਨ ਅੰਦੋਲਨ ਜਿਹੜਾ ਪਿਛਲੇ 8 ਮਹੀਨਿਆਂ ਤੋਂ ਭਾਵੇਂ ਦਿੱਲੀ ਦੇ ਵਿੱਚ 3.5 ਮਹੀਨੇ ਹੋ ਗਏ ਸਰਹੱਦਾਂ ਦੇ ਉੱਤੇ, ਪਰ ਜੇ ਕੁੱਲ ਮਿਲਾ ਕੇ ਇਹਦਾ ਦੇਖਿਆ ਜਾਵੇ ਤਾਂ ਪਿਛਲੇ 8 ਮਹੀਨਿਆਂ ਤੋਂ ਇਹ ਪੰਜਾਬ ਹਰਿਆਣਾ ਜਾਂ ਬਾਕੀ ਸੂਬਿਆਂ ਦੇ ਵਿੱਚ ਵੱਖ ਵੱਖ ਢੰਗਾਂ ਤਰੀਕਿਆਂ ਨਾਲ ਵੱਖ ਵੱਖ ਰੂਪਾਂ ਦੇ ਵਿੱਚ ਇੱਕ ਸੰਘਰਸ਼ ਚੱਲ ਰਿਹਾ ਤੇ ਸ਼ਾਂਤਮਈ ਚੱਲ ਰਿਹਾ, 26 ਜਨਵਰੀ ਦੀ ਘਟਨਾ ਨੂੰ ਛੱਡ ਕੇ ਬਾਕੀ ਤੇ ਉਹ ਵੀ ਸਭ ਨੂੰ ਪਤਾ ਲੱਗ ਗਿਆ ਵੀ ਉਹ ਸਰਕਾਰ ਦੀ ਇੱਕ ਵੱਡੀ ਸਾਜਿਸ਼ ਸੀਗੀ ਇਸ ਘੋਲ ਨੂੰ ਫੇਲ ਕਰਨ ਲਈ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਸ ਰਿਪੋਰਟ ਦਾ, ਇਹ ਉਸ ਜਿਹੜੀ ਉਹ ਰਿਪੋਰਟ ਡੈਮੋਕ੍ਰੇਸੀ ਵਾਚਡੌਗ ਇੰਸਟੀਟਿਊਸ਼ਨ ਨੇ ਪੇਸ਼ ਕੀਤੀ ਆ, ਸਵੀਡਨ ਦੀ ਏਜੰਸੀ ਨੇ ਜਿਹੜੀ US ਬੇਸਡ ਹੈਗੀ ਆ ਉਹ, ਤਾਂ ਉਹਨਾਂ ਨੇ ਜਿਹੜੀ ਉਹ ਕੀਤੀ ਆ ਰਿਪੋਰਟ ਤੁਹਾਡਾ ਜੀ, ਤਾਂ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਆਹ ਸਾਰੀਆਂ ਘਟਨਾਵਾਂ ਦੇ ਨਾਲ ਨਜਿੱਠਣ ਦਾ ਜਾਂ ਜੋ ਦੇਸ਼ ਦੇ ਵਿੱਚ ਹਾਲਾਤ ਪੈਦਾ ਹੋਏ ਹੋਏ ਨੇ, ਮੀਡੀਆ ਦਾ ਕੀ ਰੋਲ ਆ, ਮੀਡੀਆ ਦਾ ਆਜ਼ਾਦੀ ਕਿੰਨੀ ਕਾ, ਜਾਂ ਦੇਸ਼ ਦੇ ਵਿੱਚ ਲੋਕਾਂ ਦੇ ਹਾਲਾਤ ਕਿੰਨੇ ਕੁ ਚੰਗੇ ਨੇ, ਉਹ ਸਾਰੇ ਕਾਸੇ ਨੂੰ ਮਾਪਦੰਡ ਬਣਾ ਕੇ ਉਹਨਾਂ ਨੇ ਰਿਪੋਰਟ ਦਿੱਤੀ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਅਧੂਰੀ ਡੈਮੋਕ੍ਰੇਸੀ ਆ, ਮੁਕੰਮਲ ਡੈਮੋਕ੍ਰੇਸੀ ਨਹੀਂ ਹੈਗੀ। ਸੋ ਇਹ ਜਿਹੜਾ ਸਾਰਾ ਕੁਝ ਇਹਦੇ ਉੱਤੇ ਸਰਕਾਰ ਦਾ ਰਿਐਕਸ਼ਨ ਵੀ ਆਇਆ ਵਾ, ਔਰ ਉਹ ਰਿਐਕਸ਼ਨ ਸਰਕਾਰ ਦਾ ਉਹ ਜਿਹਨੂੰ ਕਹਿੰਦੇ ਨੇ ਵੀ ਕੌਣ ਕਹੇ ਰਾਣੀ ਹੈ ਅੱਗਾ ਟੱਕ, ਇਸ ਵੇਲੇ ਚੰਦੀ ਦੇਸ਼ ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ ਵੀ ਰਾਜੇ ਮਸਾਂ ਜੰਮਣੇ ਬੰਦ ਕੀਤੇ ਸੀ ਸਾਡੇ ਦੇਸ਼ ਦੇ ਵਿੱਚ, ਤੇ ਇਸ ਵੇਲੇ ਮੋਦੀ ਸਾਹਿਬ ਵੀ ਇੱਕ ਰਾਜੇ ਵਾਂਗੂ ਬਿਹੇਵ ਕਰ ਰਹੇ। ਗੱਲ ਸਾਹਿਬ ਇੱਕ ਮੈਂ ਮੇਰੇ ਦਿਮਾਗ ਚ ਇੱਕ ਹੋਰ ਗੱਲ ਆਈ ਹੈ, ਮੈਂ ਤੁਹਾਨੂੰ ਸਾਂਝੀ ਕਰਨੀ ਚਾਹੁੰਦਾ ਅੱਜ। ਜਿਹੜੀ ਗੱਲ ਤੁਸੀਂ ਕਹੀ ਹੈ ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ, ਸਮੇਂ ਸਮੇਂ ਦੀਆਂ ਸਰਕਾਰਾਂ ਭਾਵੇਂ ਕੋਈ ਵੀ ਹੋਣ, ਆਪਾਂ ਕਾਂਗਰਸ ਨੂੰ ਇਸ ਗੱਲ ਦੇ ਉੱਤੇ ਮਾਫ਼ੀ ਨਹੀਂ ਦੇ ਸਕਦੇ, ਕੰਮ ਉਹਨਾਂ ਦੇ ਕੀਤੇ ਹੋਏ ਨੇ, ਕੰਮ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਦੇ ਕੀਤੇ ਹੋਏ ਨੇ, ਇਹ ਤਾਂ ਅੱਗੇ ਉਹਨਾਂ ਨੂੰ ਲੀਹਾਂ ਤੇ ਪਾ ਰਹੇ ਨੇ। ਤੁਹਾਨੂੰ ਚੇਤਾ ਹੋਣਾ ਮੇਰਾ ਖਿਆਲ ਸ਼ਾਇਦ, ਕਿਉਂਕਿ ਤੁਸੀਂ ਮੇਰੇ ਨਾਲ ਜ਼ਿਆਦਾ ਇਸ ਫੀਲਡ ਦੇ ਵਿੱਚੋਂ, ਮੈਂ ਤਾਂ ਫੀਲਡ ਦੇ ਵਿੱਚ ਹੈ ਨਹੀਂ, ਤੁਸੀਂ ਸਾਰੀ ਗੱਲ ਨੋਟ ਕਰਦੇ ਹੋ, ਅੱਜ ਦੇ ਨਹੀਂ ਹੈਗੇ,
ਕਾਲਜ ਟਾਈਮ ਤੋਂ ਲੱਗੇ ਹੋਏ ਹੋ, ਐਮਰਜੈਂਸੀ ਤੋਂ ਪਹਿਲਾਂ ਤੋਂ ਲੈ ਕੇ ਐਮਰਜੈਂਸੀ ਦੀ ਗੱਲ ਵੀ ਆਈ, ਬਾਅਦ ਚ ਵੀ ਗੱਲਾਂ ਚੱਲੀਆਂ ਪੰਜਾਬ ਦੇ ਵਿਚ। ਤੁਹਾਨੂੰ ਚੇਤਾ ਹੋਣਾ ਪੰਜਾਬ ਦੇ ਵਿਚ ਅਕਾਲੀ ਦਲ ਜਿਹੜੀ ਹੈਗੀ ਹੈ ਇਕ ਪਾਰਟੀ ਅਜਿਹੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਹਰ ਖਿੱਤੇ ਦੇ ਨਾਲ ਜੁੜੀ ਹੋਈ ਸੀ, ਪੰਜਾਬ ਦੇ ਸਿੱਖ ਧਰਮ ਦੇ ਨਾਲ ਵੀ, ਕਿਸਾਨੀ ਦੇ ਨਾਲ ਵੀ, ਸਾਰਿਆਂ ਨਾਲ ਜੁੜੀ ਹੋਈ ਸੀ। ਕਾਂਗਰਸ ਹੈ ਜਿਹੜੀ, ਉਹਦਾ ਵੀ ਆਪਣਾ ਚੰਗਾ ਪ੍ਰਭਾਵ ਹੁੰਦਾ ਸੀ। ਗਿਆਨੀ ਜੈਲ ਸਿੰਘ ਜੀ ਆਪਣੇ ਮੁੱਖ ਮੰਤਰੀ ਰਹੇ ਨੇ, ਗਿਆਨੀ ਜੈਲ ਸਿੰਘ ਜੀ ਉਨ੍ਹਾਂ ਦੇ ਮੁੱਖ ਮੰਤਰੀ ਦੇ ਹੁੰਦਿਆਂ ਹੋਏ ਇਨ੍ਹਾਂ ਦਾ ਜਿਹੜਾ ਸਬੰਧ ਹੈ ਕਾਂਗਰਸ ਦਾ ਨਿਹੰਗ ਜਥੇਬੰਦੀਆਂ ਨਾਲ ਸਿੱਧਾ ਹੁੰਦਾ ਸੀ। ਨਿਹੰਗ ਜਥੇਬੰਦੀਆਂ ਚਾਹੇ ਬੁੱਢਾ ਦਲ ਸੀ, ਉਹਦਾ ਸਿੱਧਾ ਸਿੱਧਾ ਲਿੰਕ ਕਾਂਗਰਸ ਨਾਲ ਹੁੰਦਾ ਸੀ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸੇ ਨਾ ਕਿਸੇ ਤਰੀਕੇ। ਮੈਨੂੰ ਨਹੀਂ ਪਤਾ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ, ਸ਼ਾਇਦ ਤੁਹਾਨੂੰ ਇਸ ਗੱਲ ਦਾ ਬਾਅਦ ਚ ਤੁਸੀਂ ਦੱਸੋਗੇ। ਉਹਨਾਂ ਬਰਸਦੇ ਹੁੰਦੇ ਸੀ ਪਟਿਆਲੇ ਦਾ, ਜਿਹੜਾ ਸੀ ਉਹ ਬਲਵੀਰ ਸਿੰਘ, ਹੁਣ ਤਾਂ ਬਲਵੀਰ ਸਿੰਘ ਨੇ ਹੁਣ ਦੇ ਮੌਕੇ ਦੇ, ਉਹਨਾਂ ਨਾਲ ਕੁਛ ਹੋਰ ਸੀ, ਉਹ ਮੇਨ ਹੁੰਦਾ ਸੀ ਇਹਨਾਂ ਦਾ ਮੁਖੀ। ਤੇ ਹੁਣ ਜਿਹੜੀ ਇਹ ਗੱਲ ਚੱਲੀ ਹੈ, ਹੁਣ ਜਿਹੜੀ ਗੱਲ ਚੱਲੀ ਹੈ 26 ਜਨਵਰੀ ਦੀ, ਉਥੇ ਵੀ ਨਿਹੰਗ ਸਿੰਘ ਦਾ ਰੋਲ ਜਿਹੜਾ ਉਹ ਘਟਨਾ ਦੇ ਵਿਚ ਸਾਹਮਣੇ ਆਇਆ। ਹੁਣ ਦੋ ਤਿੰਨ ਨਿਹੰਗ ਜਿਹੜੇ ਨੇ ਪੰਜਾਬ ਦੇ ਵਿਚੋਂ ਨਿਹੰਗ ਸਿੰਘ ਦੇ ਪਹਿਰਾਵੇ ਵਾਲੇ ਬੰਦੇ ਫੜੇ ਗਏ ਨੇ, ਇਹ ਦੋਸ਼ ਲੱਗੇ ਨੇ ਕਿ ਨਿਹੰਗ ਮੁਖੀ ਆ ਜਿਹੜਾ ਬਲਵੀਰ ਸਿੰਘ, ਉਹਨੂੰ ਕਤਲ ਕਰਨ ਦੀ ਯੋਜਨਾ ਸੀ, ਉਹਨੂੰ ਬਣਾਉਣ ਦੇ ਵਾਲੇ ਦੋ ਗ੍ਰਿਫ਼ਤਾਰ ਕੀਤੇ ਨੇ। ਕਿਤੇ ਨਾ ਕਿਤੇ ਬੀਜੇਪੀ ਵੀ ਸਿੱਖ ਧਰਮ ਦੇ ਵਿਚ ਪਾਲ ਪਾਉਣ ਦੇ ਚੱਕਰਾਂ ਦੇ ਵਿਚ ਇਕ ਨਿਹੰਗ ਜਥੇਬੰਦੀ ਨੂੰ ਆਪਣੇ ਨਾਲ ਲਾ ਰਹੀ ਹੈ, ਜਿਵੇਂ ਕਾਂਗਰਸ ਲਾਉਂਦੀ ਹੁੰਦੀ ਸੀ, ਕਿ ਬੀਜੇਪੀ ਵੀ ਉਹਨਾਂ ਪੈੜਾਂ ਤੇ ਹੀ ਚੱਲ ਰਹੀ ਹੈ, ਉਹਨਾਂ ਰਸਤਿਆਂ ਤੇ ਹੀ ਚੱਲ ਰਹੀ ਹੈ ਜਿਵੇਂ ਕਾਂਗਰਸ ਚੱਲਦੀ ਸੀ। ਤੁਹਾਨੂੰ ਕਿਵੇਂ ਲੱਗਦੀ ਹੈ ਸਾਰੀ ਖੇਡ ਹੈ ਜਿਹੜੀ ਸਿਆਸਤ ਦੀ? ਪੜਾ ਜੀ, ਕਾਂਗਰਸ ਤਾਂ ਭਾਵੇਂ ਇਹ ਗਲਤੀ ਕਰ, ਤੁਸੀਂ ਵਿਅਕਤ ਤੁਹਾਡੀ ਉਹ ਚੋਦ ਕਰ ਰਿਹਾ, ਉਹ ਨਾਂ ਸੀ ਨਿਹੰਗ ਬਾਬਾ ਸੰਤਾ ਸਿੰਘ, ਸੰਤਾ ਸਿੰਘ ਚ ਵੀ ਵਰਤਦੇ ਸੀ ਤੇ ਹਾਂ, ਤੇ ਜਦੋਂ ਉਹ ਹੈਡਕੁਆਟਰ ਹੈ ਪਟਿਆਲਾ, ਇਸ ਕਰਕੇ ਸੀ ਉਹਨਾਂ ਦਾ ਬਿਲਕੁਲ ਜਿਹੜਾ ਉਹ ਨਿਹੰਗ ਮੁਖੀ ਸੰਤਾ ਸਿੰਘ ਨਿਹੰਗ ਸੀਗਾ, ਉਹਨੂੰ ਚੋਣਾਂ ਦੇ ਦਿਨਾਂ ਚ ਵੀ ਕਾਂਗਰਸ ਜਿਹੜੀ ਸੀ ਵਰਤਦੀ ਹੁੰਦੀ ਸੀ ਅਕਾਲੀਆਂ ਨੂੰ ਗਾਲਾਂ ਕਢਾਉਣ ਲਈ ਉਹਨਾਂ ਦੇ ਜਿੰਗਾਂ ਨੂੰ। ਉਸ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਤਵਾਰਾ ਜੀ ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ ਤਾਂ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿਚ ਗੁੱਸਾ ਸੀ ਤੇ ਜਿਹੜਾ ਉਹ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਨੁਕਸਾਨ ਹੋਇਆ ਸੀ ਉਹਨੂੰ ਮਤਲਬ ਦੁਬਾਰਾ ਬਣਾਉਣ ਲਈ ਇਸੇ ਨਿਹੰਗ ਸੰਤਾ ਸਿੰਘ ਦੀ ਵਰਤੋਂ ਕੀਤੀ ਗਈ ਸੀ ਕਾਂਗਰਸ ਪਾਰਟੀ ਵੱਲੋਂ, ਤੇ ਉਹ ਸੰਤਾ ਸਿੰਘ ਨੇ ਉਹ ਅਕਾਲ ਤਖ਼ਤ ਮੁੜ ਕੇ ਉਸਾਰਤਾ ਸੀ ਸਰਕਾਰ ਦੀ ਸਹਾਇਤਾ ਦੇ ਨਾਲ, ਪੈਸਾ ਧੇਲਾ ਸਭ ਕੁਛ ਸਰਕਾਰ ਵੱਲੋਂ ਆਇਆ ਸੀ ਹਾਂਜੀ। ਤੇ ਪਰ ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ, ਉਹਨੂੰ ਢਾ ਕੇ ਦੁਬਾਰਾ ਬਣਾਇਆ, ਉਹ ਜਿਹੜਾ ਸੰਤਾ ਸਿੰਘ ਦਾ ਬਣਾਇਆ ਸੀ ਦੁਬਾਰਾ ਢਾਇਆ, ਢਾ ਕੇ ਫਿਰ ਦੁਬਾਰਾ ਬਣਾਇਆ। ਚਲੋ ਉਹ ਆਪਣੇ ਥਾਂ ਤੇ ਇੱਕ ਵੱਖਰੀ ਗੱਲ ਆ। ਤੁਸੀਂ ਕਹਿੰਦੇ ਹੋ ਵੀ ਕਾਂਗਰਸ ਇਹਨਾਂ ਨੂੰ ਵਰਤਦੀ ਸੀ, ਪੁਰਾਣਾ ਜੀ ਕਾਂਗਰਸ ਫਿਰ ਵੀ ਇੱਕ ਬੁਰਕਾ ਪਾ ਕੇ ਰੱਖਦੀ ਸੀ ਡੈਮੋਕਰੇਸੀ ਦਾ, ਧਰਮ ਨਿਰਪੱਖਤਾ ਦਾ, ਪਰ ਬੀਜੇਪੀ ਨੇ ਤਾਂ ਉਹ ਧਰਮ ਨਿਰਪੱਖਤਾ ਵਾਲਾ ਬੁਰਕਾ ਹੀ ਪਾੜਤਾ, ਬਲਕਿ ਬੀਜੇਪੀ ਦਾ ਬੀਜੇਪੀ ਦੇ ਜਿਹੜੇ ਲੀਡਰ ਨੇ ਯੋਗੀ ਆਦਿੱਤਿਆਨਾਥ ਨੇ 2 ਦਿਨ ਪਹਿਲਾਂ ਬਿਆਨ ਦਿੱਤਾ, ਕਹਿੰਦਾ ਦੇਸ਼ ਦੀ ਜਿਹੜੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਹਿੰਦਾ ਜਿਹੜੀ ਸਾਡਾ ਮਾਣ ਸਨਮਾਨ ਸੀ ਨਾ ਉਹਨੂੰ ਨੁਕਸਾਨ ਹੀ ਕਹਿੰਦਾ ਕਿ ਸੈਕੂਲਰਿਜ਼ਮ ਵਾਲਿਆਂ ਨੇ ਪਹੁੰਚਾਇਆ, ਕਹਿੰਦਾ ਸੈਕੂਲਰਿਜ਼ਮ ਨੇ ਨੁਕਸਾਨ ਪਹੁੰਚਾਤਾ ਸਾਰੀ ਦੁਨੀਆਂ ਦੇ ਵਿੱਚ, ਸਾਡੇ ਦੇਸ਼ ਨੂੰ, ਸਾਡੇ ਦੇਸ਼ ਦਾ ਮਾਣ ਸਨਮਾਨ ਸੈਕੂਲਰਿਜ਼ਮ ਨੇ ਕਹਿੰਦਾ ਕਿ ਖਰਾਬ ਕੀਤਾ, ਜਦਕਿ ਉਹ ਤਾਂ ਸਿੱਧੇ ਤੌਰ ਤੇ ਧਰਮ ਦੇ ਨਾਂ ਦੀ ਵਰਤੋਂ ਕਰਦੇ ਨੇ, ਸਿੱਧੇ ਤੌਰ ਤੇ ਉਹ ਸਾਰਾ ਕੁਛ ਕਰ ਰਹੇ ਨੇ। ਤੇ ਹੁਣ ਤੁਸੀਂ ਦੇਖੋ ਯੂਪੀ ਦੇ ਵਿੱਚ ਆਹ ਚੱਲ ਰਿਹਾ ਵਾ ਕੁੰਭ ਦਾ ਮੇਲਾ ਸ਼ੁਰੂ ਹੋ ਗਿਆ, ਕੁੰਭ ਦੇ ਇਸ਼ਨਾਨ ਸ਼ੁਰੂ ਹੋ ਗਏ ਨੇ, ਤੇ ਉਹ ਜਿਹੜੇ ਇਸ਼ਨਾਨ ਨੇ ਉਹਦੇ ਪ੍ਰਬੰਧ ਕਰਨ ਸਰਕਾਰ ਲੱਗੀ ਹੋਈ ਆ। ਪਿਛਲੀ ਵਾਰੀ ਵੀ ਬਹੁਤ ਪੈਸਾ ਖਰਚਿਆ ਸੀ, ਹੁਣ ਵੀ ਜਿੰਨਾ ਪੈਸਾ ਇਸ ਕੰਮ ਤੇ ਖਰਚਿਆ ਜਾ ਰਿਹਾ ਉਹ ਤੀਜਾ ਹਿੱਸਾ ਯੂਪੀ ਦੀ ਸਿੱਖਿਆ ਦੇ ਉੱਤੇ ਖਰਚ ਕੀਤਾ ਜਾ ਰਿਹਾ, ਯਾਨੀ ਜਿੰਨਾ ਉੱਥੋਂ ਦੀ ਪੜ੍ਹਾਈ ਦੇ ਉੱਤੇ ਕੁੱਲ ਖਰਚਾ ਕਰਨਾ ਵਾ ਉਦੋਂ 3 ਗੁਣਾ ਜ਼ਿਆਦਾ ਨਹਾਉਣ ਤੇ ਕਰ ਦੇਣਾ ਵਾ ਜਿਹੜਾ ਇਸ਼ਨਾਨ ਹੋਣਾ ਵਾ। ਸੋ ਇਹਨੂੰ ਆਪਾਂ ਛੱਡੀ ਪੜਾ ਜੀ, ਮੈਂ ਇੱਕ ਗੱਲ ਭੁੱਲ ਗਿਆ ਉਦੋਂ ਜਾਂਦੇ ਜਾਂਦੇ ਉਹਦੇ ਚ, ਜਿਹੜੀ ਆਪਾਂ ਡੈਮੋਕ੍ਰੇਟ ਜਿਹੜੀ ਅਧੂਰੀ ਡੈਮੋਕ੍ਰੇਸੀ ਦੀ ਗੱਲ ਕਰਦੇ ਆ ਉਹਦੇ ਚ ਮੈਂ ਇੱਕ ਗੱਲ ਬੜੀ ਬੜਾ ਵੱਡਾ ਮੁੱਦਾ ਸੀ ਉਹ ਮੈਥੋਂ ਰਹਿ ਗਿਆ, ਹਾਲਾਂਕਿ ਹੋਰ ਵੀ ਬਹੁਤ ਸਾਰੀਆਂ ਗੱਲਾਂ ਰਹਿ ਗਈਆਂ ਨੇ ਪਰ ਇਹ ਬਹੁਤ ਵੱਡਾ ਮੁੱਦਾ। ਉਹ ਵੱਡਾ ਮੁੱਦਾ ਇਹ ਆ ਵੀ ਚੋਣ ਪ੍ਰਕਿਰਿਆ ਇੰਨੀ ਮਹਿੰਗੀ ਕਰਤੀ ਆ ਵੀ ਹੁਣ ਆਮ ਬੰਦਾ ਜਾਂ ਇਹ ਕਹਿ ਲਓ ਵੀ ਦੇਸ਼ ਦੇ 90% ਲੋਕ ਚੋਣਾਂ ਚ ਖੜੇ ਹੋਣ ਬਾਰੇ ਜਾਂ ਚੋਣ ਲੜਨ ਬਾਰੇ ਸੋਚ ਵੀ ਨਹੀਂ ਸਕਦੇ,
ਕਿਉਂਕਿ ਐਮ ਐਲ ਏ ਦੀ ਚੋਣ ਲੈਣ ਲਈ ਖਰਚਾ 40 ਲੱਖ ਤਾਂ ਆ ਤੇ ਐਮ ਪੀ ਦੀ ਚੋਣ ਲੈਣ ਵਾਸਤੇ 50-55 ਲੱਖ ਜਾਂ 70 ਲੱਖ ਤਾਂ ਆ। ਤੋ ਹੁਣ ਜਿਹਦੇ ਕੋਲ 70 ਲੱਖ ਹੋਊ ਇੱਕ ਨੰਬਰ ਦਾ ਪੈਸਾ ਉਹੀ ਐਮ ਪੀ ਦੀ ਚੋਣ ਲੜਨ ਬਾਰੇ ਸੋਚੂ, ਜਿਹਦੇ ਕੋਲ 50 ਲੱਖ ਹੋਊ ਘੱਟੋ ਘੱਟ ਉਹ ਐਮ ਐਲ ਏ ਦੀ ਚੋਣ ਲੜਨ ਬਾਰੇ ਸੋਚੂ। ਹਾਲਾਂਕਿ ਖਰਚੇ ਇੰਨੇ ਨੀ ਹੁੰਦੇ, ਖਰਚੇ ਤੈਨੂੰ ਵੀ ਕਿਤੇ ਜਾਣੇ ਹੁੰਦੇ ਨੇ, ਪਰ ਇਹ ਵੀ ਤਾਂ ਇੱਕ ਵੱਡਾ ਕੰਮ ਆ ਵੀ ਆਮ ਬੰਦਾ ਚੋਣਾਂ ਲੜਨ ਬਾਰੇ ਸੋਚ ਵੀ ਨਹੀਂ ਸਕਦਾ। ਸੋ ਇਸ ਕਰਕੇ ਜਿਹੜਾ ਆਮ ਲੋਕਾਂ ਦਾ ਇਹਨਾਂ ਚੋਣ ਪ੍ਰਕਿਰਿਆ ਤੋਂ ਹੀ ਦੂਰ ਹੋ ਜਾਣਾ ਇਹਦੇ ਡੈਮੋਕ੍ਰੇਸੀ ਲਈ ਇੱਕ ਵੱਡੀ ਤੇ ਘਾਤਕ ਸੱਟ ਹੈ ਮੈਂ ਸਮਝਦਾ। ਸੋ ਜਿਹੜਾ ਰਾਜਨੀਤਿਕ ਪਾਰਟੀਆਂ ਵੱਲੋਂ ਧਾਰਮਿਕ ਆਗੂਆਂ ਨੂੰ ਵਰਤਣਾ, ਧਾਰਮਿਕ ਸੰਸਥਾਵਾਂ ਨੂੰ ਵਰਤਣਾ, ਤਾਂ ਜਿਹੜੀ ਹੁਣ ਤੁਸੀਂ ਗੱਲ ਕਰਕੇ ਹਟੇ ਹੋ ਵੀ ਉਹ ਦਿੱਲੀ ਦੇ ਉਹ ਪੰਜਾਬ ਤੋਂ ਨੀ ਫੜੇ ਜੀ ਲੈਂਗੇ ਜਿਹੜੇ ਨੇ ਉਹ ਦਿੱਲੀ ਤੋਂ ਫੜੇ ਨੇ, ਜਿਹੜੇ ਦੋ ਜਣੇ ਫੜੇ ਨੇ ਉਹਨਾਂ ਦਾ ਵਿਦੇਸ਼ਾਂ ਤੋਂ ਗਿਆ ਹੋਇਆ ਸੀ ਨਹੀਂ ਜਵਾਣਾ ਜੀ ਦੋ ਤੁਸੀਂ ਰਲ ਘੱਟ ਨਾ ਕਰਿਆ ਕਰੋ ਦੋ ਗੱਲਾਂ ਨੂੰ। ਜਿਹੜਾ ਵਿਦੇਸ਼ ਆ ਉਹ ਹਾਲੈਂਡ ਦਾ ਵਾ, ਹਾਲੈਂਡ ਦਾ ਮੇਰੀ ਗੱਲ ਤਾਂ ਤੁਹਾਡਾ ਜੀ ਤੁਸੀਂ ਦੋ ਐਂ ਕਿਉਂ ਕਰਦੇ ਹੋ, ਐਂ ਜਿੱਦ ਨਾ ਕਰਿਆ ਕਰੋ ਮੇਰੀ ਗੱਲ ਤੁਸੀਂ ਕਲੀਅਰ ਕਰ ਰਹੇ ਨਾ, ਮੈਂ ਤਾਂ ਜਿੱਦ ਨੀ ਕਰ ਰਿਹਾ, ਸੁਣੋ ਜਿਹੜਾ ਉਹ ਹਾਲੈਂਡ ਵਾਲੇ ਦੀ ਗੱਲ ਤੁਸੀਂ ਕਰਦੇ ਹੋ ਉਹ ਅੱਜ ਕੱਲ ਇੰਗਲੈਂਡ ਦੇ ਵਿੱਚ ਸੈਟਲ ਹੈ ਤੇ ਪਰ ਉਹ ਨਿਵਾਸੀ ਸਿਟੀਜ਼ਨ ਉਹ ਹਾਲੈਂਡ ਦਾ ਉਹਨੂੰ ਛੁੱਟੀ ਹੈ ਯੂਰਪ ਦੇ ਵਿੱਚ ਕਿਤੇ ਵੀ ਜਾ ਸਕਦੀ ਤਾਂ ਉੱਥੇ ਸੈਟਲ ਆ ਉਹ। ਹੁਣ ਤੁਹਾਡਾ ਵੀ ਆਪ ਹੀ ਇਸ਼ੂ ਆ ਹੁਣ ਆ ਕੋਈ ਮੁੱਦਾ ਜਿਹੜਾ ਤੁਸੀਂ ਵਿੱਚ ਫਸਾ ਲਿਆ, ਇਹ ਤਾਂ ਕੋਈ ਮੁੱਦਾ ਨਹੀਂ ਹੈ ਇਹਨੂੰ ਕਹਿੰਦੇ ਵਿੱਚ ਫਸਾ ਲਿਆ। ਮੈਂ ਗੱਲ ਜਿਹੜੀ ਕਰ ਆਪਾਂ ਉਹਨੂੰ ਉਹ ਉਹ ਜਿਹੜਾ ਫੜਿਆ ਲਿੰਗ ਜਿਹੜਾ ਲਿੰਗ ਬਾਣੇ ਦੇ ਵਿੱਚ ਫੜਿਆ ਦੋ ਜਣੇ ਫੜੇ ਨੇ ਉਹ ਫੜੇ ਨੇ 26 ਜਨਵਰੀ ਦੀਆਂ ਘਟਨਾਵਾਂ ਨਾਲ ਜੋੜ ਕੇ, ਕਿਉਂਕਿ ਇਹ ਉਹੀ ਲਿੰਗ ਆ ਜਿਹੜਾ ਉੱਥੇ ਕਿਰਪਾਨ ਨਹੀਂ ਉਹੀ ਨਾ ਤੁਸੀਂ ਕਹਿ ਰਹੇ ਤੁਸੀਂ ਗੱਲ ਤਾਂ ਕਰ ਰਹੇ ਬਲਵੀਰ ਸਿੰਘ ਦੇ ਹਮਲੇ ਦੀ, ਤੁਸੀਂ ਨਾਲੇ ਉਹਨੂੰ ਉਹਦੇ ਨਾਲ ਜੋੜੀ ਜਾਂਦੇ ਹੋ ਨਾਲੇ 26 ਜਨਵਰੀ ਦਾ ਜੋੜੀ ਜਾਂਦੇ ਤੇ ਦੋ ਘਟਨਾਵਾਂ। ਉਹ ਬਲਵੀਰ ਸਿੰਘ ਤੇ ਉਹਨਾਂ ਨੂੰ ਇਹ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਇਹ ਬਲਵੀਰ ਸਿੰਘ ਦੇ ਉੱਤੇ ਵੀ ਪਲਾਨ ਜੀ ਕਿਉਂ ਜਦ ਕਰਦੇ ਹੋ ਨਹੀਂ ਗਲਤ ਹੈ ਚਲੋ ਚਲੋ ਜਿਹੜਾ ਬੰਦਾ ਬਲਵੀਰ ਸਿੰਘ ਦੇ ਮਾਮਲੇ ਚ ਫੜਿਆ ਵਾ ਕੱਲ ਸੁਣ ਲੋ ਇਹ ਦੋ ਬੰਦੇ ਜਿਹੜੇ ਫੜੇ ਨੇ ਉਹ ਹੋਰ ਨੇ ਉਹ 26 ਜਨਵਰੀ ਦੀ ਘਟਨਾ ਨਾਲ ਸੰਬੰਧਿਤ ਫੜੇ ਨੇ। ਜਿਹੜੇ ਕੱਲ ਫੜੇ ਨੇ ਦੋ ਜਣੇ ਮੱਧ ਪ੍ਰਦੇਸ਼ ਚੋਂ ਦੋ ਹਥਿਆਰ ਲੈ ਕੇ ਵਾਪਸ ਆਏ ਨੇ ਉਹਨਾਂ ਚੋਂ ਤੱਕ ਬੰਦਾ ਜਿਹੜਾ ਜੁਝਾਰ ਸਿੰਘ ਆ ਉਹ ਤਾਂ ਪਹਿਲਾਂ ਹੀ ਪੈਰੋਲ ਦੇ ਉੱਤੇ ਆਇਆ ਹੋਇਆ ਵਾ ਜੇਲ੍ਹ ਦੇ ਵਿੱਚੋਂ ਉਹ ਤਾਂ ਪੈਰੋਲ ਦੇ ਉੱਤੇ ਆਇਆ ਹੋਇਆ ਵਾ ਜੇਲ੍ਹ ਦੇ ਵਿੱਚੋਂ ਤੇ ਉਹਦੀ ਮਾਂ ਹਾਲੇ ਵੀ ਉਮਰ ਕੈਦ ਕੱਟ ਰਹੀ ਆ ਉਹਦੀ ਮਾਂ ਵੀ ਉਮਰ ਕੈਦ ਕੱਟ ਰਹੀ ਆ। ਉਹਨਾਂ ਬੰਦਿਆਂ ਨੇ ਬਲਵੀਰ ਸਿੰਘ ਨੂੰ ਮਾਰਨ ਦੀ ਯੋਜਨਾ ਸਰਕਾਰ ਦੀ ਕਹਿਣ ਮੁਤਾਬਕ ਮੈਨੂੰ ਨੀ ਪਤਾ ਉਹ ਸੱਚੀ ਆ ਗੱਲ ਝੂਠੀ ਆ ਸਰਕਾਰ ਦੇ ਕਹਿਣ ਮੁਤਾਬਕ ਉਹ ਦੋਨੋਂ ਬੰਦੇ ਹੋਲੇ ਮਹੱਲੇ ਦੇ ਉੱਤੇ ਜਿਹੜਾ ਮੂਹਰੇ ਆ ਰਿਹਾ ਹੋਲਾ ਮਹੱਲਾ ਇਸ ਹੋਲੇ ਮਹੱਲੇ ਦੇ ਉੱਤੇ ਬਲਵੀਰ ਸਿੰਘ ਦੇ ਕਤਲ ਦੀ ਯੋਜਨਾ ਬਣਾ ਰਹੇ ਸੀ ਉਹਦੇ ਲਈ ਉਹ ਦੋ ਹਥਿਆਰ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਨੇ ਉਹਦਾ 26 ਜਨਵਰੀ ਦੀਆਂ ਘਟਨਾਵਾਂ ਨਾਲ ਕੋਈ ਤਾਲੁਕ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਸੀ ਗਿੱਲ ਸਾਹਿਬ ਵੀ ਕਿਵੇਂ ਨਿਹੰਗ ਜਥੇਬੰਦੀਆਂ ਨੂੰ ਖਾਸ ਕਰਕੇ ਬਾਬਾ ਬਲਵੀਰ ਸਿੰਘ ਨੂੰ ਆਪਣੇ ਨਾਲ ਲਾਉਣ ਦੀ ਸਰਕਾਰ ਦੀ ਸਾਜਿਸ਼ ਵੀ ਉਹਨੂੰ ਇਹ ਕਹਿ ਦੇਣਾ ਜਿਹੜੇ ਬੰਦੇ ਕੋਸ਼ਿਸ਼ ਸੀ ਇੱਕ ਕਿਸੇ ਦੀ ਆਪਣੇ ਨਾਲ ਲਾਉਣ ਤੁਹਾਡੀ ਗੱਲ ਨੂੰ ਜੀ ਮੇਰਾ ਇਹ ਮਤਲਬ ਸੀ ਬਸ ਪਰ ਤੁਸੀਂ ਤੁਹਾਡਾ ਜੀ ਨਹੀਂ ਤੁਸੀਂ ਉਹ ਫਿਰ ਮਤਲਬ ਨੂੰ ਤੁਸੀਂ ਉਹਦੇ ਨਾਲ ਲੈ ਲਾ ਜੋੜੋ ਉਹ ਜਿਹੜਾ ਹਾਲੈਂਡ ਵਾਲਾ ਫੜਿਆ ਉਹਦੇ ਨਾਲ ਮੈਂ ਕਿਹਾ ਹਾਲੈਂਡ ਵਾਲੇ ਦੀ ਗੱਲ ਬੋਲਣ ਲੱਗਿਆ ਨਹੀਂ ਨਹੀਂ ਜਦੋਂ ਮੈਂ ਬੋਲਣ ਲੱਗਿਆ ਤੁਸੀਂ ਸ਼ੁਰੂ ਤੁਸੀਂ ਉਦੋਂ ਲੱਤ ਹੇੜਾਤੀ ਵਿੱਚ ਹਰ ਗੱਲ ਦੇ ਵਿੱਚ ਗਲਤ ਬੋਲ ਰਹੇ ਹਰ ਗੱਲ ਦੇ ਵਿੱਚ ਤੁਹਾਡੀ ਇਹ ਗੱਲ ਆਉਂਦੀ ਤੁਸੀਂ ਕਹਿ ਰਹੇ ਸੀ ਨਾ ਵੀ ਉਹ ਗਲਤ ਤੁਸੀਂ ਆਪਣੀ ਗੱਲ ਪੂਰੀ ਕਰੋ ਜੀ ਜਿਹੜੇ ਉਹ ਹਾਲੈਂਡ ਵਾਲਾ ਫੜਿਆ ਉਹਦਾ ਸੰਬੰਧ ਬਲਵੀਰ ਸਿੰਘ ਬਾਬੇ ਨਾਲ ਕੋਈ ਤਾਲੁਕ ਨਹੀਂ ਉਹ 26 ਜਨਵਰੀ ਦੀ ਘਟਨਾ ਨਾਲ ਸੰਬੰਧਿਤ ਕਿਲਾ ਜਿਹੜੀ ਲਾਲ ਕਿਲੇ ਤੇ ਵਾਪਰੀ ਆ ਉਹਦੇ ਨਾਲ ਸੰਬੰਧਿਤ ਇਹ ਜਿਹੜੇ ਦੋ ਬੰਦੇ ਫੜੇ ਨੇ ਇਹ ਆਲਰੇਡੀ ਇੱਥੇ ਜਿਹੜੇ ਕਤਲ ਹੋਏ ਸੀ ਪਟਿਆਲੇ ਦੇ ਵਿੱਚ ਪਹਿਲਾਂ ਉਹਨਾਂ ਕਤਲਾਂ ਨਾਲ ਸੰਬੰਧਿਤ ਉਹ ਪਹਿਲਾਂ ਹੀ ਸਜ਼ਾ ਭੁਗਤ ਰਿਹਾ ਵਾ ਤੇ ਉਹ ਪੈਰੋਲ ਤੇ ਆਇਆ ਹੋਇਆ ਵਾ ਤੇ ਉਹਨੇ ਆਪਦੇ ਇੱਕ ਹੋਰ ਸਾਥੀ ਨੂੰ ਨਾਲ ਲੈ ਕੇ ਹਥਿਆਰ ਲਿਆਂਦੇ ਨੇ ਮੱਧ ਪ੍ਰਦੇਸ਼ ਤੋਂ ਪੁਲਿਸ ਦੇ ਕਹਿਣ ਮੁਤਾਬਕ ਤਾਂ ਕਿ ਉਹ ਹੋਲੇ ਮਹੱਲੇ ਵੇਲੇ ਇਹ ਬਲਵੀਰ ਸਿੰਘ ਬਾਬੇ ਦਾ ਕਤਲ ਕਰ ਸਕਣ। ਇਹ ਇੱਕ ਅੱਡ ਘਟਨਾ ਵਾ ਦੂਜੀ ਘਟਨਾ ਅਲੱਗ ਹੈ ਮੈਂ ਤਾਂ ਕਹਿੰਦਾ ਵਾ ਦੋਨਾਂ ਨੂੰ ਰਲਗੱਡ ਨਾ ਕਰੋ ਤੁਸੀਂ ਰਲਗੱਡ ਕਰਦੇ ਸੀ ਮੈਂ ਤਾਂ ਟੋਕਿਆ ਚਲੋ
ਇਹ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਬਾਬੇ ਬਲਵੀਰ ਨੂੰ ਆਪਦੇ ਨਾਲ ਲਾਉਣ ਦੀ ਬੀਜੇਪੀ ਦੇ ਯਤਨ ਹੋ ਸਕਦੇ ਨੇ, ਇਹ ਹੋ ਸਕਦੇ ਆ, ਇਹਦੇ ਚ ਕੋਈ ਸ਼ੱਕ ਨਹੀਂ। ਉਹ ਕਿਸੇ ਨੂੰ ਵੀ ਕਿਸੇ ਵੀ ਇਸ ਤਰ੍ਹਾਂ ਦੀ ਜਿਹੜੀਆਂ ਏਜੰਸੀਆਂ ਰਾਹੀਂ ਵਰਤੋਂ ਕਰਕੇ ਕਿਸੇ ਨੂੰ ਵੀ ਉਹ ਆਪਣੇ ਨਾਲ ਜੋੜਨ ਲਈ ਉਹਦੀ ਵਰਤੋਂ ਕਰਨ ਲਈ ਕੋਈ ਵੀ ਹੱਥਕੰਡਾ ਬੀਜੇਪੀ ਅਪਣਾ ਸਕਦੀ ਆ, ਇਹਦੇ ਚ ਕੋਈ ਸ਼ੱਕ ਨਹੀਂ ਹੈ। ਇਹ ਤੁਹਾਡਾ ਕਥਨ ਬਿਲਕੁਲ ਜਾਇਜ਼ ਆ ਵੀ ਨਿਹੰਗ ਮੁਖੀ ਨੂੰ ਆਪਦੇ ਨਾਲ ਜੋੜਨ ਵਾਸਤੇ ਉਹ ਇਹਦੀ ਵਰਤੋਂ ਕਰ ਸਕਦੇ ਆ। ਮੈਂ ਤਾਂ ਸ਼ੁਰੂ ਚ ਕਿਹਾ ਸੀਗਾ ਵੀ ਬਾਬਾ ਬਲਵੀਰ ਸਿੰਘ ਨੂੰ ਇਹਦੇ ਵਿਚ ਘਸੋੜਿਆ ਹੀ ਤਾਂ ਗਿਆ, ਉਹਨੂੰ ਨਾਲ ਹੀ ਤਾਂ ਹੀ ਲਾਇਆ ਗਿਆ, ਉਹਨੂੰ ਉਭਾਰਨ ਦੀ ਕੀ ਲੋੜ ਸੀ ਇਹਨਾਂ ਨੂੰ? ਕਿਉਂ ਕਿਉਂ ਉਹਨਾਂ ਨੇ ਇਸ ਗੱਲ ਨੂੰ ਉਭਾਰਿਆ ਸੀ ਜਿਹੜੀਆਂ ਖੁਫੀਆ ਏਜੰਸੀਆਂ ਨੇ ਬਾਬਾ ਬਲਵੀਰ ਨੂੰ ਮਾਰਨ ਦੀ ਹੱਤਿਆ? ਕਿਉਂ ਉਹਨਾਂ ਕੋਲ ਤਾਂ ਸਾਰਾ ਕੁਛ ਹੁੰਦਾ ਹੀ, ਖੈਰ ਆਪਾਂ ਨੇ ਉਹ ਵਿਸ਼ੇ ਤੇ ਨਹੀਂ ਜਾਣਾ, ਸਾਡਾ ਅੱਜ ਦਾ ਵਿਸ਼ਾ ਨਹੀਂ ਹੈਗਾ। ਜਿਹੜੀ ਮੇਨ ਗੱਲ ਹੈ ਹੁਣ ਉਹ ਗੱਲ ਹੈਗੀ ਹੈ ਕਿਸਾਨ ਅੰਦੋਲਨ ਦੀ। 12 ਮਾਰਚ ਤੁਹਾਡੇ ਕੋਲ ਅੱਜ ਹੋ ਚੁੱਕੀ ਹੈ, ਹੁਣ ਤੋਂ ਮਗਰੋਂ ਕਲਕੱਤੇ ਦੇ ਵਿਚ ਇਕ ਪ੍ਰੈਸ ਕਾਨਫਰੰਸ ਜਿਹੜੀ ਉਹਦੇ ਵਿਚ ਹੋਈ ਹੈ, ਪ੍ਰੈਸ ਕਾਨਫਰੰਸ ਦੇ ਵਿਚ ਹੋਣੀ ਹੈ ਜਾਂ ਹੋਈ ਹੈ, ਉਹਦੇ ਵਿਚ ਜਿਹੜਾ ਰੋਡ ਮਾਰਚ ਹੈ ਤੇ ਉਹਦੇ ਉਤੇ ਕੀ ਹੋਊਗਾ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ? ਤੇ ਰਾਜੇਵਾਲ ਸਾਹਿਬ ਵੀ ਉਥੇ ਪਹੁੰਚੇ ਹੋਏ ਨੇ ਤੇ ਹੋਰ ਬੜੇ ਵੱਡੇ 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 ਲੀਡਰ ਪਹੁੰਚੇ ਹੋਏ ਨੇ, ਕਾਦੀਆ ਸਾਹਿਬ ਜਿਹੜੇ ਨੇ ਉਹਨਾਂ ਨੇ ਵੀ ਆ ਕੇ ਪ੍ਰੈਸ ਦੇ ਵਿਚ ਆਪਣੇ ਬਿਆਨ ਦਿੱਤੇ ਨੇ, ਤੇ ਇਸੇ ਤਰ੍ਹਾਂ ਜਿਹੜੇ ਨੇ ਟਕੈਤ ਸਾਹਿਬ ਵੀ ਉਥੇ ਪਹੁੰਚਣਗੇ। ਤੁਹਾਨੂੰ ਕਿਵੇਂ ਲੱਗਦਾ ਜਿਹੜੀ ਅੱਜ ਦਾ ਜਿਹੜਾ 12 ਤਰੀਕ ਦਾ ਕਲਕੱਤੇ ਦੇ ਵਿਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹਾ ਜਿਹਾ ਅੰਦੋਲਨ ਅੱਜ ਹੋਊਗਾ, ਜੋ ਸੁਨੇਹਾ ਉਥੇ ਜਾਊਗਾ, ਉਹ ਕੀ ਆਪਣੇ ਆਪ ਦੇ ਚੋਣ ਲੈ ਕੇ ਆਊਗਾ 5 ਸੂਬਿਆਂ ਦੀ ਇਲੈਕਸ਼ਨ ਦੇ ਵਿਚ? ਆਪਣਾ ਪ੍ਰੋਗਰਾਮ ਖਤਮ ਹੋਣ ਤੋਂ ਤਕਰੀਬਨ 4 ਘੰਟੇ ਬਾਅਦ, ਆਪਣੇ ਪ੍ਰੋਗਰਾਮ ਦੀ ਸਮਾਪਤੀ ਤੋਂ ਤਕਰੀਬਨ 4 ਘੰਟੇ ਬਾਅਦ ਕਲਕੱਤੇ ਦੇ ਵਿਚ ਜਿਹੜੀ ਪ੍ਰੈਸ ਕਲੱਬ ਹੈ ਉਥੇ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਆਗੂ ਪੰਜਾਬ ਤੋਂ ਗਏ ਨੇ ਸੰਯੁਕਤ, ਉਹ ਪੰਜਾਬ ਦੇ ਨਹੀਂ ਹੈ ਵੈਸੇ, ਉਹਨੂੰ ਪੰਜਾਬ ਨਾਲ ਨਾ ਜੋੜੀਏ, ਉਹ ਸੰਯੁਕਤ ਕਿਸਾਨ ਮੋਰਚੇ ਦੇ ਉਹਨਾਂ ਨੂੰ ਨਾਂ ਦਿੱਤਾ ਗਿਆ ਕਿਸਾਨ ਦੂਤ, ਉਹਨਾਂ ਨੂੰ ਕਿਸਾਨ ਦੂਤ ਦਾ ਨਾਂ ਦਿੱਤਾ ਗਿਆ, ਤੇ ਉਹ ਜਿਹੜੇ ਕਿਸਾਨ ਦੂਤ ਬਣ ਕੇ ਕਿਸਾਨਾਂ ਦਾ ਸੁਨੇਹਾ ਲੈ ਕੇ, ਕਿਸਾਨਾਂ ਦਾ ਇੱਕ ਚਿੱਠੀ ਲੈ ਕੇ, ਸੰਯੁਕਤ ਮੋਰਚੇ ਦੀ ਇੱਕ ਚਿੱਠੀ ਲੈ ਕੇ ਬੰਗਾਲ ਦੇ ਕਿਸਾਨਾਂ ਨੂੰ ਸੁਨੇਹਾ ਦੇਣ ਤੁਰੇ ਨੇ, ਉਹ ਕੱਲ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਇੱਥੋਂ ਬਾਈ ਏਅਰ ਉੱਥੇ ਗਏ ਨੇ ਕਲਕੱਤੇ, ਤੇ ਕੱਲ ਸ਼ਾਮੀ ਉਹ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਗਏ ਸੀ, ਉਹ ਆਪਾਂ ਤਸਵੀਰਾਂ ਦੇਖ ਵੀ ਲਈਆਂ ਨੇ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ, ਹਰਮੀਤ ਸਿੰਘ ਕਾਦੀਆਂ ਜਿਹੜੇ ਕਾਦੀਆਂ ਧੜੇ ਨਾਲ ਸੰਬੰਧ ਰੱਖਦੇ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਡਾਕਟਰ ਦਰਸ਼ਨਪਾਲ ਤੇ ਆਲ ਇੰਡੀਆ ਕਿਸਾਨ ਸਭਾ ਦੇ ਆਗੂ ਹਨਨ ਮੁੱਲਾ, ਇਹ ਜਿਹੜੇ ਹਨਨ ਮੁੱਲਾ ਦੇ ਹੈ ਵੀ ਬੰਗਾਲ ਦੇ ਹੀ ਨੇ ਇਹ, ਪਰ ਕਿਉਂਕਿ ਦਿੱਲੀ ਤੋਂ ਗਏ ਨੇ ਇਹ ਸੰਯੁਕਤ ਮੋਰਚੇ ਵੱਲੋਂ ਗਏ ਨੇ, ਇਹ ਸਾਰੇ ਕਿਸਾਨ ਆਗੂ, ਤੇ ਨਾਲ ਹੀ ਇੱਕ ਹੋਰ ਜਿਹੜਾ ਪ੍ਰੋਫੈਸਰ ਮਨਜੀਤ ਸਿੰਘ ਜਿਹੜਾ ਕਿਸੇ ਵੇਲੇ ਆਮ ਆਦਮੀ ਪਾਰਟੀ ਚ ਵੀ ਸਰਗਰਮ ਰਿਹਾ, ਅੱਜ ਕੱਲ ਉਹ ਜਿਹੜਾ ਜੋਗਿੰਦਰ ਯਾਦਵ ਦੀ ਜਥੇਬੰਦੀ ਆ ਸਵਰਾਜ, ਉਹਦੇ ਵਿੱਚ ਉਹ ਕੰਮ ਕਰਦਾ ਹੈ, ਤੇ ਉਹ ਵੀ ਗਿਆ ਵਾ, ਹਾਲਾਂਕਿ ਉਹ ਵੱਖਰੇ ਤੌਰ ਤੇ ਗਿਆ, ਤੇ ਪ੍ਰੋਫੈਸਰ ਮਨਜੀਤ ਸਿੰਘ, ਇਹ ਸਾਰੇ ਆਗੂ ਉੱਥੇ ਗਏ ਨੇ। ਪਹਿਲਾਂ ਜੀ ਅੱਜ ਇਹ ਸਭ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕਰਨਗੇ, ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਕਿਸਾਨ ਦੂਤ ਗੱਡੀਆਂ ਦੇ ਉੱਤੇ ਮਾਰਚ ਕਰਕੇ ਗਾਂਧੀ ਦੇ ਬੁੱਤ ਤੱਕ ਜਾਣਗੇ, ਤੇ ਉੱਥੇ ਜਾ ਕੇ ਕਿਸਾਨਾਂ ਨੂੰ ਇੱਕ ਸੰਦੇਸ਼ ਦੇਣਗੇ, ਤੇ ਬੰਗਾਲ ਦੇ ਲੋਕਾਂ ਨੂੰ ਸੱਦਾ ਦੇਣ ਵਾਸਤੇ ਉਹਦਾ ਨਾਰਾ ਇਹ ਦਿੱਤਾ, ਬੀਜੇਪੀ ਨੂੰ ਵੋਟ ਨਹੀਂ ਸਜ਼ਾ ਦਿਓ, ਇਹ ਇਹ ਨਾਰਾ ਲੈ ਕੇ ਭਾਜਪਾ ਨੂੰ ਵੋਟ ਨਹੀਂ ਸਜ਼ਾ ਦਾ ਨਾਰਾ ਗੂੰਜੂਗਾ ਹੁਣ ਕਲਕੱਤੇ ਦੀਆਂ ਸੜਕਾਂ ਦੇ ਉੱਤੇ। 12 ਤਰੀਕ ਨੂੰ ਜਾਂਦੀ ਅੱਜ ਪ੍ਰੈਸ ਕਾਨਫਰੰਸ ਤੋਂ ਬਾਅਦ ਉੱਥੇ ਜਿਹੜੀ ਰਾਮਲੀਲਾ ਮੈਦਾਨ ਹੈ ਟਵਾਣਾ ਜੀ, ਉਹਦੇ ਚ ਅੱਜ ਕਿਸਾਨ ਮਹਾਂਪੰਚਾਇਤ, ਕਿਸਾਨ ਮਜ਼ਦੂਰ ਮਹਾਂਪੰਚਾਇਤ ਜਿਹੜੀ ਆ ਉਹ ਕੀਤੀ ਜਾਊਗੀ, ਉੱਥੇ ਆਗੂ ਜਿਹੜੇ ਸੰਬੋਧਨ ਕਰਨਗੇ। ਇੱਕ ਜੱਥਾ ਆਲਰੇਡੀ ਉੱਥੇ ਗਿਆ ਹੋਇਆ ਸੀ, ਉਹਨਾਂ ਚੋਂ ਕੁਛ ਆਗੂ ਕੱਲ ਵਾਪਸ ਆ ਗਏ ਨੇ ਤੇ ਬਾਕੀ ਦੇ ਆ ਜਾਣਗੇ। ਟਵਾਣਾ ਜੀ ਜਿਹੜਾ ਕੱਲ ਇਹ ਕਿਸਾਨ ਆਗੂਆਂ ਨੇ ਚੰਡੀਗੜ੍ਹ ਦੇ ਵਿੱਚ ਐਲਾਨ ਕੀਤਾ, ਉਹਨਾਂ ਨੇ ਇਹ ਐਲਾਨ ਕੀਤਾ ਉੱਥੇ 294 ਸੀਟਾਂ ਨੇ ਟਵਾਣਾ ਜੀ, 294 ਸੀਟਾਂ ਦੇ ਉੱਤੇ ਚੋਣ ਹੋਣੀ ਆ, ਤੇ 294 ਗੱਡੀਆਂ ਦਾ ਜੱਥਾ, 294 ਗੱਡੀਆਂ ਦਾ ਕਾਫਲਾ, ਉਹਨੂੰ ਹਰੀ ਝੰਡੀ ਦਿਖਾ ਕੇ ਕੱਲ ਜਿਹੜਾ ਅੱਜ ਉੱਥੋਂ ਤੋਰਿਆ ਜਾਊਗਾ, ਉਹ ਹਰ ਹਲਕੇ ਦੇ ਵਿੱਚ ਦੌਰਾ ਕਰਨਗੇ, ਹਰ ਹਲਕੇ ਦੇ ਵਿੱਚ, ਤੇ ਕੱਲ ਨੂੰ 13 ਮਾਰਚ ਨੂੰ ਮਾਓ ਰੋਡ ਦੇ ਉੱਤੇ ਸਵੇਰੇ ਮਹਾਂਪੰਚਾਇਤ ਹੋਊਗੀ, ਤੇ ਇਸੇ ਸ਼ਾਮ ਨੂੰ 4 ਵਜੇ ਨੰਦੀ ਗ੍ਰਾਮ ਦੇ ਵਿੱਚ ਮਹਾਂਪੰਚਾਇਤ ਹੋਊਗੀ, ਜਿੱਥੋਂ ਬੀਬੀ ਮਮਤਾ ਬੈਨਰਜੀ ਚੋਣ ਲੜ ਰਹੀ ਆ, ਤੇ ਜਿਹੜੇ
ਟਕੈਤ ਸਾਹਿਬ ਦੇ ਰਕੇਸ਼ ਟਕੈਤ ਜੀ ਉਹ ਵੀ ਕੱਲ ਨੂੰ ਇੱਥੇ ਪਹੁੰਚ ਜਾਣਗੇ ਤੇ ਹੋਰ ਵੀ ਇੱਕ ਦੋ ਆਗੂ ਜਾਣਗੇ। ਫਿਰ 14 ਮਾਰਚ ਨੂੰ ਤੁਹਾਡਾ ਜੀ ਨੰਦੀਗ੍ਰਾਮ ਦੇ ਨੇੜੇ ਹੀ ਆ ਸੰਗਰੂਰ, ਬਿਲਕੁਲ ਨਾਲ ਲੱਗਦਾ। 14 ਮਾਰਚ ਨੂੰ ਸਵੇਰੇ ਸੰਗਰੂਰ ਦੇ ਵਿੱਚ 11 ਵਜੇ ਮਹਾਂਪੰਚਾਇਤ ਹੋਊਗੀ ਤੇ ਸ਼ਾਮ ਨੂੰ ਆਸਨਸੋਲ ਇਲਾਕੇ ਦੇ ਵਿੱਚ ਮਹਾਂਪੰਚਾਇਤ ਜਿਹੜੀ ਆ ਉਹ ਕੀਤੀ ਜਾਊਗੀ। ਤੇ ਇਹ ਬੰਗਾਲ ਦੇ ਕਿਸਾਨਾਂ ਨੂੰ ਸੁਨੇਹਾ ਜਿਹੜਾ ਭਾਜਪਾ ਨੂੰ ਵੋਟ ਦੀ ਸਜ਼ਾ ਦਿਓ ਇਹ ਨਾਰਾ ਲੈ ਕੇ ਕਿਸਾਨ ਆਗੂ ਜਾਣਗੇ। ਤੇ ਇਹ ਵੀ ਪਤਾ ਲੱਗਿਆ ਤੁਹਾਡਾ ਜੀ ਵੀ ਬੰਗਾਲ ਦੇ ਵਿੱਚ ਜਿਹੜੇ ਲੋਕੀ ਪਿਛਲੇ ਸਮੇਂ ਚ ਨਾਗਰਿਕਤਾ ਸੋਧ ਕਾਨੂੰਨ ਤੇ ਕੌਮੀ ਨਾਗਰਿਕਤਾ ਰਜਿਸਟਰ CAA ਤੇ NRC ਦੇ ਵਿਰੁੱਧ ਜਿਹੜੇ ਵੱਖ ਵੱਖ ਧੜੇ ਸੰਘਰਸ਼ ਕਰਦੇ ਰਹੇ ਨੇ, ਲੜਦੇ ਰਹੇ ਨੇ, ਐਜੂਕੇਸ਼ਨ ਕੀਤੀ ਹੈ ਜਿਨ੍ਹਾਂ ਨੇ ਲੰਬਾ ਸਮਾਂ, ਤੇ ਉਹ ਸਾਰੇ ਵੀ ਇਸ ਗੱਲ ਦੇ ਉੱਤੇ ਕਿਸਾਨਾਂ ਨੂੰ ਜੀ ਆਇਆ ਕਹਿਣ ਲਈ ਇਕੱਤਰ ਹੋ ਰਹੇ ਨੇ। ਉਹਨਾਂ ਨੇ ਵੀ ਕਿਹਾ ਵੀ ਅਸੀਂ ਕਿਸਾਨੀ ਸੰਘਰਸ਼ ਦੀ ਹਮਾਇਤ ਕਰਦੇ ਹਾਂ ਤੇ ਅਸੀਂ ਵੀ ਇੱਥੇ ਲੋਕਾਂ ਨੂੰ ਇਹ ਸੁਨੇਹਾ ਦੇਵਾਂਗੇ ਵੀ ਭਾਜਪਾ ਨੂੰ ਵੋਟ ਦੀ ਸਜ਼ਾ ਦਿਓ, ਕਿਉਂਕਿ ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਤਹਿਤ ਬੰਗਾਲ ਦੇ ਵਿੱਚ ਬੰਗਾਲ ਦਾ ਜਿਹੜਾ ਸੱਭਿਆਚਾਰ ਆ ਉਹਨੂੰ ਤੋੜਨ ਤੇ ਉਹਦੀ ਜਿਹੜੀ ਇੱਥੋਂ ਦੀ ਪੁਰਾਣੀ ਪਰੰਪਰਾ ਜਿਹੜੀ ਬੰਗਾਲ ਦੀ ਉਹਨੂੰ ਤਹਿਸ ਨਹਿਸ ਕਰਨ ਲਈ ਇਹ ਜਿਹੜਾ ਹੱਲਾ ਬੋਲਿਆ ਬੀਜੇਪੀ ਨੇ। ਔਰ ਕੱਲ ਪਹਿਲਾਂ ਜੀ ਤੁਹਾਨੂੰ ਯਾਦ ਕਰਾਉਣਾ ਮੈਂ, ਬਲਵੀਰ ਸਿੰਘ ਰਾਜੇਵਾਲ ਨੇ ਤੇ ਡਾਕਟਰ ਦਰਸ਼ਨਪਾਲ ਨੇ ਤੇ ਹਰਮੀਤ ਸਿੰਘ ਕਾਦੀਆਂ ਨੇ, ਇਹਨਾਂ ਨੇ ਕੱਲ ਇੱਕ ਹੋਰ ਬੜੀ ਪਿਆਰੀ ਗੱਲ ਕੀਤੀ। ਇਹਨਾਂ ਨੇ ਕਿਹਾ ਵੀ ਬੰਗਾਲ ਤੇ ਪੰਜਾਬ ਦਾ ਆਪਸੀ ਰਿਸ਼ਤਾ ਬੜਾ ਗੂੜਾ, ਕਿਉਂਕਿ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰਨ ਵਾਲੇ ਇਹ ਦੋ ਸੂਬੇ ਨੇ ਤੇ ਇਹਨਾਂ ਦੋਨਾਂ ਸੂਬਿਆਂ ਨੂੰ ਵੰਡ ਦਾ ਵੀ ਸੱਲ ਝੱਲਣਾ ਪਿਆ, ਦੁੱਖ ਝੱਲਣਾ ਪਿਆ, ਪੀੜ ਝੱਲਣੀ ਪਈ ਆ। ਪੰਜਾਬ ਦੇ ਵੀ ਦੋ ਹਿੱਸੇ ਕੀਤੇ, ਰਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਤੇ ਬੰਗਾਲ ਦੇ ਵੀ ਚੜ੍ਹਦਾ ਪੰਜਾਬ, ਬੰਗਾਲ ਤੇ ਲੈਫਟ ਸ਼ਿਫਟ ਦਾ ਬੰਗਾਲ ਜਾਂਦੀ, ਪੂਰਬੀ ਬੰਗਾਲ ਤੇ ਪੱਛਮੀ ਬੰਗਾਲ, ਇਹ ਜਿਹੜੇ ਦੋ ਹਿੱਸਿਆਂ ਦੇ ਵਿੱਚ ਉਹਨੂੰ ਵੀ ਵੰਡਿਆ ਗਿਆ ਸੀ। ਇਸ ਕਰਕੇ ਸਾਡੀ ਸਾਂਝ ਬੜੀ ਪੁਰਾਣੀ ਹੈ, ਉਹ ਜਿਹੜੀ ਸਾਂਝ ਹੈ ਉਸ ਵੇਲੇ ਦੀ। ਤੇ ਜੇ ਆਪਾਂ ਯਾਦ ਕਰੀਏ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਬੰਗਾਲ ਦਾ ਖੁਦੀ ਰਾਮ ਬੋਸ, ਉੱਥੇ ਸ਼ੁਰੂ ਕਰਕੇ ਪੰਜਾਬ ਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਲ ਉਸ ਗੱਲ ਨੂੰ ਜੋੜਦਿਆਂ ਜਿਹੜੇ ਲੋਕਾਂ ਨੇ, ਕਿਉਂਕਿ ਆਹ ਜਿਹੜਾ ਹੁਣ 23 ਮਾਰਚ ਦਾ ਦਿਨ ਵੀ ਆ ਰਿਹਾ ਨੇੜੇ, ਇਹਦੇ ਉੱਤੇ ਕਿਸਾਨ ਜਥੇਬੰਦੀਆਂ ਨੇ ਸੱਦਾ ਦਿੱਤਾ, ਸ਼ਹੀਦਾਂ ਦਾ ਦਿਨ ਸਾਰੇ ਦੇਸ਼ ਚ ਮਨਾਉਣ ਦਾ ਸੱਦਾ ਦਿੱਤਾ ਟਵਾਣਾ ਜੀ। ਇਹ ਵੀ ਪਹਿਲੀ ਵਾਰ ਹੋ ਰਿਹਾ ਵਾ ਵੀ ਇੱਕ ਜਥੇਬੰਦੀਆਂ ਵੱਲੋਂ ਇੱਡੀ ਵੱਡੀ ਪੱਧਰ ਦੇ ਉੱਤੇ ਦਿਨ ਮਨਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਹੁਣ ਇਹਦਾ ਨਤੀਜਾ, ਕਿਉਂਕਿ ਇਕੱਲੇ ਬੰਗਾਲ ਲਈ ਨਹੀਂ ਇਹ ਨਾਲ ਦੀ ਨਾਲ ਹੀ ਜਿਹੜੀਆਂ ਇਹ ਕਿਸਾਨ ਜਿਹੜੇ ਆਗੂ ਨੇ ਇਹ ਉਦੋਂ ਨਾਲ ਦੇ ਸੂਬੇ ਚ ਅਸਾਮ ਬਿਲਕੁਲ ਨਾਲ ਲੱਗਦਾ ਬੰਗਾਲ ਦੇ, ਇਹ ਬੰਗਾਲ ਤੋਂ ਬਾਅਦ ਅਸਾਮ ਦੇ ਵਿੱਚ ਵੀ ਜਾਣਗੇ ਤੇ ਅਸਾਮ ਦੇ ਕਿਸਾਨਾਂ ਨੂੰ ਵੀ ਇਹੀ ਸੱਦਾ ਦੇਣਗੇ। ਉਦੋਂ ਬਾਅਦ ਉੱਥੋਂ ਪਿੱਛੇ ਮੁੜ ਕੇ ਫਿਰ ਇੱਕ ਨਵਾਂ ਜੱਥਾ ਜਿਹੜਾ ਉਹ ਦੱਖਣ ਵਾਲੇ ਪਾਸੇ ਕੇਰਲਾ ਨੂੰ ਜਾਊਗਾ ਤੇ ਕੇਰਲਾ ਤੋਂ ਬਾਅਦ ਤਾਮਿਲਨਾਡੂ ਜਾਊਗਾ, ਤਾਮਿਲਨਾਡੂ ਦੇ ਨਾਲ ਹੀ ਪੁੱਡੂਚੇਰੀ ਜਿਹੜੀ ਆ, ਜਿਹਨੂੰ ਪਾਂਡੀਚੇਰੀ ਕਹਿੰਦੇ ਸੀ ਪਹਿਲਾਂ, ਅੱਜ ਕੱਲ੍ਹ ਪੁੱਡੂਚੇਰੀ ਹੋ ਗਈ ਆ, ਉਹਨੂੰ ਵੀ ਉੱਥੋਂ ਦੇ ਕਿਸਾਨਾਂ ਨੂੰ ਵੀ ਇਹ ਸੁਨੇਹਾ ਦੇਣ ਲਈ ਜਾਣਗੇ। ਜੀ ਤੁਹਾਡਾ ਗੱਲ ਆਜ਼ਾਦੀ ਦੀ ਕੀਤੀ ਹੈ ਗੱਲ ਸਾਹਿਬ ਤੁਸੀਂ, ਆਜ਼ਾਦੀ ਦੇ ਦਿਨਾਂ ਦੇ ਵਿੱਚ ਭਾਵੇਂ ਸਮੁੱਚੇ ਭਾਰਤ ਦੇ ਵਾਸੀਆਂ ਨੇ ਆਜ਼ਾਦੀ ਦੇ ਲਈ ਆਪਣਾ ਆਪਣਾ ਰੋਲ ਅਦਾ ਕੀਤਾ, ਪਰ ਜੇ ਗੱਲ ਚੱਲੀ ਆਪਾਂ ਸਭ ਤੋਂ ਜ਼ਿਆਦਾ ਤੇ ਜਿਹਦਾ ਨਾਂ ਅੱਜ ਕੱਲ੍ਹ ਲੈ ਕੇ ਵੀ ਭਾਰਤ ਦੀ ਜਿਹੜੀ ਸਰਕਾਰ ਹੈ ਕਈ ਵਾਰੀ ਉਹ ਪੰਗੇ ਖੜੇ ਕਰਦੀ ਆ, ਉਹਦਾ ਨਾਂ ਨਹੀਂ ਲੈਣਾ ਚਾਹੁੰਦੀ, ਆਜ਼ਾਦੀ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ਼ ਲੜਨ ਦੇ ਵਿੱਚ ਉਹਨਾਂ ਦਾ ਵੀ ਰੋਲ ਅਦਾ ਰਿਹਾ। ਕਈ ਵਾਰੀ ਮੈਂ ਮੇਰੇ ਦਿਮਾਗ ਚੋਂ ਗੱਲ ਨਿਕਲ ਜਾਂਦੀ ਆ, ਉਹਨਾਂ ਨਾਂ ਨਿਕਲ ਜਾਂਦਾ ਤੇ ਉਹਨਾਂ ਤੋਂ ਮਗਰੋਂ ਮਹਾਰਾਣੀ ਝਾਂਸੀ ਹੋਵੇ, ਚਾਹੇ ਹੁੰਦੇ ਹੁੰਦੇ ਪੰਜਾਬ ਸੁਭਾਸ਼ ਚੰਦਰ ਬੋਸ ਦਾ ਨਾਮ ਲਿਆ ਜਾ ਰਿਹਾ, ਨਹੀਂ ਨਹੀਂ ਉਹ ਤਾਂ ਅਖੀਰ ਚ ਆਉਂਦਾ ਜੀ, ਉਹ ਤੋਂ ਪਹਿਲਾਂ ਅਸੀਂ ਜਿਹੜੇ ਬੜੀ ਜਿਨ੍ਹਾਂ ਦੇ ਉੱਤੇ 16 ਸੀਰੀਅਲ ਬਣੇ ਹੋਏ ਨੇ, ਮੁਸਲਿਮ ਨਾਂ ਸੀ ਉਹਨਾਂ ਦਾ, ਰਾਜੇ ਸੀ ਉਹ, ਭਾਵੇਂ ਉਹਨਾਂ ਦੇ ਰਾਜ ਦੇ ਵਿੱਚ ਹਿੰਦੂ ਜਿਹੜੇ ਬੰਦੇ ਵੀ ਕੰਮ ਕਰਦੇ ਹੁੰਦੇ ਸੀ, ਤੇ ਫਿਰ ਉਹਦੇ ਮਗਰੋਂ ਜੇ ਦੋ ਗੱਲ ਫੌਜਾਂ ਦੀ ਆਪਾਂ ਗੱਲ ਕਰੀਏ, ਇੱਕ ਪਾਸੇ ਭਗਤ ਸਿੰਘ ਉਹਨਾਂ ਦੀਆਂ ਕੁਰਬਾਨੀਆਂ ਸ਼ਰਾਬੇ ਦੀ ਗੱਲ ਕੀਤੀ ਆ ਤੁਸੀਂ, ਪਰ ਜੇ ਇੱਕ ਫੌਜ ਬਣਾ ਕੇ ਤਾਂ ਆ ਜਿਹੜੀ ਸੁਭਾਸ਼ ਚੰਦਰ ਬੋਸ ਦੀ ਗੱਲ, ਜਿਨ੍ਹਾਂ ਨੇ ਕਿ ਆਪਣੇ ਤੌਰ ਦੇ ਉੱਤੇ ਇੱਕ ਆਜ਼ਾਦ ਹਿੰਦ ਫੌਜ ਬਣਾਈ ਸੀ ਜਿਹਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਜਿਹੜਾ ਕਿ ਹੈ ਉਹ ਆਪਣਾ ਰਿਹਾ
हिस्सा टिपू सुल्तान साडे स्रोतिया ने नाल दी नाल ही मैनू याद कराता। टिपू सुल्तान दे 16 सीरियल देखण नू कमाल है भी जदों मरिया पिया सी दो दिन अंग्रेजां दी फौज उहदे नेड़े नहीं सी गई कि जिवें उठ के हमला ना कर दवे, दो दिन मगरों उहदे नेड़े नेड़े लगे सी। ते इन्हां दीआं गल्लां करदिआं भारत भर दे विच शहीदां दीआं पता नहीं किन्नीआं वड्डीआं लाइनां ने, पर जदों बंगाल दी गल आउंदी है फिर सुभाष चंद्र बोस दी गल आउंदी है ते अज भी पंजाब दे विच बहुत लोकां नूं पेंशनां लगियां होईआं ने जिहड़े आजाद हिंद फौज दे विच जिन्हां ने आजादी दे लई कुर्बानियां दित्तीआं ने जां जिउंदे ने उहनां नूं पेंशनां लगियां होईआं ने। तो इस करके मैं गल करदे आपां आजादी दी उस चीज दी, समां काफी हो गया गिल साहब अगे वधण दा इशारा तां नहीं करदा पर जांदे जांदे कोई सुनेहा जरूर दे दिओ साडे स्रोतिआं नूं। बिल्कुल ਤੁਹਾਡਾ ਜੀ, ਜਿਹੜੇ ਆਉਣ ਵਾਲੇ ਦਿਨਾਂ ਚ ਕਿਸਾਨ ਜਥੇਬੰਦੀਆਂ ਵੱਲੋਂ 17 ਮਾਰਚ ਨੂੰ ਟਰਾਂਸਪੋਰਟ ਦੇ ਨਾਲ ਟਰਾਂਸਪੋਰਟ ਦੀਆਂ ਯੂਨੀਅਨਾਂ ਨਾਲ ਮੀਟਿੰਗਾਂ ਕਰਨ ਦਾ ਫੈਸਲਾ ਕੀਤਾ, ਕਿਉਂਕਿ 26 ਮਾਰਚ ਨੂੰ ਭਾਰਤ ਬੰਦ ਜਿਹੜਾ ਹੋਣ ਜਾ ਰਿਹਾ ਟਵਾਲਾ ਜੀ, ਇਹਦੇ ਚ ਰੇਲਾਂ ਵੀ ਬੰਦ ਹੋਣੀਆਂ ਨੇ, ਇਹਦੇ ਚ ਟਰਾਂਸਪੋਰਟ ਵੀ ਬੰਦ ਹੋਣੀ ਹੈ, ਸਮੁੱਚਾ ਭਾਰਤ ਬੰਦ, ਤੇ ਨਾਲੇ ਇਹਦੇ ਚ ਸਮਾਂ ਵੀ ਸਵੇਰ ਤੋਂ ਲੈ ਕੇ ਰਾਤ ਸ਼ਾਮ ਤੱਕ ਦਾ ਜਿਹੜਾ ਸਮਾਂ ਵਾ ਉਹ ਦਿੱਤਾ ਗਿਆ ਵਾ। 23 ਮਾਰਚ ਨੂੰ ਸ਼ਹੀਦਾਂ ਦਾ ਦਿਨ ਸਾਰੇ ਦੇਸ਼ ਚ ਮਨਾਉਣ ਦਾ ਫੈਸਲਾ ਕੀਤਾ, ਤੇ 28 ਮਾਰਚ ਨੂੰ ਹੋਲੀ ਵਾਲੇ ਦਿਨ ਇਹ ਜਿਹੜੇ ਕਾਨੂੰਨ ਨੇ ਇਹਨਾਂ ਦੀਆਂ ਕਾਪੀਆਂ ਸਾਰੇ ਦੇਸ਼ ਚ ਫਾੜਨ ਦਾ ਫੈਸਲਾ ਕੀਤਾ, ਤੇ 19 ਮਾਰਚ ਨੂੰ ਮੰਡੀ ਬਚਾਓ ਖੇਤੀ ਬਚਾਓ ਤੇ ਮੁਜ਼ਾਹਰਾ ਲਹਿਰ ਜਿਹੜੀ ਤੁਹਾਡੇ ਇਲਾਕੇ ਚ ਪਟਿਆਲੇ ਤੋਂ ਸ਼ੁਰੂ ਹੋ ਕੇ ਉਹ ਤੁਰ ਬਠਿੰਡੇ ਤੱਕ ਮਾਲਵੇ ਦਾ ਉਹ ਹਿੱਸਾ ਜਿਹਦੇ ਚ ਮੁਜ਼ਾਹਰਾ ਲਹਿਰ ਦਾ ਬਹੁਤ ਵੱਡਾ ਰੋਲ ਆ, ਜਿਹਨਾਂ ਨੇ ਕਿਸਾਨੀ ਦੀ ਖਾਤਰ ਲੜਾਈ ਵੀ ਲੜੀ ਤੇ ਦੇਸ਼ ਦੀ ਆਜ਼ਾਦੀ ਚ ਵੀ ਵੱਡਾ ਯੋਗਦਾਨ ਪਾਇਆ, ਉਹ ਦਿਨ ਮਨਾਉਣ ਦਾ ਵੀ ਫੈਸਲਾ ਟਵਾੜਾ ਜੀ ਕਿਸਾਨ ਜਥੇਬੰਦੀਆਂ ਨੇ ਕੀਤਾ ਤੇ ਅਗਲੇ ਪ੍ਰੋਗਰਾਮ ਦੀਆਂ ਤਿਆਰੀਆਂ ਵੀ ਵੱਢ ਦਿੱਤੀਆਂ ਨੇ ਜੀ ਟਵਾੜਾ ਜੀ ਜੀ। ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ, ਲੰਨੇ ਆਜ਼ਾਦ, ਅਗਲੇ ਹਫ਼ਤੇ ਮਿਲਣ ਦੇ ਬਾਅਦ ਇਹਨਾਂ, ਸਤਿ ਸ੍ਰੀ ਅਕਾਲ ਜੀ। ਨਹੀਂ ਅਜੇ ਤਾਂ ਕੱਲ ਨੂੰ ਵੀ ਮਿਲਾਂਗੇ ਜੀ। ਨਾ ਜੀ, ਦੇਖੋ ਚੌਂ ਅੱਜ ਥਰਸਡੇ ਹੈ ਸਾਡੇ ਕੋਲ, ਚਲੋ ਇਹ ਨਹੀਂ ਵੇ ਮਿਲਦੇ ਹਾਂ ਜੀ ਫਿਰ ਹੁਣ ਸਵਾਂਟਣਾ ਜੀ ਦੇ ਨਾਲ ਗਿੱਲ ਸਾਹਿਬ ਥੋੜੇ ਭੁਲੇਖੇ ਚ ਪਏ ਨੇ ਅੱਜ, ਸ਼ੁਕਰੀਆ ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਰੇਡੀਓ ਚੰਨ ਪ੍ਰਦੇਸੀ। ਬਾਈ ਬਹੁਤ ਭੁੱਖ ਲੱਗੀ ਆ, ਆਪਾਂ ਹਾਈਵੇ 70 ਤੇ ਜਾ ਰਹੇ ਹਾਂ ਤੇ ਉੱਥੋਂ 465 ਲੈ ਕੇ ਐਗਜ਼ਿਟ 4 ਤੇ ਰੁਕਾਂਗੇ। ਬਾਈ ਉੱਥੇ ਕੀ ਖਾਸ ਹੈ ਜਾ? ਉੱਥੇ ਮਿੱਤਰਾਂ ਦਾ ਢਾਬਾ, ਨਾ ਤੈਨੂੰ ਪੰਜਾਬ ਯਾਦ ਕਰਾਤਾ ਤਾਂ ਮੈਨੂੰ ਕਹਿ ਦੀ। ਬਾਈ ਪਹਿਲਾਂ ਵਾਲੀ ਨਾ ਕਰਿਓ, 2 ਦਿਨ ਬਹੁਤ ਪੇਟ ਖਰਾਬ ਰਿਹਾ ਮੇਰਾ। ਨਾ ਨਾ ਨਾ, ਉੱਥੇ ਪੂਰੀ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਹੈ, ਨਾਲੇ ਉੱਥੇ ਆਪਾਂ ਬਹਿ ਕੇ ਰੋਟੀ ਖਾਈਏ ਜਾਂ ਪੈਕ ਕਰਾ ਕੇ ਨਾਲ ਲੈ ਲਈਏ, ਮਰਜ਼ੀ ਆਪਣੀ ਹੈ। ਚਲੋ ਬਾਈ ਚੱਲੀਏ ਫਿਰ ਆਪਾਂ। ਮਿੱਤਰਾਂ ਦਾ ਢਾਬਾ, ਜਿੱਥੇ ਤੁਸੀਂ ਇੰਜੋਏ ਕਰ ਸਕਦੇ ਹੋ ਹਰ ਤਰ੍ਹਾਂ ਦਾ ਇੰਡੀਅਨ ਫੂਡ। ਟਰੱਕਾਂ ਵਾਲੇ ਵੀਰਾਂ ਲਈ ਇੱਥੇ ਰੁਕਣ ਦਾ ਵੀ ਪ੍ਰਬੰਧ ਹੈ, ਨਾਲ ਹੀ ਤੁਸੀਂ ਇੱਥੇ ਹਰ ਤਰ੍ਹਾਂ ਦਾ ਡਰਿੰਕ ਇੰਜੋਏ ਵੀ ਕਰ ਸਕਦੇ ਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ। 465 ਐਗਜ਼ਿਟ 4 ਪਾਇਲਟ ਟਰੱਕ ਸਟਾਪ ਦੇ ਨਾਲ ਵਿਜ਼ਟਰ ਫਿਊਲ ਦੇ ਸਾਹਮਣੇ, ਚਾਹੇ ਤੁਸੀਂ ਹਾਈਵੇ 70, 69, 65 ਜਾਂ 74 ਤੇ ਆ ਰਹੇ ਹੋ, ਤੁਸੀਂ ਆਣਾ ਹੈ 465 ਐਗਜ਼ਿਟ 4 ਮਿੱਤਰਾਂ ਦਾ ਢਾਬਾ, ਇੰਡੀਅਨ ਐਪਲਸ ਇੰਡੀਆਨਾ ਹਾਈਵੇ 70। ਵਧੇਰੀ ਜਾਣਕਾਰੀ ਲਈ ਕਾਲ ਕਰੋ ਸਰਬ ਅਤੇ ਦੀਪ ਨੂੰ 317-786-1022 317-786-1022। ਟਰੱਕਿੰਗ ਵਾਲੇ ਵੀਰੋ ਧਿਆਨ ਨਾਲ ਸੁਣੋ, ਟਰੱਕ ਜਿੱਦਾਂ ਦਾ ਵੀ ਚਲਾਉਂਦੇ ਹੋ, ਮੈਨੂਅਲ ਜਾਂ ਆਟੋਮੈਟਿਕ, ਕੁਇਕ ਟਰੱਕ ਲਿਊਬ ਚੇਤੇ ਆਹੀ ਨਾ ਰੱਖਿਓ। ਟਰੱਕ ਦੀ ਵਧੀਆ ਸਰਵਿਸ ਲਈ ਕੁਇਕ ਟਰੱਕ ਲਿਊਬ। ਲਓ ਜੀ, ਤੀਜੀ ਲੋਕੇਸ਼ਨ ਵੀ ਖੋਲਤੀ ਆ, ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ। ਆਹੋ ਜੀ, ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ। ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ। ਕੁਇਕ ਟਰੱਕ ਲਿਊਬ, ਦ ਵਨ ਸਟਾਪ ਸ਼ਾਪ। 519-622-0660 ਜਾਂ quicktrucklube.com। QTL, ਬਿਕੋਜ਼ ਵੀ ਕੇਅਰ। ਮੈਂ ਕਿਹਾ ਸੋਹਣਿਓ, ਅੱਜ ਡਿਨਰ ਬਾਹਰ ਕਰਨ ਚੱਲੀਏ। ਇੰਨਾ ਟਾਈਮ ਹੈ? ਤੁਸੀਂ ਸੁਣ ਰਹੇ ਹੋ ਰੇਡੀਓ ਚੰਨ ਪਰਦੇਸੀ। ਫਾਰ ਐਡਵਰਟਾਈਜ਼ਿੰਗ ਇਨਕੁਆਇਰੀ ਕੰਟੈਕਟ ਦਰਸ਼ਨ ਬਸਰਾਓ ਐਟ 815-557-4991 ਔਰ ਸਾਵਨ ਟਿਵਾਣਾ ਐਟ 219-670-4579 ਔਰ ਈਮੇਲ ਐਟ sales@channpardesi.com।
ਉਹ ਹੋਰ ਵੀ ਦਵਿੰਦਰਾ ਕੀ ਹਾਲ ਹੈ ਤੇਰਾ ਯਾਰ ਹਾਲ ਕੀ ਦੱਸਾਂ ਤੈਨੂੰ ਟਰੱਕ ਦੀ ਇੰਸ਼ੋਰੈਂਸ ਕਰਵਾਉਣ ਵਾਲੀ ਪਈ ਹੈ ਤੇ ਮਾਰਕੀਟ ਬਹੁਤ ਅਪ ਚੱਲ ਰਹੀ ਹੈ ਸਮਝ ਹੀ ਨਹੀਂ ਆ ਰਿਹਾ ਵੀ ਕਿੱਥੋਂ ਕਰਵਾਵਾਂ ਲੈ ਯਾਰ ਇਹ ਵੀ ਕੋਈ ਟੈਨਸ਼ਨ ਵਾਲੀ ਗੱਲ ਹੈ ਤੂੰ ਗ੍ਰੀਨਵੁੱਡ ਇੰਡੀਆਨਾ ਵਾਲੇ ਵਿਦੇਸ਼ਾ ਜੀ ਨੂੰ ਕਾਲ ਕਰ ਲਾ ਤੇਰਾ ਕੰਮ ਸਸਤੇ ਚ ਹੋ ਜੂਗਾ ਤੇ ਕੱਲੀ ਇੰਸ਼ੋਰੈਂਸ ਨਹੀਂ ਟਰੱਕ ਦੇ ਪੇਪਰ ਡੀਓਟੀ ਆਡਿਟ ਤੇ ਟਰੱਕ ਦੀਆਂ ਪਲੇਟਾਂ ਤੇ ਹਾਂ SBA ਲੋਨ ਵੀ ਉਹ ਕਰਦੇ ਹੈ ਜੇਕਰ ਤੁਸੀਂ ਘਰਾਂ ਦੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਕਾਰਾਂ ਦੀ ਇੰਸ਼ੋਰੈਂਸ ਕਰਵਾਉਣੀ ਹੈ ਹੈਲਥ ਇੰਸ਼ੋਰੈਂਸ ਕਰਵਾਉਣੀ ਹੈ ਜਾਂ ਫਿਰ SBA ਲੋਨ ਕਰਵਾਉਣਾ ਚਾਹੁੰਦੇ ਹੋ ਇੱਥੇ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਇੱਕੋ ਛੱਤ ਥੱਲੇ ਮਿਲਦੀਆਂ ਨੇ ਤਾਂ ਅੱਜ ਹੀ ਕਾਲ ਕਰੋ ਗ੍ਰੀਨਵੁੱਡ ਇੰਡੀਆਨਾ ਵਾਲੇ ਦੀਪ ਸਿੰਘ ਬਦੇਸ਼ਾ ਜੀ ਨੂੰ 317-408-2692 ਤੇ 317-408-2697 ਗ੍ਰੀਨਵੁੱਡ ਇੰਡੀਆਨਾ ਡਿਸਪੈਚ ਲਈ ਪਿੰਦਰ ਬਦੇਸ਼ਾ ਜੀ ਨੂੰ ਕਾਲ ਕਰੋ 317-888-6604 ਟੈਨਾ ਸਾਹਿਬ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਕੀ ਹਾਲ ਚਾਲ ਨੇ ਤੁਹਾਡੇ ਟੈਨਾ ਸਾਹਿਬ ਜੇ ਆਪਾਂ ਗੱਲ ਕਰੀਏ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਕਿਸਾਨ ਜਿਹੜਾ ਸੰਯੁਕਤ ਮੋਰਚੇ ਦੇ ਵੱਲੋਂ ਹੁਣ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਆਪਣੇ ਜਿਹੜੇ ਪ੍ਰੋਗਰਾਮ ਨੇ ਉਹ ਲਿਖੇ ਗਏ ਨੇ ਪੰਜ ਸੂਬਿਆਂ ਦੇ ਵਿਚ ਜਿੱਥੇ ਜਿੱਥੇ ਵੀ ਇਲੈਕਸ਼ਨ ਹੋ ਰਹੀ ਹੈ ਉਥੇ ਇਨ੍ਹਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਨਾਲ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਬੰਗਾਲੀਆਂ ਨੂੰ ਸੱਦਾ ਦਿੱਤਾ ਰਾਜੇਵਾਲ ਸਾਹਿਬ ਉਥੇ ਪਹੁੰਚ ਚੁੱਕੇ ਨੇ ਗੁਰਦੁਆਰੇ ਦੇ ਵਿਚ ਸਵੇਰੇ ਸਵੇਰੇ ਉਥੋਂ ਅੱਜ ਦਾ ਜਿਹੜਾ 12 ਮਾਰਚ ਹੈ ਵੱਡੀ ਕੋਈ ਕਾਨਫਰੰਸ ਪ੍ਰੈਸ ਕਾਨਫਰੰਸ ਹੋਣੀ ਹੈ ਤੇ ਬੰਗਾਲੀਆਂ ਨੂੰ ਸੁਨੇਹਾ ਦਿੱਤਾ ਜਾਣਾ ਸੁਣਿਆ ਕਿ ਰਾਜੇਵਾਲ ਸਾਹਿਬ ਇਹ ਕਹਿ ਰਹੇ ਨੇ ਭਾਜਪਾ ਨੂੰ ਵੋਟ ਨਾ ਦਿਓ ਹੋਰ ਜਿਹਨੂੰ ਮਰਜ਼ੀ ਦੇ ਦਿਓ ਭਾਜਪਾ ਨੂੰ ਵੋਟ ਨਾ ਦੇ ਕੇ ਇੱਕ ਕਿਸਮ ਦੀ ਤੁਸੀਂ ਭਾਜਪਾ ਨੂੰ ਸਜ਼ਾ ਦੇਵੋਗੇ ਹਾਂ ਬਿਲਕੁਲ ਜੀ ਗੱਲ ਤੁਹਾਡੀ ਸਹੀ ਹੈ ਰਾਜੇਵਾਲ ਹੋਰੀ ਏਦਾਂ ਹੀ ਕਹਿ ਰਹੇ ਆ ਦੂਜੀ ਗੱਲ ਇਹ ਹੈ ਕਿ ਰਾਜੇਵਾਲ ਹੋਰੀ ਗੁਰਨਾਮ ਸਿੰਘ ਚੜੂਨੀ ਤੇ ਕੁਝ ਕੁ ਹੋਰ ਜਿਹੜੇ ਕਿਸਾਨ ਨੇਤਾ ਉਹ ਪਹੁੰਚ ਗਏ ਆ ਕਿਉਂਕਿ ਅੱਜ ਇੱਕ ਬੜੀ ਵੱਡੀ ਉੱਥੇ ਰੈਲੀ ਹੋਣੀ ਆ ਕੋਲਕਾਤਾ ਦੇ ਵਿੱਚ ਜਦੋਂ ਉਹ ਕੱਲ ਕਲਕੱਤੇ ਦੇ ਏਅਰਪੋਰਟ ਦੇ ਉੱਤੇ ਪਹੁੰਚੇ ਆ ਤਾਂ ਪੰਜਾਬੀਆਂ ਦਾ ਖਾਖਾ ਮਾਰਦਾ ਉੱਥੇ ਇਕੱਠ ਸੀਗਾ ਜਿਹੜਾ ਕਿ ਰਾਜੇਵਾਲ ਨੂੰ ਚੜੂਨੀ ਨੂੰ ਤੇ ਬਾਕੀ ਨੇਤਾਵਾਂ ਨੂੰ ਉੱਥੇ ਲੈਣ ਵਾਸਤੇ ਪਹੁੰਚਿਆ ਸੋ ਇਹ ਗੱਲ ਚੰਗੀ ਵੀ ਲੱਗੀ ਹੈ ਕਿ ਪੰਜਾਬ ਦੇ ਹਰਿਆਣੇ ਦੇ ਨੇਤਾਵਾਂ ਨੂੰ ਭਾਰਤ ਦੇ ਬਾਕੀ ਵੱਖ ਵੱਖ ਹਿੱਸਿਆਂ ਦੇ ਵਿੱਚ ਜਿਹੜੇ ਕਿ ਕਿਲੋਮੀਟਰਾਂ ਦੇ ਫਾਸਲੇ ਨਾਲ ਬੜੇ ਦੂਰ ਪੈਂਦੇ ਆ ਇੱਕ ਤੋਂ ਦੂਜੇ ਸੂਬੇ ਦੇ ਤੇ ਉੱਥੇ ਇੰਨਾ ਪਿਆਰ ਇੰਨੀ ਮੁਹੱਬਤ ਇਸ ਵਕਤ ਮਿਲ ਰਹੀ ਹੈ ਉਸ ਤੋਂ ਆਪਣੀ ਗੱਲ ਇਹ ਹੈ ਕਿ ਇਸ ਵਕਤ ਸਿਰ ਧੜ ਦੀ ਬਾਜ਼ੀ ਹੈ ਜਿਹੜੀ ਉਹ ਪੱਛਮੀ ਬੰਗਾਲ ਦੇ ਵਿੱਚ ਲੱਗੀ ਹੋਈ ਹੈ ਕੱਲ ਜਦੋਂ ਇੱਥੋਂ ਤੁਰਨਾ ਸੀਗਾ ਜਦੋਂ ਜਹਾਜ਼ ਦੇ ਵਿੱਚ ਬੈਠ ਕੇ ਉੱਡਣਾ ਸੀਗਾ ਤਾਂ ਉਸ ਵਕਤ ਰਾਜੇਵਾਲ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਵੱਖ ਵੱਖ ਸੂਬਿਆਂ ਦੇ ਵਿੱਚ ਜਾਵਾਂਗੇ ਅਸੀਂ ਉਹਨਾਂ ਸੂਬਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਵੋਟਰਾਂ ਨੂੰ ਇੱਕੋ ਬੇਨਤੀ ਕਰਾਂਗੇ ਵੀ ਤੁਹਾਡੀ ਵੋਟ ਆ ਤੁਹਾਡੇ ਕੋਲੇ ਪੂਰਾ ਅਧਿਕਾਰ ਆ ਜਿਹਨੂੰ ਮਰਜ਼ੀ ਪਾ ਸਕਦੇ ਹੋ ਪਰ ਸਾਡੀ ਇੱਕੋ ਬੇਨਤੀ ਮੰਨਿਓ ਭਾਜਪਾ ਨੂੰ ਨਾ ਪਾਇਓ ਹੋਰ ਜਿਹਨੂੰ ਮਰਜ਼ੀ ਵੋਟ ਪਾ ਦਿਓ ਅਸੀਂ ਇਹ ਨਹੀਂ ਕਹਿੰਦੇ ਫਲਾਣੇ ਨੂੰ ਪਾਓ ਅਸੀਂ ਇਹ ਨਹੀਂ ਕਹਿੰਦੇ ਤ੍ਰਿਣਮੂਲ ਕਾਂਗਰਸ ਨੂੰ ਪਾਓ ਅਸੀਂ ਨਹੀਂ ਕਹਿੰਦੇ ਕਾਮਰੇਡਾਂ ਨੂੰ ਪਾਓ ਅਸੀਂ ਨਹੀਂ ਕਹਿੰਦੇ ਫਲਾਣਿਆਂ ਨੂੰ ਪਾਓ ਬਸ ਅਸੀਂ ਇੱਕੋ ਗੱਲ ਕਹਿੰਦੇ ਹਾਂ ਕਿ ਭਾਜਪਾ ਨੂੰ ਨਾ ਪਾਓ ਹੋਰ ਜਿਹਨੂੰ ਮਰਜ਼ੀ ਪਾ ਦਿਓ ਕਿਉਂਕਿ ਭਾਜਪਾ ਨੇ ਦੇਸ਼ ਵੇਚਤਾ ਕਿਉਂਕਿ ਇਹਨਾਂ ਨੇ ਜ਼ਮੀਰ ਵੇਚਤੀ ਆ ਇਹਨਾਂ ਨੇ ਧਰਮ ਦੇ ਮਸਲੇ ਖੜੇ ਕਰਤੇ ਆ ਇਹਨਾਂ ਨੇ ਲੋਕਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਲਿਆ ਇਹਨਾਂ ਨੇ ਬਹੁਤ ਕੁਝ ਇਹੋ ਜਿਹਾ ਕੀਤਾ ਜਿਹੜਾ ਕਿ 7 ਵਰਿਆਂ ਦੇ ਵਿੱਚ ਜੋ ਕਰਦਾ ਕਰ ਦਿੱਤਾ ਤੇ 17 ਵਰਿਆਂ ਦੇ ਵਿੱਚ ਵੀ ਸ਼ਾਇਦ ਲੋਟ ਨਾ ਆਵੇ ਰਾਜੇਵਾਲ ਨੇ ਗੱਲ ਕਹੀ ਹੈ ਕਿ ਇਸ ਵਕਤ ਕਿਸਾਨੀ ਹੈ ਜਿਹੜੀ ਉਹ ਵਿਚਾਰੀ ਬਿਲਕੁਲ ਟੁੱਟੀ ਪਈ ਹੈ ਕਿਸਾਨਾਂ ਨੂੰ ਇਸ ਵਕਤ 3.5 ਮਹੀਨੇ ਹੋ ਗਏ ਆ ਸੜਕਾਂ ਦੇ ਉੱਤੇ ਬੈਠੇ ਆ ਦਿੱਲੀ ਦੇ ਵਿੱਚ ਤੇ ਇਹਨਾਂ ਲੋਕਾਂ ਨੇ ਕਦਰ ਨਹੀਂ ਕੀਤੀ ਗਈ ਮਹਿੰਗਾਈ ਦੇ ਨਾਲ ਚੀਕ ਨਿਕਲੀ ਪਈ ਹੈ ਤੁਹਾਡੀ ਵੀ ਨਿਕਲੀ ਹੋਊਗੀ ਸਾਰਿਆਂ ਦੀ ਉਹਨਾਂ ਨੇ ਕਿਹਾ ਵੀ ਪੱਛਮੀ ਬੰਗਾਲ ਦੇ ਵਿੱਚ ਜਿਹੜੇ ਲੋਕ ਵੱਸਦੇ ਆ ਤੇ ਇੱਥੇ ਕੋਈ ਬੰਦੇ ਦੀ ਕੋਈ ਕਦਰ ਹੋਵੇਗੀ ਇਸ ਕਰਕੇ BJP ਨੂੰ ਹਰਾਓ ਤੇ ਦੇਸ਼ ਬਚਾਓ ਇਹ ਨਾਰਾ ਇਹਨਾਂ ਨੇ ਦੇਣਾ ਅੱਜ ਬਿਲਕੁਲ ਬਿਲਕੁਲ ਗੱਲ ਬਹੁਤ ਵੱਡੀ ਹੈ ਜੇ ਦੇਖਿਆ ਜਾਵੇ ਦੇਖਦੇ ਹਾਂ ਕਿੱਧਰ ਨੂੰ ਜਾਂਦੀ ਹੈ ਗੱਲ ਅਗਰ ਪਤਾ ਲੱਗਾ ਜੀ ਕਹਿੰਦੇ ਅਗਲੇ 4 ਸਾਲ ਚ 100 ਸਰਕਾਰੀ ਕੰਪਨੀਆਂ ਵੇਚਣ ਦੀ ਤਿਆਰੀ ਕਰ ਲਈ ਹੈ ਕਿ ਪੰਜਾਬ ਸਰਕਾਰ ਨੇ ਜਾਂ ਭਾਰਤ ਸਰਕਾਰ ਨੇ ਨਹੀਂ ਜੀ ਇਸ ਸਾਲ ਦੇ ਵਿੱਚ ਭਾਰਤ ਦੀ ਸਰਕਾਰ ਨੇ ਕੀਤੀ ਹੈ ਪਿਛਲੇ ਦਿਨ ਆਪਾਂ ਖ਼ਬਰ ਸਾਂਝੀ ਕੀਤੀ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ ਆਖਿਆ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ ਇਹ ਪੈਸੇ ਕਮਾਉਣ ਵਾਸਤੇ ਨਹੀਂ ਹੁੰਦੀਆਂ ਇਹ ਬਿਜ਼ਨਸ ਕਰਨ ਵਾਸਤੇ ਨਹੀਂ ਹੁੰਦੀਆਂ ਇਹ ਹੁੰਦੀਆਂ ਅਸਲ ਦੇ ਵਿੱਚ ਲੋਕਾਂ ਦੇ ਲਈ ਯੋਜਨਾਵਾਂ ਬਣਾਉਣ ਵਾਸਤੇ
ਉਦੋਂ ਪ੍ਰਧਾਨਮੰਤਰੀ ਨੇ ਇਹ ਵੀ ਗੱਲ ਕਹੀ ਸੀ ਵੀ ਆਉਂਦੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਜਾਇਦਾਦਾਂ ਵੇਚਾਂਗੇ ਤੇ ਕਿਉਂਕਿ ਅਸੀਂ ਬਿਜ਼ਨਸ ਤਾਂ ਕਰਨਾ ਸੀਗਾ ਇਹ ਜਾਇਦਾਦਾਂ ਵੇਚ ਕੇ ਅਸੀਂ ਪੈਸੇ ਇਕੱਠੇ ਕਰਾਂਗੇ ਉਹ ਪੈਸੇ ਲਾਵਾਂਗੇ ਜਲ ਕਲਿਆਣ ਯੋਜਨਾਵਾਂ ਦੇ ਉੱਤੇ ਤੇ ਹੁਣ ਪਤਾ ਲੱਗਾ ਜੀ ਕਿ ਭਾਰਤ ਦੇ ਵਿੱਚ 100 ਤੋਂ ਵੱਧ ਜਾਇਦਾਦਾਂ ਸਰਕਾਰੀ ਹੈ ਜਿਹੜੀਆਂ ਉਹ ਵੇਚਣ ਦੀ ਤਿਆਰੀ ਕਰ ਲਈ ਗਈ ਹੈ 5,00,000 ਕਰੋੜ ਰੁਪਇਆ ਇਕੱਠਾ ਕਰਨਾ ਉਹ ਪੈਸਾ ਕਹਿੰਦੇ ਆ ਵੀ ਅਸੀਂ ਦੇਸ਼ ਦੇ ਕਲਿਆਣਕਾਰੀ ਯੋਜਨਾਵਾਂ ਦੇ ਉੱਤੇ ਲਾਉਣਾ ਇਹਦੇ ਵਿੱਚ ਪਤਾ ਲੱਗਾ ਬੰਦਰਗਾਹਾਂ ਵੀ ਆ ਇਹਦੇ ਵਿੱਚ ਕਰੂਜ਼ ਵੀ ਆ ਇਹਦੇ ਵਿੱਚ ਪਤਾ ਲੱਗਾ ਜੀ ਕਿ ਦੂਰ ਸੰਚਾਰ ਮਹਿਕਮਾ ਵੀ ਆ ਇਹਦੇ ਵਿੱਚ ਹੋਰ ਵੀ ਬੜਾ ਕੁਝ ਹੈਗਾ ਰੇਲਵੇ ਸਟੇਸ਼ਨ ਵੀ ਆ ਇਹਦੇ ਚ ਏਅਰਪੋਰਟ ਵੀ ਆ ਵੀ ਕਈ ਕੁਝ ਵੇਚਿਆ ਜਾਣਾ ਤੇ ਕਹਿੰਦੇ ਵੀ ਵੇਚ ਕੇ ਤੇ ਫਿਰ ਆਪਾਂ ਉਹਦੇ ਨਾਲ ਪੈਸਾ ਟਕਾ ਇਕੱਠਾ ਕਰਾਂਗੇ ਤੇ ਪ੍ਰਧਾਨ ਮੰਤਰੀ ਕਹਿੰਦੇ ਵੀ ਨਿੱਜੀ ਹੱਥਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਪਾਂ ਦੇ ਦੇਣੀਆਂ ਹੁਣ ਮੈਨੂੰ ਨਾ ਜਿਹੜੀ ਇਹ ਗੱਲ ਆ ਕਿ ਭਾਈ ਅਸੀਂ ਚੀਜ਼ਾਂ ਵੇਚ ਕੇ ਤੇ ਵਿਕਾਸ ਕਰਾਂਗੇ ਸੂਬੇ ਦੀ ਸਰਕਾਰ ਕੋਲੇ ਪੰਜਾਬ ਦੀ ਸਰਕਾਰ ਕੋਲੇ ਪੈਸੇ ਦੇਣ ਵਾਸਤੇ ਹਨੀ ਤਨਖਾਹਾਂ ਤੇ ਇੱਧਰ ਇਹ ਕੁਛ ਨਾ ਕੁਛ ਵੇਚੀ ਜਾਂਦੀ ਹੈ ਜਾਂ ਕਰਜ਼ਾ ਚੱਕੀ ਜਾਂਦੀ ਹੈ ਉਧਰੋਂ ਭਾਰਤ ਦੀ ਸਰਕਾਰ ਕੋਲੇ ਕੁਛ ਹੋਏ ਨੀ ਉਹ ਕਹਿੰਦੇ ਆਪਾਂ ਜਾਇਦਾਦਾਂ ਵੇਚ ਦਾਂਗੇ ਚਲੋ ਜਾਇਦਾਦਾਂ ਵੇਚ ਕੇ ਇੱਕ ਵਾਰ ਤਾਂ ਆਪਾਂ ਸਰਕਾਰੀ ਯੋਜਨਾਵਾਂ ਸ਼ੁਰੂ ਕਰ ਦਿੱਤੀਆਂ ਪਰ ਇਹ ਦੱਸੋ ਕਿ ਸਰਕਾਰੀ ਯੋਜਨਾਵਾਂ ਤਾਂ ਹਮੇਸ਼ਾ ਹੀ ਕਰੀ ਜਾਣੀਆਂ ਚਾਹੀਦੀਆਂ ਤੇ ਫਿਰ ਅਗਲੀ ਵਾਰ ਤੁਸੀਂ ਕੀ ਵੇਚੋਗੇ ਜਦੋਂ ਤੁਹਾਡੇ ਕੋਲ ਵੇਚਣ ਵਾਲਾ ਚੀਜ਼ਾਂ ਮੁੱਕਣੀਆਂ ਇਹ ਤਾਂ ਮੈਨੂੰ ਕਦੇ ਕਦੇ ਇਹੋ ਲੱਗਦਾ ਵੀ ਜਿਵੇਂ ਨਾ ਲੋਕ ਕਹਿੰਦੇ ਹੁੰਦੇ ਵੀ ਅਸੀਂ ਧੀ ਪੁੱਤ ਦਾ ਵਿਆਹ ਜ਼ਮੀਨ ਵੇਚ ਕੇ ਕੀਤਾ ਹਾਲਾਂਕਿ ਜ਼ਮੀਨ ਵੇਚਿਆ ਬਿਨਾਂ ਵੀ ਸਰ ਸਕਦਾ ਹੁੰਦਾ ਜੇਕਰ ਨੱਕ ਦਾ ਮਸਲਾ ਨਾ ਹੋਵੇ ਤਾਂ ਕਿੰਨੀ ਜਿਹੜਾ ਵਾਲਾ ਕੰਮ ਨਹੀਂ ਹੋ ਸਕਦਾ ਉਹਨਾਂ ਨੇ ਆਪਦੇ ਖਰਚੇ ਘਟਾ ਕੇ ਵੀ ਦੇਸ਼ ਦਾ ਵਿਕਾਸ ਹੋ ਸਕਦਾ ਇਧਰੋਂ ਤਾਂ ਆਪਾਂ ਜਹਾਜ਼ ਨਵਾਂ ਲੈਣਾ ਤੇ ਉਧਰੋਂ ਲੋਕਾਂ ਦਾ ਟੈਕਸ ਨਵਾਂ ਲਾਉਣਾ ਇਹ ਆਪਾਂ ਨੂੰ ਆਦਤਾਂ ਵਾਲੇ ਲਗਾ ਪੈ ਰਹੀਆਂ ਪਰ ਦੇਖੋ ਕਿੰਨਾ ਕੁ ਚਿਰ ਜਾਇਦਾਦਾਂ ਵੇਚ ਕੇ ਸਰਦਾ ਜੀ ਪਰ ਦੂਜੇ ਪਾਸੇ ਟਹਿਣਾ ਸਾਹਿਬ ਆ ਪੰਜਾਬ ਦਾ ਬਜਟ ਹੋਇਆ ਪੰਜਾਬ ਦੇ ਬਜਟ ਦੇ ਵਿਚ ਬੜੇ ਵੱਡੇ ਦਮਗਜੇ ਮਾਰੇ ਗਏ ਨੇ ਵਿਕਾਸ ਦੀ ਗੱਲ ਕੀਤੀ ਹੈ ਹੁਣ ਪਤਾ ਮੈਨੂੰ ਇਹ ਵੀ ਲੱਗਿਆ ਇੱਕ ਖ਼ਬਰ ਹੋਰ ਵੀ ਬਹੁਤ ਵੱਡੀ ਸਾਹਮਣੇ ਆਈ ਹੈ ਵੀ ਪੰਜਾਬ ਦੇ ਸ਼ਹਿਰਾਂ ਦੀ 650 ਕਰੋੜ ਦੀ ਸੰਪਤੀ ਨਿਲਾਮ ਹੋਊਗੀ ਨਗਰ ਸੁਧਾਰ ਟਰੱਸਟ ਜਲੰਧਰ ਉਹਦੀ 80.19 ਕਰੋੜ ਫਾਜ਼ਿਲਕਾ ਦੀ ਕੌਂਸਲਾਂ ਨੇ 46.24 ਕਰੋੜ ਤੇ ਅਬੋਹਰ ਨਿਗਮ ਨੇ ਆਲਮੋਸਟ 30 ਕਰੋੜ ਦੀ ਸੰਪਤੀ ਜਿਹੜੀ ਆ ਉਹ ਵੇਚੀ ਆ ਤੇ ਗਾਹ ਨੂੰ ਵੇਚਣਗੇ ਵੀ ਇਹਦੇ ਤਰੀਕੇ ਨਾਲ ਹੀ ਪੰਜਾਬ ਦੀ ਤਰੱਕੀ ਹੋਊਗੀ ਫਿਰ ਆਉਣ ਵਾਲੇ ਸਮੇਂ ਚ ਦੇਖੋ ਜੀ ਇਹ ਬੜੇ ਦੁੱਖ ਦੀ ਗੱਲ ਆ ਬਈ ਇਹਨਾਂ ਨੇ ਵੀ ਉਹੀ ਕੰਮ ਸ਼ੁਰੂ ਕੀਤਾ ਮੈਂ ਪਹਿਲਾਂ ਕਿਹਾ ਵੀ ਕਰਜ਼ੇ ਇੱਥੇ ਲਏ ਜਾ ਰਹੇ ਆ ਪੰਜਾਬ ਦੇ ਵੱਲੋਂ ਪੰਜਾਬ ਦੀ ਸਰਕਾਰ ਵੀ ਜਾਇਦਾਦਾਂ ਵੇਚ ਰਹੀ ਹੈ ਪਿਛਲੀ ਸਰਕਾਰ ਦੇ ਵੀ ਵੇਚੀਆਂ ਸੀ ਇਹ ਪਹਿਲਾਂ ਤਾਂ ਖ਼ਬਰਾਂ ਇਹ ਆਉਣ ਲੱਗਣਾ ਸੀ ਵੀ ਸ਼ਾਮਲ ਆਦਮੀਆਂ ਜ਼ਮੀਨਾਂ ਦੇ ਉੱਤੇ ਅੱਖ ਆ ਗਈ ਹੈ ਸੂਬੇ ਦੀ ਸਰਕਾਰ ਦੀ ਵੀ ਪਿੰਡਾਂ ਨੇ ਸ਼ਾਮਲ ਆਦਮੀਆਂ ਜ਼ਮੀਨਾਂ ਵੇਚ ਦਿਓ ਤੇ ਉਹ ਦੇ ਦਿਓ ਵੱਡੇ ਅਦਾਰਿਆਂ ਨੂੰ ਜਾਂ ਤਾਂ ਉਹਨਾਂ ਦੇ ਕੋਲ ਉੱਕਾ ਪੁੱਕਾ ਕਿਰਾਇਆ ਚੱਕ ਲਓ ਤੇ ਜਾਂ ਉਹਨਾਂ ਦੇ ਕੋਲ ਉੱਕੇ ਪੁੱਕੇ ਪੈਸੇ ਲੈ ਲਓ ਤੁਸੀਂ ਪਰ ਉਦੋਂ ਪਿੰਡਾਂ ਦੇ ਲੋਕਾਂ ਨੇ ਵਿਰੋਧ ਕੀਤਾ ਉਹ ਕਹਿੰਦੇ ਕਿ ਅਸੀਂ ਕਿਉਂ ਵੇਚਣ ਦੇਈਏ ਸ਼ਾਮਲ ਆਦਮੀਆਂ ਜ਼ਮੀਨਾਂ ਦੇ ਨਾਲ ਕਿੰਨੇ ਘਰਾਂ ਦੀ ਰੋਟੀ ਚੱਲਦੀ ਆ ਠੇਕੇ ਤੇ ਦੇ ਕੇ ਉਹਨਾਂ ਜ਼ਮੀਨਾਂ ਨੂੰ ਤੇ ਪਿੰਡਾਂ ਦਾ ਪੰਚਾਇਤਾਂ ਦਾ ਕੰਮ ਚੱਲਦਾ ਪੰਚਾਇਤਾਂ ਵਿਕਾਸ ਦਾ ਕੰਮ ਚਲਾਉਂਦੀਆਂ ਗਰੀਬਾਂ ਨੂੰ ਸਸਤੇ ਭਾਅ ਦੇ ਉੱਤੇ ਟੇਕੇ ਦਿੱਤੇ ਦਿੱਤੀਆਂ ਜਾਂਦੀਆਂ ਸੋ ਅਨੁਸੂਚਿਤ ਜਾਤੀਆਂ ਦੇ ਲਈ ਪਛੜੀਆਂ ਸ਼੍ਰੇਣੀਆਂ ਦੇ ਲਈ ਉਹਨਾਂ ਜ਼ਮੀਨਾਂ ਵਿੱਚ ਵੀ ਅਹਿਮੀਅਤ ਆ ਇੱਥੇ ਵੀ ਇਹੋ ਦਾ ਕੰਮ ਸਾਫ਼ ਕਰਨ ਲੱਗੇ ਸੀਗੇ ਪਰ ਹੋਰ ਜਿਹੜੀ ਜਾਣਕਾਰੀ ਆ ਦਿੱਲੀ ਜਾਂਦਿਆਂ ਨਗਰ ਕੌਂਸਲਾਂ ਨੇ ਕਈ ਜਾਇਦਾਦਾਂ ਦਿੱਤੀਆਂ ਦੇਖੋ ਸੂਬੇ ਦੇ ਕੋਲੇ ਤਨਖਾਹਾਂ ਦੇਣ ਦੇ ਲਈ ਪੈਸੇ ਹੈ ਨਹੀਂ ਤਨਖਾਹਾਂ ਦੇਣ ਦੇ ਲਈ ਇਹ ਕਰਜ਼ਾ ਚੁੱਕਦੇ ਆ ਕਰਜ਼ੇ ਦਾ ਵਿਆਜ ਮੋੜਨ ਦੇ ਲਈ ਹੋਰ ਕਰਜ਼ਾ ਚੁੱਕਦੇ ਆ ਇਹਨਾਂ ਨੂੰ ਤਾਂ ਹੋਰ ਬੈਂਕਾਂ ਦੇ ਵੱਲੋਂ ਉਹਨਾਂ ਕਰਜ਼ਾ ਦੇਣਾ ਵੀ ਬੰਦ ਕਰ ਦਿੱਤਾ ਗਿਆ ਪੰਜਾਬ ਨੂੰ ਉਹਨਾਂ ਕਰਜ਼ਾ ਨਹੀਂ ਮਿਲਦਾ ਜੇ ਆਪਾਂ ਅੱਜ ਕਰ ਕਹੀਏ ਵੀ ਪੰਜਾਬ ਨੂੰ 3,000 ਕਰੋੜ ਰੁਪਇਆ ਕਰਜ਼ੇ ਦਾ ਚਾਹੀਦਾ ਉਹ ਕਹਿੰਦੇ ਬਈ ਜੀ ਤੁਹਾਡੇ ਪਹਿਲਾਂ ਵੀ ਆਏ ਪੈਸੇ ਇਸ ਕਰਕੇ ਤੁਹਾਨੂੰ ਕਰਜ਼ਾ ਨਹੀਂ ਮਿਲ ਸਕਦਾ ਹੌਲੀ ਹੌਲੀ ਪੰਜਾਬ ਬਲੈਕਲਿਸਟ ਦਾ ਹੋ ਜਾਏ ਇਸ ਗੱਲ ਦਾ ਡਰ ਆਉਂਦੇ ਸਮੇਂ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੋ ਸਕਦਾ ਸੋ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਵੀ ਜਿਹੜਾ ਵੀ ਦੇਖੋ ਰਾਜਨੀਤਿਕ ਲੋਕ ਨੂੰ ਸੇਵਾ ਕਰਨ ਤਾਂ ਇਹ ਤਾਂ ਕਾਰੋਬਾਰ ਕਰਦੇ ਆ ਜੇ ਕਾਰੋਬਾਰ ਤਾਂ ਕਰਦੇ ਹੋਣ ਤਾਂ ਜਿਹਦੇ ਕੋਲ ਅੱਜ ਇੱਕ ਬੱਸ ਆ ਪੰਜਾਬ ਚੱਲਣ ਦੇ ਵਿੱਚ 15-20-25 ਬੱਸਾਂ ਜਿਵੇਂ ਬਣ ਜਾਣ ਜਿਹੜੇ ਆਮ ਬੰਦੇ ਉਹਨਾਂ ਦੀ ਚੀਜ਼ ਘੱਟਦੀ ਹੈ ਉਹਨਾਂ ਨੂੰ ਵੱਧਦੀ ਹੈ ਮਤਲਬ ਇਹ ਬਿਜ਼ਨਸ ਕਰਦੇ ਆ ਉਹ ਕਿਹੜਾ ਬਿਜ਼ਨਸਮੈਨ ਆ ਜਿਹੜਾ ਘਾਟੇ ਦੇ ਵਿੱਚ ਗਈ ਦੁਕਾਨ ਨੂੰ ਘਾਟੇ ਦੇ ਵਿੱਚ ਗਏ ਸੂਬੇ ਨੂੰ ਹਾਸਲ ਕਰਨਾ ਚਾਹੁੰਦਾ ਮਤਲਬ ਇਹ ਹੈ ਕਿ ਨੀਤੀਆਂ ਮਾੜੀਆਂ ਨੀਤਾਂ ਮਾੜੀਆਂ ਨਹੀਂ ਤਾਂ ਸੂਬਾ ਸਾਡਾ ਖੁਸ਼ਹਾਲੀ ਵਾਲਾ ਸੋਨੇ ਦੀ ਚਿੜੀ ਪੰਜਾਬ ਨੂੰ ਇਹਦੇ ਖੰਭ ਪੱਟ ਕੇ ਤੇ ਉਹ ਆਟੇ ਦੀ ਚਿੜੀ ਵੀ ਨਹੀਂ ਰਹਿ ਦਿੱਤਾ ਗਿਆ ਨੇ ਸੋ ਇਸ ਕਰਕੇ ਜੇਕਰ ਸੱਚੀ ਮੁੱਚੀ ਸੂਬਾ ਘਾਟੇ ਦੇ ਵਿੱਚ ਹੋਵੇ ਨਾ ਇਹਨਾਂ ਲੋਕਾਂ ਦੇ ਵੱਲੋਂ ਕਦੇ ਕਰੋੜਾਂ ਅਰਬਾਂ ਰੁਪਈਆ ਲਾ ਕੇ ਚੋਣਾਂ ਦੇ ਵਿੱਚ ਜਿੱਤਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਫਿਰ ਤਾਂ ਇਹ ਕਹਿ ਦੇ ਵੀ ਚਲੋ ਯਾਰ ਘਾਟੇ ਦੇ ਵਿੱਚ ਆਪਣੇ ਤੋਂ ਨਹੀਂ ਚੱਲਣਾ ਗਾ ਬਦਨਾਮੀ ਦਾ ਘਰ ਆ ਆਪਾਂ ਕੀ ਚਲਾਉਣਾ
ਪਰ ਇਹਦੇ ਵਿੱਚ ਬਹੁਤ ਕੁਛ ਆ, ਪਰ ਉਹ ਲੋਕਾਂ ਵਾਸਤੇ ਹੁੰਦਾ, ਉਹ ਹੈਗਾ ਆਪਣੇ ਵਾਸਤੇ, ਇਸ ਕਰਕੇ ਫਿਰ ਆਪਣਾ ਕੀਤਾ ਜਾ ਰਿਹਾ। ਟੰਡਨ ਸਾਹਿਬ ਇੱਕ ਸਵਾਲ ਖੜਾ ਹੋ ਗਿਆ, ਨਗਰ ਨਿਗਮ ਜਿਹੜੀ ਹੈ ਉਹ ਜ਼ਮੀਨ ਵੇਚ ਕੇ ਆਪਣੇ ਨਗਰ ਦਾ ਜਿਹੜੇ ਹਲਕੇ ਦਾ ਸੁਧਾਰ ਕਰ ਸਕਦੀ ਹੈ, ਫੰਡ ਲਾ ਸਕਦੀ ਹੈ, ਕੀ ਪਿੰਡਾਂ ਦੀਆਂ ਪੰਚਾਇਤਾਂ ਆਪਣੇ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਵੇਚ ਕੇ ਪਿੰਡ ਦਾ ਸੁਧਾਰ ਕਰ ਸਕਦੀਆਂ ਨੇ? ਕਿਉਂ ਨੀ ਕਾਨੂੰਨ ਲਾਗੂ ਹੋਊਗਾ ਉਹਨਾਂ ਦੇ ਉੱਤੇ ਫਿਰ? ਇਹ ਬਿਲਕੁਲ ਤੁਹਾਡੀ ਗੱਲ ਸਹੀ ਆ, ਕਿਉਂਕਿ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਜ਼ਮੀਨ ਨੂੰ ਆਪੇ ਵੇਚ ਸਕਦਾ ਨਹੀਂ ਸ਼ਾਮਲ। ਪਿੰਡਾਂ ਦੇ ਵਿੱਚ ਜਿਸ ਤਰੀਕੇ ਦੀ ਵਿਰੋਧ ਆ, ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ BDPO ਦੀਆਂ ਪਾਵਰਾਂ, ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਪਹਿਲਾਂ ਅੱਗੇ ਲੈਣੀ ਪੈਂਦੀ ਆ, ਪਿੰਡਾਂ ਦੇ ਵਿੱਚ ਇਹ ਗੱਲਾਂ ਸੰਭਵ ਨਹੀਂ ਹੈਗੀਆਂ, ਬਹੁਤ ਔਖੇ ਮੁਸ਼ਕਿਲ ਦੇ ਨਾਲ ਇਹ ਗੱਲਾਂ ਸੰਭਵ ਆ। ਦੂਜੀ ਗੱਲ ਇਹ ਆ ਕਿ ਪਿੰਡਾਂ ਦੇ ਲੋਕਾਂ ਨੇ ਕਦੇ ਜ਼ਮੀਨਾਂ ਵੇਚਣ ਦੇ ਬਾਰੇ ਸੋਚਿਆ ਵੀ ਨਹੀਂ ਗਾ। ਉਹਦਾ ਕਾਰਨ ਇਹ ਹੈ ਕਿ ਅਸੀਂ ਪਿੰਡਾਂ ਵਾਲੇ ਲੋਕ ਹੀ ਆ ਜਿਹੜੇ ਕਿ ਮਿੱਟੀ ਦੀ ਕਦਰ ਕਰਦੇ ਆ, ਜ਼ਮੀਨ ਦੀ ਕਦਰ ਕਰਦੇ ਆ। ਆਮ ਬੰਦੇ ਦੇ ਸਿਰ ਦੇ ਉੱਤੇ ਜਿੱਦਾਂ ਮਰਜ਼ੀ ਕਰਦਾ ਚੜਿਆ ਹੋਵੇ, ਉਹ ਕਦੇ ਸੋਚਦਾ ਨਹੀਂ ਜਾਂਦਾ ਜ਼ਮੀਨ ਵਿੱਚ ਆਪਦੀ, ਤੇ ਉਹ ਉਦੋਂ ਵੇਚਦਾ ਜਦੋਂ ਸਿਰ ਦੇ ਉੱਤੋਂ ਪਾਣੀ ਨਿਕਲ ਜਾਂਦਾ। ਸੋ ਇਹ ਪਿੰਡਾਂ ਦੇ ਲੋਕਾਂ ਦਾ ਮੋਹੀ ਹੈ ਜਿਹੜਾ ਕਿ ਹਾਲੇ ਤੱਕ ਖੇਤਾਂ ਨੂੰ, ਹਾਲੇ ਤੱਕ ਜ਼ਮੀਨਾਂ ਨੂੰ ਸਾਂਭੀ ਬੈਠਾ। ਮੈਂ ਤਾਂ ਉਹ ਹੈਰਾਨ ਹੁੰਦਾ ਕਦੇ ਕਦੇ ਵੀ ਸ਼ਹਿਰੀ ਖੇਤਰ ਦੇ ਵਿੱਚ ਜਾ ਕੇ ਬੰਦਾ, ਉਹ ਜਿਵੇਂ ਗਾਣਾ ਨੀ ਇੱਕ 35 ਪਿੰਡ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਪਰ ਇਹ ਆ ਵੀ ਜਦੋਂ ਸ਼ਹਿਰਾਂ ਦੇ ਵਿੱਚ ਜ਼ਮੀਨਾਂ ਖਾਧੀਆਂ ਜਾਂਦੀਆਂ ਤੇ ਪਿੰਡਾਂ ਦੇ ਵਿੱਚ ਜ਼ਮੀਨਾਂ ਸਾਂਭੀਆਂ ਜਾਂਦੀਆਂ। ਜੀ, ਉਧਰ ਕਾਂਗਰਸ ਨੇ ਬਿੱਟੂ ਨੂੰ ਲੋਕ ਸਭਾ ਦੇ ਵਿੱਚ ਪਾਰਟੀ ਆਗੂ ਵਜੋਂ ਜ਼ਿੰਮੇਵਾਰੀ ਤਾਂ ਦੇ ਦਿੱਤੀ, ਬੜਾ ਹੱਸਦਾ ਹੱਸਦਾ ਨਜ਼ਰ ਆਉਂਦਾ ਅਖਬਾਰਾਂ ਦੇ ਵਿੱਚ। ਹਾਂ ਬਿਲਕੁਲ, ਦੇਖੋ ਜੀ ਗੱਲ ਇਹ ਹੈ ਕਿ ਜਿਹੜੇ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਹੈਗੇ ਆ ਜਾਂ ਉਪ ਨੇਤਾ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਵਕਤ ਪੰਜਾਬ ਸੂਬਿਆਂ ਦੀਆਂ ਚੋਣਾਂ ਦੇ ਵਿੱਚ ਮਸਰੂਫ ਆ। ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦੇ ਲਈ, ਹੋਰ ਕਈ ਕੰਮਾਂ ਕਰਨ ਦੇ ਲਈ ਆਪਣੇ ਉਲਝੇ ਵਧੇ ਹੋਏ ਉਹਨਾਂ ਦੇ। ਸੋ ਇਸ ਕਰਕੇ ਰਵਨੀਤ ਬਿੱਟੂ ਦੇ ਉੱਤੇ ਆਇਆ ਕੁਝ ਕੁ ਸਮੇਂ ਦੇ ਲਈ ਇਹ ਜ਼ਿੰਮਾ, ਇਹ ਪੱਕੇ ਤੌਰ ਤੇ ਨਹੀਂ ਗਾ, ਵਕਤੀ ਤੌਰ ਤੇ ਆਰਜ਼ੀ ਤੌਰ ਦੇ ਉੱਤੇ ਜ਼ਿੰਮੇਵਾਰੀ ਪਈ ਹੈ। ਰਵਨੀਤ ਬਿੱਟੂ ਹੁਣ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੀ ਅਗਵਾਈ ਕਰ ਦੋਗੇ ਨੇਤਾ ਉਹਨਾਂ ਦੇ। ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਕਿਸਾਨਾਂ ਦਾ ਮੁੱਦਾ ਮਿਟ ਕੇ ਚੁੱਕੂੰਗਾ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਦੇ ਤੌਰ ਦੇ ਉੱਤੇ ਅਸੀਂ ਪੰਜਾਬ ਦੇ ਦੇਸ਼ ਦੇ ਮੁੱਦੇ ਜਿਹੜੇ ਕਿ ਬਣਦੇ ਆ ਉਹ ਚੁੱਕਾਂਗੇ ਵੀ ਤੇ ਚੱਕਦੇ ਰਹੇ ਹੀ ਆ। ਰਵਨੀਤ ਬਿੱਟੂ ਨੇ ਗੱਲ ਕਹੀ ਹੈ ਕਿ ਕਿਸਾਨੀ ਇਸ ਵਕਤ 3.5 ਮਹੀਨੇ ਹੋ ਚੱਲੇ ਆ, ਸੜਕਾਂ ਦੇ ਉੱਤੇ ਰੱਖੀ ਆ, ਪੰਜਾਬ ਦੇ ਵਿੱਚ ਵੀ ਬਹੁਤ ਲੰਮਾ ਸਮਾਂ ਇਸ ਤਰੀਕੇ ਨਾਲ ਕਈ ਮਹੀਨੇ ਚੱਲਦੇ ਰਹੇ, ਰੇਲਵੇ ਟਰੈਕ ਦੇ ਉੱਤੇ ਧਰਨੇ ਉਤਾਰੇ। ਸੋ ਇਸ ਵਕਤ ਲੋੜ ਹੈਗੀ ਹੈ ਕੇਂਦਰ ਦੀ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ, ਤੇ ਜਿੰਨਾ ਕੁ ਸਾਡੇ ਕੋਲ ਬਣ ਸਕਿਆ ਜੋ ਸੰਭਵ ਹੋਇਆ ਅਸੀਂ ਉਹ ਸਭ ਕੁਝ ਕਰਾਂਗੇ। ਉਧਰ ਇੱਕ ਨਵੀਂ ਖਬਰ ਹੈ ਟੈਣਾ ਸਾਹਿਬ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੈਪਟਨ ਅਮਰਿੰਦਰ ਸਿੰਘ ਨੂੰ 79ਵੇਂ ਜਨਮ ਦਿਨ ਦੇ ਉੱਤੇ ਵਧਾਈ ਭੇਜ ਸੀ। ਵਿਰੋਧੀ ਪਾਰਟੀਆਂ ਕਹਿੰਦੇ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਰਲਿਆ ਹੋਇਆ ਮੋਦੀ ਦੇ ਨਾਲ। ਦੇਖੋ ਕੁਝ ਕੁ ਗੱਲਾਂ ਹੁੰਦੀਆਂ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਰਲਿਆ ਹੋਇਆ ਜਾਂ ਰਲਿਆ ਹੋਇਆ, ਪਰ ਕੁਝ ਕੁ ਗੱਲਾਂ ਸ਼ਿਸ਼ਟਾਚਾਰ ਦੇ ਨਾਂ ਦੇ ਉੱਤੇ ਹੀ ਚਾਹੀਦੀਆਂ, ਕਿਉਂਕਿ ਆਪਾਂ ਵਿਰੋਧੀ ਪਾਰਟੀ ਗੱਲ ਵਿੱਚ ਹੋ ਸਕਦੇ ਹਾਂ, ਆਪਣੀ ਕੋਈ ਦੁਸ਼ਮਣੀ ਨਹੀਂ। ਜੇ ਤਾਂ ਹੁਣ ਜੇ ਮੰਨ ਲਓ ਅੱਜ ਅਕਾਲੀ ਦਲ ਦੇ ਕਿਸੇ ਨੇਤਾ ਦੇ ਘਰ ਦੇ ਵਿੱਚ ਕੋਈ ਦੁੱਖ ਦੀ ਘਟਨਾ ਵਾਪਰ ਜੇ, ਤੇ ਉੱਥੇ ਜੇਕਰ ਆਮ ਆਦਮੀ ਪਾਰਟੀ ਵਾਲਾ ਕੋਈ ਜਾਵੇ ਨੇਤਾ, ਉੱਥੇ ਕੇਜਰੀਵਾਲ ਹੋਰੀ ਦੁੱਖ ਮਨਾਉਣ ਲਈ ਜਾਣ, ਤਾਂ ਇਹਦਾ ਮਤਲਬ ਆਪਾਂ ਇਹ ਨਹੀਂ ਕਹਿੰਦਾ ਕਿ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਨਾਲ ਅੰਦਰ ਖਾਤੇ ਰਲੀ ਹੋਈ ਹੈ। ਦੁੱਖ ਦਾ ਸੁੱਖ ਦੇ ਮੌਕੇ ਤਾਂ ਸ਼ਿਸ਼ਟਾਚਾਰ ਦੇ ਰਾਤੇ ਕੰਮ ਆਉਣਾ ਚਾਹੀਦਾ, ਮੈਨੂੰ ਵੀ ਆਉਣਾ ਚਾਹੀਦਾ ਗੁਆਂਢੀਆਂ ਦੇ ਨਾਲ, ਭਾਵੇਂ ਨਾ ਮੰਨਦੀ ਹੋਵੇ ਤੇ ਸਭ ਨੂੰ। ਪਰ ਗੱਲ ਇਹ ਆ, ਵੈਸੇ ਪ੍ਰਭਾਵ ਹੁਣ ਤੱਕ ਸਮੇਂ ਸਮੇਂ ਤੇ ਇਹੀ ਗਿਆ ਵੀ ਪੰਜਾਬ ਦੀ ਸਰਕਾਰ ਅੰਦਰ ਖਾਤੇ ਰਲੀ ਹੋਈ ਹੈ, ਇਹੋ ਜਿਹੇ ਸਵਾਲ ਉੱਠਦੇ ਰਹੇ ਆ, ਕਿਉਂਕਿ ਕਦੇ ਵੀ ਉਹਨੇ ਤਿੱਖੇ ਸ਼ਬਦਾਂ ਦੇ ਵਿੱਚ ਵਿਰੋਧ ਪੈਦਾ ਕੀਤੀ ਕੈਪਟਨ ਸਾਹਿਬ ਤੇ ਕੇਂਦਰ ਦੀ ਜਿੰਨੀ ਵੀ ਕਰਨੀ ਚਾਹੀਦੀ ਹੈ। ਕਦੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਸਾਡੀ ਪਾਰਟੀ ਦੇ ਵਿਧਾਇਕ ਮੰਤਰੀ ਤੇ ਮੈਂ ਖੁਦ ਪ੍ਰਧਾਨ ਮੰਤਰੀ ਮੋਦੀ ਦੇ ਘਰ ਦੇ ਮੂਹਰੇ ਧਰਨੇ ਤੇ ਬੈਠਣ ਲੱਗਾ ਜੇਕਰ ਇਹਨਾਂ ਦੇ ਵੱਲੋਂ ਕਿਸਾਨੀ ਮਸਲਾ ਹੱਲ ਨਹੀਂ ਕੀਤਾ ਜਾਂਦਾ। ਪਰ ਹੁਣ ਜਦੋਂ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਪ੍ਰਧਾਨ ਮੰਤਰੀ ਨੇ ਕੈਪਟਨ ਨੂੰ, ਤਾਂ ਚਲੋ ਜੀ ਬਹੁਤ ਵਧੀਆ ਗੱਲ ਆ, ਉਮਰ ਲੰਮੀ ਹੋਵੇ ਕੋਈ ਇਤਰਾਜ ਨਹੀਂ ਗਾ, ਤੰਦਰੁਸਤ ਰਹਿਣ। ਪਰ ਗੱਲ ਇਹ ਵੀ ਲੰਮੀ ਉਮਰ ਦੇ ਵਿੱਚ ਵੀ ਕਹਿੰਦੇ ਪੰਜਾਬ ਦੇ ਬਾਰੇ ਸੋਚਣ, ਇਹ ਉਮਰ ਦਾ ਉਹ ਪੜਾਅ ਜਿਹਦੇ ਵਿੱਚ ਪੰਜਾਬ ਦੇ ਬਾਰੇ ਬਹੁਤ ਵੱਡੇ ਪੱਧਰ ਤੇ ਸੋਚਣ ਦੀ ਲੋੜ ਆ। ਕੈਪਟਨ ਸਾਹਿਬ ਨੇ ਪਿਛਲੀ ਵਾਰ 17 ਦੇ ਵਿੱਚ ਇਹ ਗੱਲ ਕਹੀ ਸੀ ਕਿ ਇਹ ਭਾਈ ਮੇਰੀ ਆਖਰੀ ਚੋਣ ਆ, ਮੈਨੂੰ ਤੁਸੀਂ ਵੋਟਾਂ ਪਾਓ, ਮੈਂ ਜ਼ਿਆਦਾ ਜ਼ਿਆਦਾ ਕੁਝ ਨਾ ਕੁਝ ਕਰਨਾ ਚਾਹੁੰਦਾ। ਪਰ 3 ਕੁ ਮਹੀਨਿਆਂ ਬਾਅਦ ਉਹਨਾਂ ਦੇ ਵਿਚਾਰ ਬਦਲ ਗਏ, ਫਿਰ ਉਹਨਾਂ ਦਾ ਬਿਆਨ ਕਿਵੇਂ ਆਇਆ ਮੈਨੂੰ ਹੋ ਬਹੁਤ ਚੇਤੇ ਆ ਕਿ ਪੰਜਾਬ ਦੇ ਮਸਲੇ ਬਹੁਤ ਵੱਡੇ ਹਨ ਜਿਹੜੇ ਕਿ ਛੇਤੀ ਕਿਤੇ ਹੱਲ ਹੋਣ ਵਾਲੇ ਨਹੀਂ,
जिनी देर तक पंजाब का कला कला मसला हल नहीं होंगे उन्नी देर तक मैं राजनीति में सरगर्म रहांगा। वो नाल ही बदल गए कुर्सी शायद ओनी बनती उन्होंने गति बड़ी वही आई हिलदे हूं भी देखो आ सुनील जाखल होने पक्ष के बोली दिता स्थानक सरकार ने चोणों के बाद कहते कैप्टन अमरिंदर सिंह की अगवाई के अवगर चोणा लड़िया जा रही है मतलब यह है कि अगली बार की तैयारी भी खिंच के रख ली है तो पिछली बार जो उन्होंने कहा भी मसले कले कले से हल करेंगे तो चार वर किसी किस्म का कोई मसला नहीं हल होया ना तो इतने कोई रेतमा गया मुकया जो रेत पहला भार मिलती सी सतारा के अज उस भार जो पेट्रोल पहला मिलता सीधे भार से वह भार हालांकि सूबे की सरकार अपने हिस्से के टैक्स के कटौती करके लोगों को राहत दे सकती है पर नहीं दी तुम देखो केबल माफिया पहला मंगी है तुम देखो लैंड माफिया पहला मंगी है तुम देखो नशा माफिया अज भी कम कर रहे हैं यह हर रोज कदम तो खबर आई है कभी जहरीली शराब में लोग मर जाते हैं कभी भुक्की समेत फड़ ले कभी चिट्टे समेत फड़ ले ही फड़े जाते जेकर हाले भी समाज के है यह कह रहे थे बिजली जरा कॉन्ट्रैक्ट की है पिछली सरकार ने वड्डियां कंपनियों रिव्यू करके असं वह कॉन्ट्रैक्ट रद्द कर देंगे चार साल 14 बार पंजाब के बिजली महंगी हो गई है तो एक बार हम फिर महंगी करनी है इधर बस भाड़े कितनी बार महंगे हो गए हैं। सो कैप्टन साहब ने किया तो कक्ष भी नहीं गया चलो बधाइया मिल गया उम्र लंबी हो गई पर लंबी उम्र के पंजाब बारे सोचने बिल्कुल बिल्कुल वह तो यह कहें कहें प्रधानमंत्री ने मैं तो लग गया जिम्मे साई बाबे ने आशीर्वाद देता होंगे आने वाला समा दसूगा। उधर सिंघू बार्डर से पक्के मकान बन लग गए जी देखो यह एक संकेतक तौर के उत्ते है मैं सोचना कि बहुत वड्डी गल है तो वधिया गल है क्योंकि जेकर केंद्र की सरकार ढीठ हो बैठी है तो फिर किसान भी यह प्रभाव देने की कोशिश कर रहे भी भाई चले असी भी इतने बैठे हैं तुम भावें सानू दो साल बिठा लो तो भावें साल बिठा लो तो भावें पक्का बिठा लो। हम कल कई फोटो देखिया कई गल वीडियो देखिया और किसान है जेड़े वो नाल अपने मिस्त्री लैके तो पहुंच गया वड्डी गिणती दे विच मिस्त्रियों नू नाल लैके ते बार्डर दे उत्ते ट्रालियां भरियां होईयां पक्कियां इट्टां दीयां इट्टां लैके पहुंच गए किसान बार्डर दे उत्ते उन्होंने उत्थे नीयां भरनियां शुरू करतियां नीयां पट के ते उन्होंने नीयां भरन दा कम शुरू करता ते ओह कहिंदे जी असीं दो दो बंगला मकान इत्थे बनावांगे क्योंकि जिहड़े टेंटां दे विच आ एकदम गर्मी उहनां दे करके ते हुण टेंट दे विच मार्च दे महीने दे विच बहना औखा होया पिया इस करके किसानों ने यह गल कही भी तुम हम पक्के घर बनाने लगे आओ तुम भी रहो असं आपके साथियों को कहेंगे भी ये रहो जिन्हें रह सकते आप पक्के घर प्लस्तर करके दो मंजिला बना के पक्षे कूलर सारा कुछ लावे। सो मैं सोचना जी कि अगाऊ तैयारियों का एक बहुत वड्डा हिस्सा जोड़ा कि केंद्र की सरकार तक भी चंगा सुनेहा पहुंचाने वाला भी यही आते जो केंद्र की सरकार यह गल सोची बैठी भी आपे चले जाने हैं तो फिर यह नहीं जाते यह प्रभाव मिलना। उस तो अगली गल यह हैगी है भी लंघे कल में देखा हजारों की गिनती के पक्षे है जे बार्डर के उत्ते पहुंच चुके हैं बहुत सारे किसान योजे जेडे कि बिजली का काम आपके हथी जाते हैं हर बंदे च कोई ना कोई गुण होंगे सो उन्होंने थर मोटर कारा होर जोड़ा बाकी समान होंगे उस जाके आप ही पक्षे बनने शुरू करते हैं कूलर तैयार करने शुरू करते उन्होंने तो ना ही किसान ने गल कही भी जदों ये अंदोलन जित लिया उस तो बाद असी इन्हों पक्षों इन कूलर इतने वसद लोगों दान देकर तो फिर वापस जावे असं वापस नहीं लेके जाते क्योंकि आंढ़ गुआढ़ के आले दुआले के लोगों ने साडे बारे बहुत कुछ किया इस करके पक्षे से चीजा असी इतनी दे देनिया। वो केड़ी जगह जी जिथे किसान ने 169 दिन के मगरों अपना जरा धरना चुकया देखो जी जंडियाला गुरु के वलों खबर आई है माझा खेत्र के अमृतसर के वलों आप जानते भी एक हैगी है किसान मजदूर संघर्ष कमेटी ये वलों इस वक्त पन्नू के पनीर वाली वलों 169 दिन तो माझा खेत्र के रेलवे ट्रैक के उत्ते लगातार धरना प्रदर्शन किया जा रहा है। पंजाब के सारिया किसान जथेबंदियों ने किसी वेले यह धरने प्रदर्शन का सिलसिला शुरू किया बाद जदों बार्डर के वल गए इतों धरने चुके तो फिर आप उधर चले गए पर किसान मजदूर संघर्ष कमेटी ने 169 दिन तो माझा खेत्र के रेल के ट्रैक में रोकया होया जिहड़ी रेलगड्डी इधर की लंघनी हुंदी आ उहदा भी रूट बदल के पिछले लगभग 3-3.5 महीने तो लंघिया जा रहा
ਸਿਰਫ ਇੱਕੋ ਹੀ ਰੇਲਵੇ ਟਰੈਕ ਸੀ ਜਿਹੜਾ ਬਲੋਕ ਸੀਗਾ ਹਾਲਡ ਘੜੀ। ਸੋ ਉਹ 169 ਦਿਨਾਂ ਬਾਅਦ ਉਹਨਾਂ ਨੇ ਆਪਣਾ ਧਰਨਾ ਚੁੱਕ ਲਿਆ ਤੇ ਇਹ ਗੱਲ ਕਹੀ ਜੀ ਕਿ ਅਸੀਂ ਡਰੇ ਥੱਕੇ ਜਾਂ ਅੱਕੇ ਵੀ। ਅਸਲ ਦੇ ਵਿੱਚ ਇਸ ਕਰਕੇ ਚੁੱਕਿਆ ਇਹ ਧਰਨਾ ਕਿਉਂਕਿ ਇੱਕ ਤਾਂ ਹੁਣ ਕਿਸਾਨੀ ਨੇ ਕੰਮ ਕਾਜ ਵੀ ਕਰਨੇ ਆਪਣੇ ਖੇਤੀਬਾੜੀ ਦੇ ਵਾਢੀ ਦੇ, ਤੇ ਦੂਜੀ ਗੱਲ ਇਹ ਹੈ ਵੀ ਅਸੀਂ ਇੱਥੋਂ ਉੱਠ ਕੇ ਤੇ ਹੁਣ ਸਿੰਘੂ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਬੈਠੇ ਆ ਇਹ ਅੰਦੋਲਨ ਨੂੰ ਮਜ਼ਬੂਤੀ ਦੇਣ ਦੇ ਲਈ ਅਸੀਂ ਜਾਵਾਂਗੇ। ਸੋ ਮੈਂ ਸੋਚਦਾ ਜੀ ਕਿ ਇਸ ਵਕਤ ਹੰਭਲਾ ਜ਼ੋਰ ਵੱਜਣਾ ਚਾਹੀਦਾ, ਵੱਡਾ ਵੱਜਣਾ ਚਾਹੀਦਾ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਭਾਵੇਂ ਕਈ ਤਰ੍ਹਾਂ ਦੇ ਵਿਵਾਦ ਕਈ ਤਰ੍ਹਾਂ ਦੇ ਗੱਲਾਂ ਜਿਹੜੀਆਂ ਉਹ ਪੰਨੂ ਤੇ ਭਦੇੜ ਦੇ ਨਾਲ ਜੁੜੀਆਂ ਹੋਣ, 26 ਤਰੀਕ ਦੇ ਮੱਦੇਨਜ਼ਰ ਦੇਖੋ ਜੋ ਹੋਇਆ ਉਹਨੂੰ ਆਪਾਂ ਚੰਗਾ ਨਹੀਂ ਕਹਿੰਦੇ ਵੀ ਜੋ ਵੀ ਉੱਥੇ ਹੋਇਆ, ਕਿਉਂਕਿ ਉਸ ਤੋਂ ਬਾਅਦ ਹਾਲੇ ਤੱਕ ਸਾਡੇ ਪੈਰ ਨਹੀਂ ਲੱਗੇ। ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ। ਕਈ ਨਾ ਧਰਮ ਚੌਧਰੀ ਜੋ ਹੁੰਦੇ ਆ ਜਿਹੜੇ ਕਹਿ ਦਿੰਦੇ ਆ ਲਓ ਜੀ ਉਸ ਦਿਨ ਤਾਂ ਆਪਣਾ ਫਰਜ਼ ਬਣਦਾ ਸੀ, ਆਪਾਂ ਤਾਂ ਐਂ ਕਰਨਾ ਹੀ ਸੀ, ਆਪਾਂ ਨੂੰ ਐਂ ਕਰ ਹੀ ਦੇਣਾ ਚਾਹੀਦਾ ਸੀ, ਉਸ ਦਿਨ ਦਾ ਕੀਤਾ ਕਰਾਇਆ ਹਾਲੇ ਤੱਕ ਸਾਡੇ ਪੈਰ ਨਹੀਂ ਲੱਗਣ ਦੇ ਰਿਹਾ। ਪਹਿਲਾਂ ਸਰਕਾਰ ਲੋਲੜਗਾ ਤੇ ਸੀ, ਅੱਜ ਸਰਕਾਰ ਸਾਡੀ ਤੰਗ ਕਰ ਰਹੀ ਆ ਤੇ ਅੱਜ ਤੱਕ ਉਹਨਾਂ ਨੇ ਦੁਬਾਰਾ ਮੀਟਿੰਗ ਨਹੀਂ ਕੀਤੀ ਜੀ। ਇਸ ਕਰਕੇ ਇਹ ਅੰਦੋਲਨ ਜਿੰਨਾ ਲੰਮਾ ਚੱਲ ਰਿਹਾ ਨਾ ਇਹਦੇ ਵਿੱਚ ਉਹਨਾਂ ਲੋਕਾਂ ਦਾ ਜ਼ਰੂਰ ਕਸੂਰ ਆ ਜਿਹੜੇ ਲੋਕਾਂ ਨੇ ਮਨ ਆਈਆਂ ਕੁਝ ਕੁ ਘੰਟਾ ਗੱਲ ਕਰਨ ਦੀ ਖਾਤਰ ਸਾਰੇ ਅੰਦੋਲਨ ਨੂੰ ਵਰਤ ਲਿਆ, ਕਿਸਾਨ ਦੇ ਮੋਢੇ ਨੂੰ ਵਰਤ ਕੇ ਆਪਦੀ ਇੱਛਾ ਪੂਰੀ ਕਰਦੇ ਰਹੇ, ਪਰ ਫਿਰ ਵੀ ਇਹ ਗੋਲਾ ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਇਕੱਠੇ ਹੋ ਕੇ ਸਮੂਹਕ ਹਮਲਾ ਮਾਰਨ ਦਾ, ਇਹ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਇਹਦੇ ਨਾਲ ਜੁੜੇ ਹੋਏ ਕਿਸਾਨ ਵੀ ਮਿੱਠ ਕੇ ਸੰਘਰਸ਼ ਕਰ ਰਹੇ ਆ, ਉਹਨਾਂ ਸਾਰੇ ਕਿਸਾਨਾਂ ਨੂੰ ਸ਼ਾਬਾਸ਼ ਦੇਣੀ ਬਣਦੀ। ਜੀ ਜੀ, ਉਹ ਕਿਹੜੇ ਪਿੰਡ ਨੇ ਜਿੱਥੇ 55 ਪਿੰਡਾਂ ਨੇ ਡਾਂਗਾਂ ਨਾਲ ਸਵਾਗਤ ਕਰਨ ਦਾ ਜਿਹੜਾ ਗੱਲ ਕਹੀ ਆ ਵੀ ਜਿਹੜੇ ਵਿਧਾਇਕ ਨੇ ਜਿਹੜੇ MLA ਜਦੋਂ ਸਾਡੇ ਪਿੰਡਾਂ ਚ ਬੜੇ ਡਾਂਗਾਂ ਨਾਲ ਸਵਾਗਤ ਕਰਾਂਗੇ? ਦੇਖੋ ਜੀ, ਆਪਾਂ ਜਾਣਦੇ ਆ ਕਿ ਇਸ ਵਕਤ ਵੱਡੇ ਪੱਧਰ ਦੇ ਉੱਤੇ BJP ਦਾ ਤੇ ਜਨ ਨਾਇਕ ਜਨਤਾ ਪਾਰਟੀ ਦਾ ਵਿਰੋਧ ਹਰਿਆਣੇ ਦੇ ਕਿਸਾਨ ਕਰ ਰਹੇ ਆ, ਪਰ ਉਹਨਾਂ ਵਿਚਾਰਿਆਂ ਨੇ ਪੇਸ਼ ਨਹੀਂ ਚੱਲੀ। ਉਹਨਾਂ ਨੇ ਬੇਨਤੀ ਕੀਤੀ ਘਰ ਘਰ ਦੇ ਵਿੱਚ ਜਾ ਕੇ ਵਿਧਾਇਕ ਨੂੰ, ਉਹਨਾਂ ਦੀਆਂ ਕੰਧਾਂ ਦੇ ਉੱਤੇ ਦਫ਼ਤਰਾਂ ਦੀਆਂ ਕੰਧਾਂ ਤੇ ਘਰਾਂ ਦੀਆਂ ਕੰਧਾਂ ਦੇ ਉੱਤੇ ਪੋਸਟਰ ਵੀ ਲਾਏ, ਮੰਗ ਪੱਤਰ ਵੀ ਲਾਏ ਵੀ ਤੁਸੀਂ ਸਰਕਾਰ ਦਾ ਸਾਥ ਨਾ ਦਿਓ, ਹੁਣ ਤੱਕ ਅਸੀਂ ਤੁਹਾਨੂੰ ਵੋਟਾਂ ਪਾਈਆਂ। ਗੱਲ ਬੜੀ ਭਾਵੁਕ ਕਰਨ ਵਾਲੀ ਆ। ਕਿਸਾਨਾਂ ਨੇ ਆਗੂਆਂ ਨੇ ਇਹ ਗੱਲ ਕਹੀ ਵੀ ਅੱਜ ਤੱਕ ਅਸੀਂ ਜਿਉਂ ਜੰਮੇ ਆ ਤੁਹਾਨੂੰ ਵੋਟਾਂ ਪਾਉਂਦੇ ਰਹੇ ਆ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਅਸੀਂ ਤੁਹਾਡੇ ਕੋਲੋਂ ਵੋਟ ਮੰਗ ਰਹੇ ਹਾਂ, ਇੱਕ ਵੋਟ ਤੁਸੀਂ ਸਾਨੂੰ ਇਹ ਵੋਟ ਪਾ ਦਿਓ, ਐਤਕੀ ਸਾਨੂੰ ਨਿਰਾਸ਼ ਨਾ ਕਰੋ, ਨਾ ਅਸੀਂ ਤੁਹਾਨੂੰ ਕਦੇ ਪਹਿਲਾਂ ਨਿਰਾਸ਼ ਕੀਤਾ ਨਾ ਅਸੀਂ ਭਵਿੱਖ ਦੇ ਵਿੱਚ ਕਰਾਂਗੇ। ਪਰ ਕਿਉਂਕਿ ਰਾਜਨੀਤੀ ਹੈ, ਰਾਜਨੀਤਿਕ ਲੋਕ ਕੁਰਸੀ ਕਿੱਥੇ ਛੱਡਦੇ ਆ, ਸੋ ਇਹਨਾਂ ਨੇ ਕੁਰਸੀ ਦੇ ਪਿਆਰ ਦੇ ਵਿੱਚ ਤੇ ਕਿਸਾਨਾਂ ਦੀ ਗੱਲ ਨਹੀਂ ਮੰਗੀ ਤੇ ਕਿਸਾਨ ਹੋਰ ਗੁੱਸੇ ਹੋ ਗਏ ਆ, ਪੱਤੇ ਹੋ ਗਏ ਆ। 55 ਵੋਟਾਂ ਪਈਆਂ ਖੱਟੜ ਦੇ ਹੱਕ ਦੇ ਵਿੱਚ ਸਰਕਾਰ ਦੇ ਹੱਕ ਚ, 32 ਵੋਟਾਂ ਪਈਆਂ ਵਿਧਾਨ ਸਭਾ ਦੇ ਵਿੱਚ ਪਰਸੋਂ ਸਰਕਾਰ ਦੇ ਖਿਲਾਫ਼, ਤੇ ਜਿਹੜੀ ਬੇਭਰੋਸਗੀ ਦਾ ਪ੍ਰਸਤਾਵ ਆ ਉਹ ਡਿੱਗ ਗਿਆ ਸੀਗਾ ਆਪਾਂ ਜਾਣਦੇ ਹੀ ਹੁਣ ਤੱਕ। ਪਰ ਹੁਣ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਡਾਂਗਾਂ ਨੂੰ ਲਾ ਲਿਆ ਤੇਲ, ਸੱਤਾ ਪੂਰੀਆਂ ਦੀਆਂ ਹੈਗੀਆਂ ਡਾਂਗਾਂ ਤੇ ਅਸੀਂ ਨਾਲ ਤੌਲਿਆਂ ਦੇ ਖੜੀਆਂ ਕਰ ਲਈਆਂ ਵੀ ਜਦੋਂ ਕਿਤੇ ਇਹਨਾਂ 55 ਨੇਤਾਵਾਂ ਦੇ ਵਿੱਚੋਂ 55 ਵਿਧਾਇਕਾਂ ਦੇ ਵਿੱਚੋਂ ਕੋਈ ਵੀ ਕਿਸੇ ਵੀ ਪਿੰਡ ਦੇ ਵਿੱਚ ਆਊਗਾ ਉਹਦੇ ਮੋਹਰ ਸੇਕ ਕੇ ਅਸੀਂ ਤੇ ਫਿਰ ਉਹਨੂੰ ਵਾਪਸ ਭੇਜਣਾ। ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਜੇਕਰ ਇਹ ਸਾਡੇ ਵੀ ਹੋਏ ਤਾਂ ਫਿਰ ਹੁਣ ਭੁੱਲ ਜਾਣ ਵੀ ਅਸੀਂ ਵੀ ਇਹਨਾਂ ਦੇ ਹੈਗੇ ਆ। ਕਿਸੇ ਪਿੰਡ ਦੇ ਵਿੱਚ ਵੜ ਨਹੀਂ ਦਿੱਤੇ ਜਾਣਗੇ ਜਨ ਨਾਇਕ ਜਨਤਾ ਪਾਰਟੀ ਦੇ ਵਿਧਾਇਕ ਜਾਂ ਜਿਹੜੇ ਵੀ ਆਜ਼ਾਦ ਵਿਧਾਇਕ ਇਸ ਵਕਤ ਸਰਕਾਰ ਦੇ ਹੱਕ ਚ ਖੜੇ ਆ ਜਾਂ ਜਿਹੜੇ ਵੀ BJP ਦੇ ਵਿਧਾਇਕ ਆ ਇਹ ਕਿਸੇ ਜੰਮਣੇ ਮਰਨੇ ਤੇ ਕਿਤੇ ਵੀ ਨਹੀਂ ਆ ਸਕਣਗੇ। ਸਮਾਜਿਕ ਬਾਈਕਾਟ ਦਾ ਐਲਾਨ ਕੀਤਾ ਗਿਆ, ਇਹ ਗੱਲ ਕਹੀ ਗਈ ਹੈ ਵੀ ਜਦੋਂ ਆਉਣਗੇ ਨਾ ਇਹ ਤੇ ਇਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਬੂਟਾਂ ਦੇ ਫੀਤੇ ਘੁੱਟ ਕੇ ਬੰਨ ਕੇ ਆਇਆ ਕਰਨ ਕਿਉਂਕਿ ਭਾਈਦਾਰ ਦਾ ਕਈ ਵਾਰੀ ਫੀਤਾ ਖੁੱਲ ਜਾਂਦਾ ਹੁੰਦਾ। ਦੇਖਦੇ ਆ ਉਧਰ ਨਿੱਲ ਵਿੱਚ ਕਹਿੰਦਾ ਮਮਤਾ ਬੈਨਰਜੀ ਹੁਣ ਰਾਕੇਸ਼ ਟਿਕੈਤ ਬਣਨਾ ਚਾਹੁੰਦੀ ਹੈ। ਵੈਸੇ ਤਾਂ ਇਹ ਸ਼ਬਦ ਮੈਨੂੰ ਵਰਤਣਾ ਨਹੀਂ ਚਾਹੀਦਾ, ਪਰ ਮੈਂ ਇੰਨੀਆਂ ਚੌਲਾਂ ਮਾਰਦਾ ਨਿੱਲ ਵਿੱਚ, ਇੰਨੀਆਂ ਮੂਰਖਤਾਈ ਵਾਲੀਆਂ ਗੱਲਾਂ ਕਰਦਾ, ਮੈਂ ਕਦੇ ਕਦੇ ਹੈਰਾਨ ਹੋ ਜਾਂਦਾ ਵੀ ਏਦਾਂ ਇੱਕ ਮੰਤਰੀ ਵੀ ਕਹਿ ਸਕਦਾ ਵੀ ਤੇਰੇ ਕੋਲ ਜਿਹੜਾ ਮਹਿਕਮਾ ਭਾਈ ਤੂੰ ਉਹਦੇ ਬਾਰੇ ਗੱਲਾਂ ਕਰ, ਉਹਦੇ ਬਾਰੇ ਗੱਲ ਕਰਨ ਤੋਂ ਬਿਨਾਂ ਆਪਾਂ ਹੋਰ ਹਰ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ। ਹੁਣ ਦੇਖੋ ਰਾਕੇਸ਼ ਟਿਕੈਤ ਜਿਹੜਾ ਉਹਦੇ ਉੱਤੇ ਵੀ ਟਿੱਪਣੀ ਕੀਤੀ ਤੇ ਮਮਤਾ ਬੈਨਰਜੀ ਉੱਤੇ ਵੀ ਕੀਤੀ। ਅਨਿਲ ਵਿਜ ਨੇ ਕਿਹਾ ਵੀ ਜਿਹੜੀ ਮਮਤਾ ਬੈਨਰਜੀ ਹੈ ਨਾ ਉਹ ਹੁਣ ਰਾਕੇਸ਼ ਟਿਕੈਤ ਬਣਨ ਨੂੰ ਫਿਰਦੀ ਆ। ਉਹ ਕਿਵੇਂ? ਰਾਕੇਸ਼ ਟਿਕੈਤ ਨੇ 4 ਅੱਥਰੂ ਅੱਖਾਂ ਦੇ ਵਿੱਚੋਂ ਸੁੱਟ ਕੇ ਡਰਾਮਾ ਕੀਤਾ ਤੇ ਲੋਕਾਂ ਨੂੰ ਫਿਰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ, ਗਾਜ਼ੀਪੁਰ ਦੇ ਬਾਰਡਰ ਦੇ ਉੱਤੇ ਲੋਕਾਂ ਨੂੰ ਇਮੋਸ਼ਨਲ ਕਰਨ ਦੀ ਕੋਸ਼ਿਸ਼ ਕੀਤੀ। ਇਹ ਡਰਾਮਾ ਕੀਤਾ ਉਹਨੇ 4 ਹੰਝੂ ਸੁੱਟ ਕੇ,
बिल्कुल उस तरीके का ड्रामा ममता बैनर्जी कर रही है। यह नंदीग्राम के कहती जी कि मेरे उत्ते हमला हो गया ते साजिश हुई है तो मैं मारन फिर हम हस्पताल दाखिल होगी जाके ते ए ड्रामा किया जा रहा है। ड्रामे तो बिना कुछ भी नहीं है। दूजे पास यह पता लगता जी कि ममता बैनर्जी ने हस्पताल दे विच वीडियो जारी की है। उन्होंने कहा जी कि मैं दो तीन दिन तक मेरे पीड़ हट जानी है, पीड़ घट जानी है, उस तो बाद मैं लोगों के जाके व्हील चेयर के उत्ते जाके प्रचार करूंगी तो भाजपा को फैलाना। मतलब यह है भी एक पासे भाजपा के नेता जिहड़े कि चिड़ाउण का काम कर रहे हैं, जिहड़े टिचरां कर रहे हैं, जिहड़े कहने भी यह तो ड्रामेबाज औरत है, पर दूजे पास ममता बैनर्जी ने गल कही है भी समा उतर देगा। समा हुण किन्ना कु उतर दिंदा यह वक्त बयान करूंगा। पर जिस तरीके कल किसान आगू पहुंचे आ कोलकाता दे विच ते जिवें उन्हां दा स्वागत होया ते हजारां दी गिणती दे विच लोक उन्हां दे स्वागत वास्ते आ गए ते जे किसानां दी गल उत्थों दे लोकां दे मन लई वी भाई बीजेपी ने वोट नहीं पाउणी होर जिहनूं मर्जी पा दईए तां फिर बीजेपी समझ लो पढ़ने पै गई है। जे अज दी तरीक दे विच सर्वेखणा दी गल करिए तां उहदे विच पछमी बंगाल च तृणमूल कांग्रेस दी सरकार ही बन रही है, पर बीजेपी दे सारे सूबे दे मुख्यमंत्री, पूरी केंद्र की सरकार, सारिया एजेंसियां, अरबा खरबा रुपया ते पता नहीं होर की उत्थे लग रहा है एक ममता बैनर्जी नूं हराउण दे लई। जी जी बिल्कुल सही गल है। कहना साहब खबर भावे होर भी बहुत ने पर समा आजाद नहीं दे रहा। सो इत्थे ही इस प्रोग्राम नूं जिहड़ा कि असीं समाप्त करने की कोशिश करांगे। दिओ इजाजत फिर मिलने दे बाद नाल। सत श्री अकाल टैणा साहब। मेहरबानी मेहरबानी शुक्रिया जी। सो दोस्तों ए सी सरदारमान सिंह टैणा जलंधर तो ਖਬਰਾਂ ਦੀ ਖਬਰਸਾਰ ਪ੍ਰੋਗਰਾਮ ਦੇ ਵਿਚ ਖਬਰਾਂ ਹੋਰ ਵੀ ਬੜੀਆਂ ਸੀ ਪਰ ਕਿਸੇ ਹੋਰ ਦਿਨ ਸਹੀ। ਜੁੜਦੇ ਰਹੋ ਰੇਡੀਓ ਚੰਨ ਪਰਦੇਸੀ ਦੇ ਨਾਲ। ਚੱਲਦੇ ਹਾਂ ਜੀ ਅਗਲੇ ਪ੍ਰੋਗਰਾਮ ਵੱਲ।